खबरसार का दौर है जी, खबरां दे उत्ते विश्लेषण करन दा ए वेला हुंदा है। ते सब तो पहली जरूरी बेनती कि कोई भी स्रोता एक घंटा सानू कॉल ना करे, बाद विच 15 मिनट तुहाडियां कॉलां लवांगे, उदों तुसी गुरेज नहीं करना, खुल के गलबात कर सकदे हो। पहला जे कॉल करोगे तो डिस्टर्ब तुसी भी होवोगे, असी भी होवांगे। बार साहब स्वागत है जी, सत श्री अकाल। शुक्रिया मेहरबानी स्नेह जी, रेडियो चैनल प्रदेशी श्रोतिया नूं प्यार ते सत्कार करी सत श्री अकाल। प्रोग्राम नूं स्पॉन्सर किया जा रहा है सरदार अमृतपाल सिंह मिनहास कैलिफोर्निया यूएसए वालों वल्लों जी। और वार साहब खबरां दे विचों पहली एक थोड़ी जी राहत भरी खबर है कि कुलभूषण जाधव की फांसी दे उत्ते रोक लगी है ते लाई है इंटरनेशनल कोर्ट ने। खैर जी, पहली गल ए कि मामला बहुत चर्चा दे विच भज गया सी कुलभूषण यादव का। पाकिस्तान वाले कहिंदे सी कि भारत ने जसूस भेजिया ते असीं फड़ लिया। उन्हां आखिया सी कि साडे कोल सबूत बहुत ने, इस बंदे दे कोल दो पासपोर्ट सी, इस बंदे दे कोल असीं ऐसे गुप्त दस्तावेज बरामद कीते आ जिहड़े पाकिस्तान दी सुरक्षा दे विच फन लाउण वाले सी। उन्हां इह भी आखिया सी कि बंदा बिना वीजे तो साडे देश दे विच पहुंच गया, इत्थे आपां इहने नैटवर्क कायम कीता होया सी, इस करके इह जसूस आ ते जसूस दे नाल असीं अपने देश दे विच उदां दा कानूनी तौर ते व्यवहार करना जिहो जिहा इक जसूस दे नाल कीता जांदा। इधर भारत कहिंदा सी कि कुलभूषण यादव जसूस है ही नहीं। भारत यह जरूर मनिया कि साडी जल सेना का अधिकारी रहा, सेवा मुक्त हो चुकिया, उहदे तों बाद व्यापार करन लग पिया, अपना कारोबार करन लग पिया, ते उस कारोबार नूं करदिआं उहने ईरान दे विच भी अपना अड्डा बनाया होया सी, ते उत्थों अगवा करके पाकिस्तान उहनूं अपने देश दे विच लैके गिआ, एजेंसियां राही कराया जां कुछ होर लोकां राही कराया, उह इक वक्खरी गल है। इस करके अगवा कीता कि भारतीय जल सेना दे विच अधिकारी रहा, ते जे उहनूं इक जसूस बना के पेश कीता जाऊगा तां अंतरराष्ट्रीय पद्धर दे उत्ते भारत बदनाम होएगा ते पाकिस्तान दा हत्थ थोड़ा जिहा उपर हो जाऊ। पाकिस्तान दी फौजी अदालत ने उहनूं उम्र कैद तो अगे वध के मौत दी सजा दे दित्ती। पहला लगदा सी कि उम्र कैद होजू, हुण फांसी लाउण दा वेला आउणा सी, ते उहदे तों पहला फिर भारत ने चक लो करती नहीं तां आम तौर दे उत्ते साडे देश दी सरकार दी शुरुआती दौर दे विच सुत्ती रहिंदी हुंदी आ। पर सुखलैर जी, ऐसी भारत की सरकार ने चंगे तरीके दे नाल मामले नूं जिहड़ा अगे वधाउण दी कोशिश कीती। उन्होंने इंटरनेशनल कोर्ट ऑफ जस्टिस जिहड़ी है नीदरलैंड दे हेग शहर दे विच, उत्थे जाके अपील दायर कीती, पटीशन दायर कीती कि साडे बंदे नूं गलत ढंग दे नाल फड़िया, फड़न तों बाद सानूं लेट दस्सिया, इहदे नाल नाल सानूं मिलण वी नहीं दित्ता गया, कोई उहनूं वकील नहीं दित्ता, ते इक तरफा फैसला करके उहनूं फांसी दी सजा सुनाती। बिल्कुल गलत है। पाकिस्तान वाले कहिंदे सी असीं सजा सही सुनाई है ते भारत जो मर्जी कर लिया, असीं फांसी बंदे नूं चाढ़ के रहना। भारत ने कह दिता सी कि जे तुसीं फांसी चाढ़िया तां असीं मन्नांगे तुसीं गिलीमक्खी साजिश के तहत कतल कीता, ते कतल जदों तुसीं करोगे तां फिर कार्रवाई असीं भी करनी है। मामला इन्ना अगे पहुंच गया सी सुखनैर जी कि दोवां देशां दे विचाले जिहड़ी वख वख पद्धर दे उत्ते गलबात होनी सी, गलबात भी ठप हो गई। मामले ने असर इन्ना कपाया कि भारत ते पाकिस्तान दे विचाले जिहड़ी जम्मू कश्मीर दी सरहद है उत्थे रोज ठाठा होण लग पई। मामले ने असर इन्ना कपाया कि भारत नूं अपने 2 दर्जन पिंडां दे लोकां नूं सरहद तों उठा के पिछे सुरक्षित थावां ते भजाउणा पै गया। मामला इत्थे तक अगे वध गया कि बहुत सारे व्यापारी जिहड़े भारत ते पाकिस्तान दे विचाले वख वख वस्तां दा व्यापार करदे सी, व्यापार ते भी अणऐलानी रोक लग गई। मसला इथों तक असर मैं दस रहा कि किन्ने असर हो गया। असर इन्ना होया कि भारत ने कुछ जिहड़े पाकिस्तान दे कैदी छड्डणे सी उहनां ते भी रोक ला दी। पता नहीं अज दे रुके उहनां ने किन्ने वरिआं दे बाद दुबारा अपना वतन वेखणा। इहदे नाल नाल पाकिस्तान ने भी कुछ इक भारत दे लोक छड्डणे सी, उह कहिंदे तुसीं नहीं छड्डणे तां सानूं कोई काली नहीं, असीं वी नहीं छड्डणे। इहदे तों इलावा बहुत सारे श्रद्धालु जिन्हां ने भारत तो पाकिस्तान, पाकिस्तान तो भारत वख वख धार्मिक स्थानां दी यात्रा करन लई आउणा हुंदा, उह भी इस तणावपूर्ण माहौल दे विच अपने जिहड़े टैची टूची बन्ने सी उहनां नूं खोल के दुबारा घरे रह गए। हुण जदों कोर्ट दे विच मामला चलिया, अंतरराष्ट्रीय अदालत है, बहुत महत्वपूर्ण मसला सी ते इस अंतरराष्ट्रीय अदालत दे विच भारत दे वकीलां ने अपना पक्ष रखिया सी सारा कि इह जिहड़ा कुलभूषण यादव है ਉਹ ਬੰਦਾ ਸਾਡੀ ਸੈਨਾ ਦਾ ਬੰਦਾ, ਸੇਵਾ ਮੁਕਤ ਹੋ ਚੁੱਕਿਆ, ਕੋਈ ਐਸਾ ਸਬੂਤ ਪਾਕਿਸਤਾਨ ਪੇਸ਼ ਨਹੀਂ ਕਰ ਸਕਿਆ ਜਿਹਦੇ ਆਧਾਰ ਦੇ ਉੱਤੇ ਦੋਸ਼ੀ ਸਾਬਿਤ ਹੁੰਦਾ ਹੋਵੇ, ਤੇ ਪਾਕਿਸਤਾਨ ਨੂੰ ਅਸੀਂ 14 ਵਾਰੀ ਕਹਿੰਦੇ ਬੇਨਤੀ ਕੀਤੀ ਹੈ ਕਿ ਸਾਡੇ ਜਿਹੜੇ ਹਾਈ ਕਮਿਸ਼ਨ ਨੇ ਪਾਕਿਸਤਾਨ ਦੇ ਵਿੱਚ ਉਹਨਾਂ ਨੂੰ ਮਿਲਣ ਦਿੱਤਾ ਜਾਵੇ, ਪਰ ਕਹਿੰਦੇ ਮਿਲਣ ਨਹੀਂ ਦਿੱਤਾ। ਅਸੀਂ ਕਰੀਏ ਕੀ? ਇਹਦੇ ਵਿੱਚ ਇੱਕ ਤੀਸਰੀ ਕੁੰਡੀ ਈਰਾਨ ਦੀ ਆ ਗਈ ਸੀ, ਕਿਉਂਕਿ ਭਾਰਤ ਕਹਿੰਦਾ ਸੀ ਕਿ ਉਹਨੂੰ ਈਰਾਨ ਦੇ ਵਿੱਚੋਂ ਕਢਵਾ ਕੀਤਾ ਗਿਆ,
ਹੁਣ ਜਿਹੜੇ ਦੇਸ਼ ਦਾ ਵਿੱਚ ਨਾ ਬੋਲਦਾ ਹੋਵੇ ਉਹਨਾਂ ਨੇ ਵੀ ਪਾਕਿਸਤਾਨ ਨੂੰ ਕਿਹਾ ਕਿ ਸਾਨੂੰ ਮਿਲਣ ਦਿੱਤਾ ਜਾਵੇ, ਅਸੀਂ ਬੰਦੇ ਤੋਂ ਪਤਾ ਤਾਂ ਕਰੀਏ ਕਿ ਤੂੰ ਦੱਸ ਕਿੱਥੋਂ ਤੈਨੂੰ ਖੜਿਆ। ਪਾਕਿਸਤਾਨ ਨੇ ਇਰਾਨ ਨੂੰ ਵੀ ਕਹਿਤਾ ਸੀ ਨਹੀਂ ਜੀ ਸਤਿ ਸ਼੍ਰੀ ਅਕਾਲ ਆ, ਆਓ ਚਾਹ ਪਾਣੀ ਪੀਓ, ਕੋਈ ਗੱਲ ਨਹੀਂ ਜੀ ਇੱਥੋਂ ਕੋਈ ਮਾੜਾ ਮੋਟਾ ਫੂਟ ਤੱਕ ਲੈ ਕੇ ਜਾਣਾ ਲੈ ਜਾਓ, ਪਰ ਬੰਦੇ ਨੂੰ ਵੀ ਤੁਸੀਂ ਲੈ ਸਕਦੇ, ਸਾਡੀ ਦੇਸ਼ ਦੀ ਸੁਰੱਖਿਆ ਦਾ ਸਵਾਲ ਹੈ। ਹੁਣ ਭਾਰਤ ਨੇ ਆਪਣੀਆਂ ਸਾਰੀਆਂ ਗੱਲਾਂ ਉੱਥੇ ਰੱਖੀਆਂ, ਨਾਲ ਦੀ ਨਾਲ ਜਨੇਵਾ ਸੰਧੀ ਦਾ ਵੀ ਜਿਹੜਾ ਹਵਾਲਾ ਦਿੱਤਾ ਕਿ ਇੱਕ ਦੇਸ਼ ਦੇ ਕੈਦੀ ਨੂੰ ਦੂਜੇ ਦੇਸ਼ ਦੇ ਵਿੱਚ ਸਾਰੀ ਕਾਨੂੰਨੀ ਸਹਾਇਤਾ ਮਿਲਣੀ ਚਾਹੀਦੀ ਹੈ, ਉਹਨੂੰ ਠੀਕ ਤਰੀਕੇ ਦੇ ਨਾਲ ਆਪਣਾ ਪੱਖ ਰੱਖਣ ਦਾ ਮੌਕਾ ਮਿਲਣਾ ਚਾਹੀਦਾ। ਤੇ ਭਾਰਤ ਨੇ ਸਭ ਤੋਂ ਵੱਡੀ ਗੱਲ ਉੱਥੇ ਰੱਖ ਦਿੱਤੀ ਸੀ ਕਿ ਬੜੀ ਜਲਦੀ ਉਹਨਾਂ ਨੇ ਇਹਨੂੰ ਫਾਂਸੀ ਦੇ ਦੇਣੀ ਹੈ, ਕਿਉਂਕਿ ਜੇ ਫਾਂਸੀ ਨਾ ਦਿੱਤੀ ਉਹ ਆਮ ਲੋਕਾਂ ਦੇ ਸਾਹਮਣੇ ਆ ਗਿਆ ਤੇ ਪਾਕਿਸਤਾਨ ਦਾ ਸੱਚ ਦੱਸ ਦੂ ਕਿੱਥੋਂ ਪੜਿਆ ਸੀ, ਕੀ ਕੁਝ ਉਹਨਾਂ ਨੇ ਕੀਤਾ। ਤੇ ਭਾਰਤ ਨੇ ਵੀ ਕਿਹਾ ਸੀ ਕਿ ਜਿਹੜਾ ਵੀਡੀਓ ਉਹਨਾਂ ਨੇ ਜਾਰੀ ਕੀਤਾ ਪਾਕਿਸਤਾਨ ਵਾਲਿਆਂ ਨੇ ਕਿ ਭਾਈਆ ਵੇਖੋ ਤੁਹਾਡਾ ਬੰਦਾ ਆਪ ਕਬੂਲੀ ਜਾਂਦਾ, ਤੁਸੀਂ ਐਵੇਂ ਕੰਧ ਵੀ ਸਿਰ ਮਾਰੀ ਜਾਂਦੇ ਹੋ, ਉਹ ਕਹਿੰਦੇ ਕਿ ਉਹਦੇ ਵਿੱਚ ਬਹੁਤ ਸਾਰੇ ਕੱਟ ਲਾਏ ਗਏ ਸੀ, ਐਡਿਟ ਕਰਕੇ ਉਹ ਵੀਡੀਓ ਲੋਕਾਂ ਦੇ ਸਾਹਮਣੇ ਪੇਸ਼ ਕੀਤਾ ਗਿਆ ਸੀ, ਇਸ ਕਰਕੇ ਉਹਦੇ ਉੱਤੇ ਯਕੀਨ ਨਹੀਂ ਕੀਤਾ ਜਾ ਸਕਦਾ। ਪਾਕਿਸਤਾਨ ਨੇ ਗੱਲ ਅਗਲੀ ਕਰਤੀ ਸੀ ਜਿਵੇਂ ਪਾਕਿਸਤਾਨ ਦਾ ਸਮਾਂ ਆਇਆ। ਹੁਣ ਸੁਖਨਾਵ ਜੀ, ਪਾਕਿਸਤਾਨ ਨੇ ਉੱਥੇ ਗੱਲ ਆਖ ਦਿੱਤੀ ਸੀ ਕਿ ਇਹ ਜਨੇਵਾ ਸੰਧੀ ਦੇ ਅਧੀਨ ਆਉਂਦਾ ਨਹੀਂ, ਉਹ ਕਹਿੰਦੇ ਸੀ ਜਨੇਵਾ ਸੰਧੀ ਦੇ ਵਿੱਚ ਕੇਵਲ ਉਹ ਚੀਜ਼ਾਂ ਆਉਂਦੀਆਂ ਜਿਹਦੇ ਵਿੱਚ ਇੱਕ ਦੂਜੇ ਦੇਸ਼ ਨਾਲ ਲੜਾਈ ਲੱਗੀ ਹੋਵੇ, ਹਮਲਾ ਹੋਇਆ ਹੋਵੇ, ਤੇ ਉਹਦੇ ਜੰਗੀ ਕੈਦੀਆਂ ਨੂੰ ਉਸ ਸੰਧੀ ਦੇ ਅਧੀਨ ਆਪਾਂ ਲੈ ਸਕਦੇ ਹਾਂ। ਦੂਸਰੀ ਗੱਲ, ਉਹ ਕਹਿੰਦੇ ਸੀ ਕਿ ਸਾਡੇ ਕੋਲ ਸਾਰੇ ਸਬੂਤ ਨੇ ਜਿਹਨਾਂ ਦੇ ਆਧਾਰ ਦੇ ਉੱਤੇ ਸਾਡੀ ਫੌਜੀ ਅਦਾਲਤ ਨੇ ਉਹਨੂੰ ਫਾਂਸੀ ਦੀ ਸਜ਼ਾ ਦਿੱਤੀ, ਅਸੀਂ ਰੋਕ ਨਹੀਂ ਸਕਦੇ। ਤੀਸਰੀ ਗੱਲ, ਉਹਨੇ ਇਹ ਵੀ ਆਖਿਆ ਸੀ ਕਿ ਪਾਕਿਸਤਾਨ ਦੀ ਅੰਦਰੂਨੀ ਸੁਰੱਖਿਆ ਦੇ ਨਾਲ ਮਾਮਲਾ ਸੰਬੰਧਿਤ ਹੈ, ਇਸ ਕਰਕੇ ਅਸੀਂ ਜ਼ਰੂਰੀ ਨਹੀਂ ਕਿ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਦੇ ਹੁਕਮ ਦੀ ਪਾਲਣਾ ਕਰੀਏ। ਪਰ ਅੱਜ ਦੋਵਾਂ ਦੇਸ਼ਾਂ ਦੀ ਜਿਹੜੀ ਤਿੰਨ ਕੁ ਦਿਨ ਪਹਿਲਾਂ ਗੱਲਬਾਤ ਅਦਾਲਤ ਦੇ ਵਿੱਚ ਚੱਲੀ ਸੀ, ਦਲੀਲਾਂ ਰੱਖੀਆਂ ਸੀ, ਅੱਜ ਉਹਦੇ ਸੰਬੰਧੀ ਅਦਾਲਤ ਨੇ ਆਪਣਾ ਫੈਸਲਾ ਦੇ ਦਿੱਤਾ। ਫੈਸਲਾ ਇਹ ਦੇ ਦਿੱਤਾ ਕਿ ਜਿਹੜੀ ਸਥਿਤੀ ਇਸ ਵੇਲੇ ਬਰਕਰਾਰ ਹੈ ਕਿ ਬੰਦਾ ਤੁਹਾਡੀ ਕੈਦ ਚ ਕੈਦ ਚ ਰੱਖੋ ਪਰ ਫਾਂਸੀ ਨਹੀਂ ਦੇਣੀ, ਜਦੋਂ ਤੱਕ ਅਸੀਂ ਆਖਰੀ ਫੈਸਲਾ ਇਸ ਮੁੱਦੇ ਤੇ ਕਰ ਨਹੀਂ ਦਿੰਦੇ। ਉਹਨੇ ਆਪਣੇ ਆਪ ਦੇ ਵਿੱਚ ਇੱਕ ਭਾਰਤ ਦੇ ਪੱਖ ਦਾ ਫੈਸਲਾ, ਕਿਉਂਕਿ ਭਾਰਤ ਚਾਹੁੰਦਾ ਸੀ ਕਿ ਅਦਾਲਤ ਦੀ ਫਾਂਸੀ ਤੇ ਫੌਰੀ ਤੌਰ ਤੇ ਰੋਕ ਲਾਵੇ, ਰੋਕ ਲਾ ਦਿੱਤੀ। ਇਹਦੇ ਨਾਲ ਨਾਲ ਅਦਾਲਤ ਨੇ ਪਾਕਿਸਤਾਨ ਨੂੰ ਝਟਕਾ ਇੱਕ ਹੋਰ ਦਿੱਤਾ, ਪਾਕਿਸਤਾਨ ਨੇ ਅਜੇ ਤੱਕ ਕੌਂਸਲਰ ਨੂੰ ਮਿਲਣ ਨਹੀਂ ਸੀ ਦਿੱਤਾ। ਹੁਣ ਇਸ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਨੇ ਕਹਿਤਾ ਕਿ ਭਾਰਤ ਦੇ ਕੌਂਸਲਰ ਨੂੰ ਕੁਲਭੂਸ਼ਣ ਯਾਦਵ ਨੂੰ ਮਿਲਣ ਦਿੱਤਾ ਜਾਵੇ। ਹੁਣ ਆਪਣੇ ਆਪ ਦੇ ਵਿੱਚ ਭਾਰਤ ਦੀ ਜਿੱਤ ਹੈ, ਪਾਕਿਸਤਾਨ ਦੀ ਹਾਰ ਹੈ, ਉੱਪਰਲੇ ਪੱਧਰ ਤੇ ਦੀਦਾ। ਹੁਣ ਪਾਕਿਸਤਾਨ ਨੇ ਤੁਰੰਤ ਬਾਅਦ 20 ਮਿੰਟ ਬਾਅਦ ਇਹ ਬਿਆਨ ਦੇ ਦਿੱਤਾ ਕਿ ਅਸੀਂ ਅਦਾਲਤ ਦੇ ਇਸ ਫੈਸਲੇ ਨੂੰ ਹੀ ਮੰਨਦੇ, ਅਸੀਂ ਅਦਾਲਤ ਦੇ ਫੈਸਲੇ ਨੂੰ ਮੰਨਣਾ ਨਹੀਂ ਤੇ ਅਸੀਂ ਆਪਣਾ ਜਿਹੜਾ ਫੌਜੀ ਅਦਾਲਤ ਦਾ ਫੈਸਲਾ ਹੈ ਉਸ ਫੈਸਲੇ ਨੂੰ ਲਾਗੂ ਕਰਾਂਗੇ। ਫੈਸਲੇ ਨੂੰ ਲਾਗੂ ਕਰਨ ਦਾ ਮਤਲਬ ਅਸੀਂ ਫਾਂਸੀ ਦੇਣੀ ਹੈ। ਹੁਣ ਇਹਦੇ ਪਿੱਛੇ ਦੋ ਤਿੰਨ ਮੋਟੇ ਮੋਟੇ ਕਾਰਨ ਨੇ। ਭਾਰਤ ਦੇ ਵਿੱਚ ਦੀਵੇ ਜਗਾਏ ਜਾ ਰਹੇ ਹੈ, ਕੁਝ ਕੁ ਥਾਵਾਂ ਤੇ ਪਟਾਕੇ ਚਲਾਏ ਗਏ ਹੈ, ਮੀਡੀਆ ਦੇ ਇੱਕ ਵੱਡੇ ਵਰਗ ਨੇ ਕਹਿਣਾ ਸ਼ੁਰੂ ਕਰ ਦਿੱਤਾ ਪਾਕਿਸਤਾਨ ਦੀ ਬਹੁਤ ਵੱਡੀ ਹਾਰ ਹੋ ਗਈ, ਪਾਕਿਸਤਾਨ ਦਾ ਝੂਠ ਦੁਨੀਆ ਭਰ ਦੇ ਵਿੱਚ ਇੱਕ ਵਾਰ ਫੇਰ ਜਦ ਜ਼ਾਹਿਰ ਹੋ ਗਿਆ, ਪਾਕਿਸਤਾਨ ਨੇ ਜੋ ਕੁਝ ਕੀਤਾ ਸੀ ਉਹਨੂੰ ਅੱਜ ਦੁਨੀਆ ਭਰ ਦੇ ਵਿੱਚ ਮਾਨਤਾ ਮਿਲਣ ਲੱਗ ਪਈ ਕਿ ਉਹ ਬੰਦਾ ਗਲਤ ਹੈ, ਦੇਸ਼ ਗਲਤ ਹੈ। ਭਾਰਤ ਨੇ ਪਾਕਿਸਤਾਨ ਨੂੰ ਇੱਕ ਵਾਰ ਫੇਰ ਮੂਧੜੇ ਨੂੰ ਸਿੱਟਿਆ, ਇੱਦਾਂ ਦੀਆਂ ਬਹੁਤ ਸਾਰੀਆਂ ਗੱਲਾਂ, ਪਰ ਭਾਰਤ ਦੇ ਲੀਡਰਾਂ ਨੂੰ, ਭਾਰਤ ਦੇ ਅਖੌਤੀ ਲੀਡਰਾਂ ਨੂੰ ਵੀ, ਭਾਰਤ ਦੇ ਵੱਖ ਵੱਖ ਉਹ ਸੰਸਥਾਵਾਂ ਜਿਹੜੀਆਂ ਹਮੇਸ਼ਾ ਪਾਕਿਸਤਾਨ ਦਾ ਵਿਰੋਧ ਕਰਦੀਆਂ ਤੇ ਕਰਦੀਆਂ ਬਹੁਤ ਅਜੀਬੋ ਗਰੀਬ ਤੇ ਹਿੰਸਕ ਜਿਹਾ ਢੰਗ ਨਾਲ, ਉਹਨਾਂ ਨੂੰ ਇੱਕ ਗੱਲ ਦਾ ਸੁਖਨੈਦੀ ਚੇਤਾ ਰੱਖਣਾ ਚਾਹੀਦਾ, ਜੇ ਤਾਂ ਕੁਲਭੂਸ਼ਣ ਯਾਦਵ ਸਹੀ ਸੀ ਤੇ ਦਸੂਸ ਨਹੀਂ ਸੀ, ਉਹਦਾ ਬਚਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇੱਕ ਬੇਕਸੂਰ ਬੰਦਾ ਫਾਂਸੀ ਦੇ ਨਾਲ ਟੰਗਿਆ ਨਹੀਂ ਜਾਣਾ ਚਾਹੀਦਾ। ਉਹ ਵੀ 2017 ਦੇ ਵਰ੍ਹੇ ਦੇ ਵਿੱਚ ਜਦੋਂ ਦੁਨੀਆ ਇੱਕ ਪਿੰਡ ਦੇ ਰੂਪ ਦੇ ਵਿੱਚ ਫੈਲ ਚੁੱਕੀ ਹੈ, ਆਪਸ ਦੇ ਵਿੱਚ ਜੁੜ ਚੁੱਕੀ ਹੈ ਤੇ ਨਾਲ ਦੀ ਨਾਲ ਮਨੁੱਖੀ ਅਧਿਕਾਰਾਂ ਦਾ ਬਹੁਤ ਵੱਡਾ ਅਸੀਂ ਰੌਲਾ ਪਾਉਂਦੇ ਹਾਂ ਨਿੱਤ ਦਿਹਾੜੇ, ਤੇ ਜੇ ਫਿਰ ਵੀ ਇੱਕ ਬੇਕਸੂਰਾ ਬੰਦਾ ਫਾਹੇ ਟੰਗਿਆ ਗਿਆ ਤਾਂ ਬਹੁਤ ਮੁਸ਼ਕਲ ਵਾਲੀ ਗੱਲ ਹੈ, ਬੜੀ ਬਦਨਾਮੀ ਵਾਲੀ ਗੱਲ ਹੈ, ਸੋਚਣ ਵਿਚਾਰਨ ਵਾਲੀ ਗੱਲ ਹੈ। ਦੂਸਰੇ ਪਾਸੇ ਜੇ ਕੁਲਭੂਸ਼ਣ ਯਾਦਵ ਦਾ ਇਸ ਮੁੱਦੇ ਦੇ ਉੱਤੇ ਕੋਈ ਕਸੂਰ ਹੈਗਾ, ਉਹਨੂੰ ਸਜ਼ਾ ਵੀ ਮਿਲਣੀ ਚਾਹੀਦੀ ਹੈ ਕਿ ਭਾਈ ਤੂੰ ਦੂਜੇ ਦੇਸ਼ ਦੇ ਵਿੱਚ ਕਰਨ ਕੀਤੀਆਂ, ਪਰ ਉਹਦਾ ਜੇ ਫੈਸਲਾ ਹੋਇਆ ਕਿ ਉਹ ਜਸੂਸ ਸੀ ਕਿ ਨਹੀਂ ਸੀ। ਹੁਣ ਪਾਕਿਸਤਾਨ ਦੇ ਵਿੱਚ ਅੰਦਰੂਨੀ ਸਥਿਤੀਆਂ ਬੜੀਆਂ ਮਾੜੀਆਂ, ਨਵਾਜ਼ ਸ਼ਰੀਫ ਪ੍ਰਧਾਨ ਮੰਤਰੀ ਹੈਗਾ ਪਰ ਉਹਦੇ ਸਿਰ ਦੇ ਉੱਤੇ ਹਮੇਸ਼ਾ ਡੰਡਾ ਰਹਿੰਦਾ, ਉਹਦੀ ਤੌਰ ਤੇ ਹਮੇਸ਼ਾ ਤਲਵਾਰ ਰਹਿੰਦੀ ਹੈ, ਉਹਦੇ ਦਲ ਦੇ ਵਿੱਚ ਹਮੇਸ਼ਾ ਰਸਤਾ ਰਹਿੰਦਾ। ਉਹ ਪਹਿਲਾਂ ਵੇਖ ਚੁੱਕਿਆ ਕਿ ਪਾਕਿਸਤਾਨ ਦੀ ਫੌਜ ਕੀ ਕਰ ਸਕਦੀ ਹੈ। ਆਪਾਂ ਸਾਰਿਆਂ ਨੂੰ ਪਤਾ ਜਦੋਂ ਨਵਾਜ਼ ਸ਼ਰੀਫ ਪਾਕਿਸਤਾਨ ਛੱਡ ਕੇ ਦੌੜਿਆ ਸੀ ਉਹਦੇ ਤੋਂ ਪਹਿਲਾਂ ਉਹਨੂੰ ਪ੍ਰਧਾਨ ਮੰਤਰੀ ਹੁੰਦਿਆਂ ਜੇਲ੍ਹ ਤੱਕ ਦਿੱਤਾ ਗਿਆ ਸੀ, ਇਸ ਕਰਕੇ ਨਵਾਜ਼ ਸ਼ਰੀਫ ਜੇ ਤਾਂ ਆਪਣੀ ਸਰਕਾਰ ਬਚਾਉਣ ਦੀ ਕੋਸ਼ਿਸ਼ ਕਰੇਗਾ ਤੇ ਕੁਲਭੂਸ਼ਣ ਯਾਦਵ ਦੇ ਨਾਲ ਸਰਕਾਰ ਉੱਥੋਂ ਦੀ ਕੁਝ ਵੀ ਕਰ ਸਕਦੀ ਹੈ, ਕਿਉਂਕਿ ਫੌਜੀ ਅਦਾਲਤ ਨੇ ਸਜ਼ਾ ਦਿੱਤੀ ਹੈ। ਉਸ ਫੌਜੀ ਅਦਾਲਤ ਦੇ ਫੈਸਲੇ ਨੂੰ ਜੇ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਪਲਟਦੀ ਹੈ ਤੇ ਉਸ ਪਲਟੇ ਗਏ ਫੈਸਲੇ ਨੂੰ ਪਾਕਿਸਤਾਨ ਦੀ ਸਰਕਾਰ ਕਹਿੰਦੀ ਹੈ ਕਿ ਬਿਲਕੁਲ ਠੀਕ ਕੀਤਾ ਅੰਤਰਰਾਸ਼ਟਰੀ ਅਦਾਲਤ ਨੇ, ਤਾਂ ਫੌਜ ਗੁੱਸੇ ਹੋ ਸਕਦੀ ਹੈ ਤੇ ਫੌਜ ਦਾ ਗੁੱਸਾ ਪਾਕਿਸਤਾਨ ਦੇ ਵਿੱਚ ਰਾਜ ਪਲਟੇ ਦੇ ਰੂਪ ਚ ਨਿਕਲ ਸਕਦਾ। ਤੇ ਮੈਨੂੰ ਨੀ ਲੱਗਦਾ ਕਿ ਨਵਾਜ਼ ਸ਼ਰੀਫ ਵਰਗਾ ਬੰਦਾ ਜਿਹੜਾ ਗਿਰਗਿਟ ਤੋਂ ਵੀ ਜਲਦੀ ਆਪਣਾ ਰੰਗ ਬਦਲ ਲੈਂਦਾ
ਕਦੇ ਕਹਿ ਦਿੰਦਾ ਕਿ ਭਾਈ ਆਪਾਂ ਦੋਸਤੀ ਕਰਨੀ ਹੈ, ਦੂਜੇ ਪਾਸੇ ਉਹ ਕਾਰਗਿਲ ਦੇ ਵਿੱਚੋਂ ਆਪਣੇ ਫੌਜਾਂ ਘਰ ਵੀ ਦੱਸ ਕੇ ਚਾੜ ਦਿੰਦਾ। ਉਹ ਬੰਦੇ ਨੇ ਆਪਣੀ ਸਰਕਾਰ ਬਚਾਉਣ ਦੇ ਲਈ ਕੁਝ ਵੀ ਕਰ ਲੈਣਾ। ਇਸ ਕਰਕੇ ਕੁਲਭੂਸ਼ਣ ਯਾਦਵ ਦੇ ਮੁੱਦੇ ਤੇ ਠੀਕ ਹੈ, ਖੁਸ਼ੀ ਹੋਈ ਹੈ ਭਾਰਤ ਦੇ ਲੋਕਾਂ ਨੂੰ ਕਿ ਹਾਲ ਦੀ ਘੜੀ ਬਚ ਗਿਆ, ਪਰ ਜਿੰਨਾ ਜ਼ਿਆਦਾ ਰੌਲਾ ਰੱਪਾ ਪਾਇਆ ਜਾਏਗਾ ਨਾ ਕਿ ਭਾਈ ਪਾਕਿਸਤਾਨ ਦਾ ਝੂਠ ਸਾਬਿਤ ਹੋ ਗਿਆ, ਪਾਕਿਸਤਾਨ ਨੂੰ ਆਪਾਂ ਬਦਨਾਮ ਕਰਨ ਦੀ ਕੋਸ਼ਿਸ਼ ਕਰਾਂਗੇ ਜਾਂ ਪਾਕਿਸਤਾਨ ਦੇ ਪੁਤਲੇ ਸਾੜੇ ਜਾਣਗੇ ਜਾਂ ਪਾਕਿਸਤਾਨ ਦੇ ਝੰਡੇ ਸਾੜੇ ਜਾਣਗੇ, ਉਨਾ ਜ਼ਿਆਦਾ ਕੁਲਭੂਸ਼ਣ ਯਾਦਵ ਨੂੰ ਆਪਾਂ ਫਾਂਸੀ ਦੇ ਫੰਦੇ ਤੇ ਝੂਲ ਜਾਣ ਦੀ ਕੋਸ਼ਿਸ਼ ਕਰਾਂਗੇ। ਕਿਉਂਕਿ ਮਸਲਾ ਅਦਾਲਤ ਦੇ ਵਿੱਚੋਂ ਹੱਲ ਹੋਣਾ, ਅਦਾਲਤ ਨੇ ਆਪਣਾ ਆਰਜ਼ੀ ਤੌਰ ਤੇ ਫੈਸਲਾ ਕਰ ਦਿੱਤਾ। ਸੋ ਇਸ ਕਰਕੇ ਆਪੋ ਆਪਣੀ ਲੀਡਰੀ ਚਮਕਾਉਣ ਦੇ ਲਈ, ਅਖਬਾਰਾਂ ਦੇ ਵਿੱਚ ਫੋਟੋ ਲਗਾਉਣ ਦੇ ਲਈ ਜਾਂ ਟੀਵੀ ਦੇ ਉੱਤੇ ਆਪਣੀ ਬਾਈਟ ਲਿਆਉਣ ਦੇ ਲਈ ਇਸ ਤਰ੍ਹਾਂ ਦਾ ਕੋਈ ਕੰਮ ਨਹੀਂ ਕਰਨਾ ਚਾਹੀਦਾ, ਜਿਹਦੇ ਨਾਲ ਪਾਕਿਸਤਾਨ ਦੀ ਸਰਕਾਰ ਦੇ ਉੱਤੇ ਪਾਕਿਸਤਾਨ ਦੇ ਕੱਟੜਵਾਦੀ ਲੋਕਾਂ ਵੱਲੋਂ ਜਾਂ ਉੱਥੋਂ ਦੀ ਫੌਜ ਵੱਲੋਂ ਜਾਂ ਵਿਰੋਧੀ ਪਾਰਟੀਆਂ ਵੱਲੋਂ ਕਿਸੇ ਤਰ੍ਹਾਂ ਦਾ ਦਬਾਅ ਵਧੇ। ਪਰ ਪਾਕਿਸਤਾਨ ਦੇ ਵਿੱਚ ਇੱਕ ਹੋਰ ਸਮੱਸਿਆ ਖੜੀ ਹੋਗੀ, ਜਿਹਦੇ ਕਰਕੇ ਮੈਨੂੰ ਲੱਗਦਾ ਕਿ ਭਵਿੱਖ ਦੇ ਵਿੱਚ ਇਹਦੀ ਸਮੱਸਿਆ ਖੜੀ ਹੋਏਗੀ। ਪਾਕਿਸਤਾਨੀ ਮੀਡੀਆ ਦੇ ਵਿੱਚ ਆਪਣੀ ਸਰਕਾਰ ਦੀ ਆਲੋਚਨਾ ਸ਼ੁਰੂ ਹੋ ਗਈ। ਪਾਕਿਸਤਾਨ ਦੇ ਵਿੱਚ ਬਹੁਤ ਸਾਰੇ ਥਾਵਾਂ ਦੇ ਉੱਤੇ ਨਵਾਜ਼ ਸ਼ਰੀਫ ਸਰਕਾਰ ਦੇ ਵਿਰੁੱਧ ਮੁਜ਼ਾਹਰੇ ਹੋਣੇ ਸ਼ੁਰੂ ਹੋ ਗਏ, ਕਿਉਂਕਿ ਚੰਦ ਲੋਕ ਇੱਥੇ ਹੁੰਦੇ ਆ, ਚੰਦ ਲੋਕ ਉੱਥੇ ਹੁੰਦੇ ਆ ਜਿਨ੍ਹਾਂ ਨੇ ਇਸ ਮਾਮਲੇ ਨੂੰ ਹਵਾ ਦੇਣੀ ਹੁੰਦੀ ਹੈ ਸਿਆਸੀ ਪੱਖੀ ਦੇ ਨਾਲ। ਉਹਨਾਂ ਲੋਕਾਂ ਨੇ ਸੁਖਨੈਵ ਜੀ ਕੰਮ ਆਪਣਾ ਉਧਰ ਸ਼ੁਰੂ ਕਰ ਦਿੱਤਾ ਤੇ ਚਰਚਾ ਇਹ ਵੀ ਚੱਲ ਪਈ ਕਿ ਭਾਰਤ ਦੇ ਵਕੀਲ ਨੇ ਰੁਪਈਆ ਲਿਆ ਇੱਕ, ਹਰੀਸ਼ ਕਰਦੇ ਨੇ ਕਿ ਮੈਂ ਇੱਕ ਰੁਪਈਏ ਚ ਕੇਸ ਲੜੂ। ਦੂਜੇ ਪਾਸੇ ਪਾਕਿਸਤਾਨ ਨੇ 5 ਕਰੋੜ ਰੁਪਈਏ ਆਪਣੇ ਵਕੀਲਾਂ ਨੂੰ ਦਿੱਤੇ ਕਿ ਭਾਈ ਤੁਸੀਂ ਆਪਣੀਆਂ ਦਲੀਲਾਂ ਪੇਸ਼ ਕਰੋ। ਰੌਲਾ ਪਾਕਿਸਤਾਨ ਦੇ ਵਿੱਚ ਇਹ ਪੈਣ ਲੱਗ ਪਿਆ ਕਿ ਸਰਕਾਰ ਨੇ ਕਿਹੋ ਜਿਹੇ ਨਿਕੰਮੇ ਵਕੀਲ ਉੱਥੇ ਭੇਜੇ ਜਿਹੜੇ ਭਾਰਤ ਦੇ ਸਾਹਮਣੇ ਹਾਰ ਕੇ ਆ ਗਏ। ਇਸ ਕਰਕੇ ਉਹਨਾਂ ਵਕੀਲਾਂ ਦੀ ਸੁਰੱਖਿਆ ਨੂੰ ਵੀ ਖਤਰਾ ਹੈ ਤੇ ਨਾਲ ਦੀ ਨਾਲ ਪਾਕਿਸਤਾਨ ਦੀ ਸਰਕਾਰ ਦੇ ਉੱਤੇ ਬਹੁਤ ਵੱਡਾ ਦਬਾਅ ਜਿਹੜਾ ਵਧਣਾ। ਇਸ ਕਰਕੇ ਭਾਰਤ ਦੀ ਸਰਕਾਰ ਨੂੰ ਵੀ ਇਸ ਪਹਿਲੇ ਕਦਮ ਦੇ ਉੱਤੇ ਜੇ ਮਾੜੀ ਮੋਟੀ ਸਫਲਤਾ ਮਿਲੀ ਹੈ, ਖੁਸ਼ ਹੋਣ ਦੇ ਨਾਲ ਨਾਲ ਆਉਣ ਵਾਲੇ ਦਿਨਾਂ ਦੇ ਲਈ ਤਿਆਰੀਆਂ ਕਰਨੀਆਂ ਚਾਹੀਦੀਆਂ ਤੇ ਨਾਲ ਦੀ ਨਾਲ ਦੁਨੀਆਂ ਭਰ ਦੀ ਜਿਹੜੇ ਮਨੁੱਖਵਾਦੀ ਜਥੇਬੰਦੀਆਂ ਨੇ, ਜਿਹੜੀ ਮਨੁੱਖਤਾ ਦਾ ਮਾਦਾ ਰੱਖਦੀਆਂ ਤੇ ਉਹਦਾ ਦਮ ਭਰਦੀਆਂ, ਉਹਨਾਂ ਨੂੰ ਇਸ ਗੱਲ ਦੇ ਉੱਤੇ ਧਿਆਨ ਦੇਣਾ ਚਾਹੀਦਾ ਕਿ ਜੇ ਤਾਂ ਕੁਲਭੂਸ਼ਣ ਯਾਦਵ ਸਹੀ ਹੈ ਤਾਂ ਬਿਲਕੁਲ ਫਾਹੇ ਨਾ ਟੰਗਿਆ ਜਾਵੇ, ਜੇ ਕੁਲਭੂਸ਼ਣ ਯਾਦਵ ਗਲਤ ਹੈ ਤਾਂ ਉਹਨੂੰ ਕੀਤੇ ਦੀ ਸਜ਼ਾ ਮਿਲੇ, ਪਰ ਉਸ ਗੱਲ ਦਾ ਨਿਪਟਾਰਾ ਪੂਰੀ ਇਮਾਨਦਾਰੀ ਵਾਲੇ ਢੰਗ ਦੇ ਨਾਲ ਤੇ ਅੰਤਰਰਾਸ਼ਟਰੀ ਸੰਸਥਾਵਾਂ ਦੀ ਦੇਖਰੇਖ ਦੇ ਵਿੱਚ ਹੋਵੇ। ਗੱਲ ਫੇਰ ਚੱਲਣੀ ਹੈ, ਇਹ ਤਾਂ ਆਉਣ ਵਾਲੇ ਲੰਬੇ ਸਮੇਂ ਤੱਕ ਇਹ ਮਾਮਲਾ ਰਿੜਕ ਹੁੰਦਾ ਰਹਿਣਾ, ਪਰ ਅੰਤਰਰਾਸ਼ਟਰੀ ਅਦਾਲਤ ਦੇ ਇਸ ਫੈਸਲੇ ਤੋਂ ਬਾਅਦ ਪਾਕਿਸਤਾਨ ਦੇ ਵਿੱਚ ਬਹੁਤ ਵੱਡੀ ਉਥਲ ਪੁਥਲ ਦਾ ਆਧਾਰ ਤਿਆਰ ਹੋ ਸਕਦਾ ਜੀ। ਪਰ ਇਹ ਵੀ ਹੈ ਨਾ ਕਿ ਜਿਹੜਾ ਅੰਤਰਰਾਸ਼ਟਰੀ ਕੋਰਟ ਦਾ ਫੈਸਲਾ ਜੀ ਉਹ ਮੰਨਿਆ ਨਹੀਂ ਜਾ ਰਿਹਾ, ਤੇ ਜਿਹੜੀ ਗੱਲ ਤੁਸੀਂ ਕੀਤੀ ਹੈ ਕਿ ਪੰਜਾਬ ਦੇ ਟੀਵੀ ਚ ਭਾਰਤ ਦੇ ਟੀਵੀ ਚੈਨਲ ਹੈ ਜਿਹੜੇ, ਇੱਥੇ ਇਸ ਤਰ੍ਹਾਂ ਦੇ ਧੂਤੂ ਕਿਸਮ ਦੇ ਲੋਕ ਬੈਠੇ ਜੀ ਜਿਹੜੇ ਖਾਮ ਖਾ ਬਿਆਨਬਾਜ਼ੀ ਕਰਨਗੇ, ਤੇ ਕੋਈ ਸ਼ੱਕ ਨਹੀਂ ਇਸ ਗੱਲ ਦੇ ਵਿੱਚ ਕਿ ਉਹੀ ਮੇਰੇ ਖਿਆਲ ਫਾਂਸੀ ਦੇ ਨੇੜੇ ਧੱਕਣ ਦੀ ਕੋਸ਼ਿਸ਼ ਕਰਨਗੇ ਇਸ ਕੁਲਭੂਸ਼ਣ ਯਾਦਵ ਨੂੰ। ਮੇਰੇ ਖਿਆਲ ਚ ਠਰਮੇ ਤੋਂ ਕੰਮ ਲੈਣ ਦੀ ਲੋੜ ਹੈ ਜੀ। ਜੀ ਮੈਂ ਇੱਕ ਚੀਜ਼ ਹੋਰ ਦੇਖੋ ਜ਼ਿਕਰ ਜ਼ਰੂਰ ਕਰਨਾ ਚਾਹੁੰਦਾ ਕਿ ਜਿਹੜੀ ਤੁਸੀਂ ਗੱਲ ਕੀਤੀ ਉਹ ਬਿਲਕੁਲ ਵਾਜਿਬ ਹੈ ਕਿ ਪਾਕਿਸਤਾਨ ਨੇ ਇਸ ਤੋਂ ਫੈਸਲਾ ਮੰਨਣਾ ਨਹੀਂ ਬਹੁਤ ਸੰਭਾਵਨਾ ਹੈ, ਪਰ ਜੇ ਪਾਕਿਸਤਾਨ ਅੰਤਰਰਾਸ਼ਟਰੀ ਅਦਾਲਤ ਦਾ ਫੈਸਲਾ ਨਹੀਂ ਮੰਨਦਾ ਉਹ ਵੇਰ ਸਵੇਰ ਅੰਤਰਰਾਸ਼ਟਰੀ ਪੱਧਰ ਤੇ ਅਲੱਗ ਥਲਾ ਦੇ ਦੂ, ਕਿਉਂਕਿ ਬਹੁਤ ਜਿਹੜੇ ਦੁਨੀਆਂ ਦੇ ਮਹੱਤਵਪੂਰਨ ਦੇਸ਼ ਨੇ ਫੌਜੀ ਸ਼ਕਤੀ ਵੱਲੋਂ, ਵਪਾਰਕ ਸ਼ਕਤੀ ਵੱਲੋਂ, ਵਿੱਤੀ ਸ਼ਕਤੀ ਵੱਲੋਂ, ਉਹ ਦੇਸ਼ ਉਸ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਨੂੰ ਮਾਨਤਾ ਦਿੰਦੇ ਆ, ਤੇ ਜੇ ਪਾਕਿਸਤਾਨ ਨੇ ਸਿੱਧੇ ਤੌਰ ਦੇ ਉੱਤੇ ਉਸ ਕੋਰਟ ਦੇ ਫੈਸਲੇ ਨੂੰ ਮੰਨਣ ਤੋਂ ਨਾ ਕੀਤੀ ਤਾਂ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਉਹਨੂੰ ਬਹੁਤ ਵੱਡੇ ਸੰਕਟ ਦਾ ਸਾਹਮਣਾ ਕਰਨਾ ਪਏਗਾ। ਇਸ ਕਰਕੇ ਸਰਕਾਰ ਜਿਹੜੀ ਹੈ ਉਹ ਦੋਹਰੀ ਫਸੀ ਹੋਈ ਹੈ, ਉਹਨੂੰ ਫੈਸਲੇ ਦਾ ਵਿਰੋਧ ਕਰਨ ਦੇ ਲਈ ਉਹ ਆਧਾਰ ਤਿਆਰ ਕਰ ਰਹੀ ਹੈ, ਪਰ ਦੂਸਰੇ ਪਾਸੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਜਿਹੜੀਆਂ ਔਕੜਾਂ ਸਾਹਮਣੇ ਆਉਣੀਆਂ ਉਹਦੇ ਤੋਂ ਵੀ ਪਾਕਿਸਤਾਨ ਦੀ ਸਰਕਾਰ ਨੂੰ ਮੁਨਕਰ ਨਹੀਂ ਹੋਣਾ ਚਾਹੀਦਾ ਜੀ। ਤੇ ਜੇ ਗੱਲ ਕਰੀਏ ਜੀ ਪੰਜਾਬ ਦੀ, ਕੇਂਦਰ ਸਰਕਾਰ ਨੇ ਕਾਫੀ ਝਾੜ ਝੰਮ ਕੀਤੀ ਹੈ ਕਹਿੰਦੇ ਜੀ ਪੰਜਾਬ ਸਰਕਾਰ ਦੀ। ਜੀ ਪੰਜਾਬ ਦੇ ਵਿੱਚ ਪਿਛਲੇ ਤਕਰੀਬਨ 4 ਕੁ ਵਰ੍ਹਿਆਂ ਤੋਂ ਇਸ ਚੀਜ਼ ਦਾ ਰੌਲਾ ਵਧਿਆ, ਪਹਿਲਾਂ ਵੀ ਪੈ ਰਿਹਾ ਸੀ ਪਰ ਵੱਧ ਗਿਆ, ਤੇ ਕੇਂਦਰ ਸਰਕਾਰ ਜਿਹੜੇ ਫੰਡ ਭੇਜਦੀ ਹੈ ਉਹ ਫੰਡ ਜਿਹੜੇ ਕੰਮ ਦੇ ਲਈ, ਜਿਹੜੇ ਪ੍ਰੋਜੈਕਟ ਦੇ ਲਈ, ਜਿਸ ਖਿੱਤੇ ਦੇ ਵਿਕਾਸ ਦੇ ਲਈ ਭੇਜੇ ਜਾਂਦੇ ਆ ਉਹ ਫੰਡ ਅਸਲ ਚ ਉੱਥੇ ਖਰਚੇ ਨਹੀਂ ਜਾਂਦੇ, ਟੋਪੀਆਂ ਘੁਮਾਈਆਂ ਜਾਂਦੀਆਂ। ਮੁਕਤਸਰੀਆਂ ਦੀ ਟੋਪੀ ਜਲੰਧਰੀਆਂ ਦੇ ਸਿਰ, ਜਲੰਧਰੀਆਂ ਦੀ ਟੋਪੀ ਤਰਨ ਤਾਰਨ ਵਾਲਿਆਂ ਦੇ ਸਿਰ, ਤੁਹਾਡੇ ਬਠਿੰਡੇ ਵਾਲਿਆਂ ਦੀ ਟੋਪੀ ਤਾਂ ਸਾਰੇ ਪੰਜਾਬ ਦੇ ਸਿਰ ਪੈ ਸਕਦੀ ਜਿੰਨਾ ਕੁ ਪੈਸਾ ਢੇਲਾ ਦਫ਼ਾ ਸਾਲਾ ਚ ਉੱਥੇ ਲੱਗਾ। ਹੁਣ ਹਾਲਾਤ ਟੈਕਨੋਲੋਜੀ ਇਹ ਹੋ ਗਿਆ ਸੀ ਕਿ ਬਾਰ ਬਾਰ ਵਿਰੋਧੀ ਧਿਰਾਂ ਕਹਿੰਦੀਆਂ ਸੀ ਕਿ ਕੇਂਦਰ ਦੇ ਪੈਸੇ ਦੀ ਪੂਰੇ ਪੰਜਾਬ ਦੇ ਵਿੱਚ ਜਾਂ ਉਹਨਾਂ ਮਿੱਥੇ ਹੋਏ ਪ੍ਰੋਜੈਕਟਾਂ ਦੇ ਉੱਤੇ ਵਰਤੋਂ ਕਰਨ ਦੀ ਥਾਂ ਪੰਜਾਬ ਦੇ ਇੱਕ ਖੇਤਰ ਵਿਸ਼ੇਸ਼ ਦੇ ਵਿੱਚ ਵੱਧ ਪੈਸੇ ਖਰਚੇ ਜਾ ਰਹੇ, ਪੰਜਾਬ ਦਾ ਖਜ਼ਾਨਾ ਭਰਿਆ ਵਿਖਾਉਣ ਦੇ ਲਈ ਜਾਂ ਪੰਜਾਬ ਦੀ ਆਰਥਿਕ ਹਾਲਤ ਨੂੰ ਚਲਾਈ ਰੱਖਣ ਦੇ ਲਈ ਪੈਸੇ ਵੀ ਸੱਜਿਓ ਖੱਬੇ ਤੇ ਖੱਬਿਓ ਸੱਜੇ ਤੇ ਅੱਗਿਓ ਪਿੱਛੇ ਤੇ ਪਿੱਛੇ ਅੱਗੇ ਵਰਤੋਂ ਕੀਤੀ ਜਾ ਰਹੀ ਹੈ। ਤੇ ਹੁਣ ਪਹਿਲੀ ਵਾਰ ਹੈ ਕਿ ਕੇਂਦਰ ਸਰਕਾਰ ਨੇ ਇਸ ਗੱਲ ਦੇ ਉੱਤੇ ਆਪ ਦਖਲ ਅੰਦਾਜ਼ੀ ਕਰਦਿਆਂ ਤਕਰੀਬਨ ਮੋਹਰ ਲਾਤੀ। ਹੁਣ ਪੰਜਾਬ ਸਰਕਾਰ ਦੇ ਪ੍ਰਤੀ ਕੇਂਦਰ ਸਰਕਾਰ ਦਾ ਗੁੱਸਾ ਸੱਤਵੇਂ ਅਸਮਾਨ ਤੇ ਹੈ,
क्योंकि केंद्र सरकार का यह मनना है कि जिहड़ियां असीं योजनावां शुरू करदे आ उन्हां नूं लागू करन दे विच सूबा पंजाब दी सरकार फेल साबित हुई है। तो फेल होगी केंद्र नूं की पाई, अगलियां ने कर दिते सी चार सूबे लागू कर देणगे, चार नहीं करनगे, उन्हां नूं की, पर असल दे विच उन्हां नूं हैगा हैगा सुखनैर जी, इस करके है क्योंकि बहुतियां योजनावां मोदी साहब ने अपने कार्य कमलों में शुरू कीतियां। तो किसी ने मौका नहीं देंगे कि कई कोई नवी योजना शुरू करनी है कि डिपार्टमेंट का मंत्री कर देना, कभी हो नहीं सकता, मोदी साहब आप जाएंगे तकरीबन हफ्ते के एक दो योजना शुरू कर लेंगे। तो कल जो लोकसभा दी चुनाव होनी है क्योंकि पौने दो साल बाद प्रचार शिखर से होना है, उदो कंडक्ट लग चुका होना भारत के लोकसभा चुनाव के लिए, उदो फिर मोदी साहब को हिसाब किताब देने पैने हैं, लोगों के जाके गल रखनी पैनी है कि असी स्वच्छ भारत मुहिम शुरू की, असी स्मार्ट सिटी प्रोजेक्ट शुरू किया, अमूर्त योजना शुरू की थी, होर बहुत सारिया योजनावां कि वह योजनावां पहुंचिया कितने सिटे किदा निकले। जे पंजाब वांगू पांच सत सूबे होर सामने आ गए जिहड़े डक्का बेरा नहीं करते इन्हां योजनावां दे मुद्दे ते, तां मोदी साहब दीआं योजनावां दा फिर पलड़ा जिहड़ा हल्का हो जाणा, असफलतावां दा पलड़ा भारा हो जाणा। इस करके केंद्र सरकार ने उन्हां सूबिआं दे कन्न खिचणे शुरू कर दिते प्रशासनिक तौर ते, जिहड़े सूबे केंद्र सरकार दीआं योजनावां नूं ठीक तरीके लागू नहीं करदे ते पैसा ते ना लेके डकार होर पासे मारी जांदे आ। हुण स्मार्ट सिटी प्रोजेक्ट, अमूर्त योजना ते नाल दी नाल स्वच्छ भारत मुहिम, इन्हां तिन मुद्दिआं दे उत्ते केंद्र सरकार दा मनना कि पंजाब दी सरकार ने कोई कम नहीं कीता। एम वेंकैया नायडू उही मंत्री आ जिहड़े पिछले दिनां दे विच चंडीगढ़ आके कहते गए थे कि भाई हरियाणे नूं उहदे बणदे हिस्से दा पानी मिलना चाहीदा, उन्हां ने पंजाब सरकार नूं इक चिट्ठी लिखी, ठीक है मंत्री ने डिपार्टमेंट दे जिहड़े पैसे उन्होंने भेजे ने वक् वक् सूबिआं नूं उहदे उत्ते नजरसानी करना, उन्हां दा हक भी है, फर्ज भी है, जिम्मेवारी भी है, निभाई अगलिया ने चिट्ठी भेजी। तो चिट्ठी के उन्होंने यह लिख दिता कि असीं केंद्र सरकार वालों पैसे भेजने हैं, तुहाडियां दो ड्यूटियां ने, एक तां केंद्र सरकार के पैसों नूं अगे शहरां दीआं नगर निगमां नूं भेजो, नगर कौंसलां नूं भेजो, तो दूजा अपने हिस्से की मैचिंग ग्रांट उहदे विच पाओ जी। वो कहिंदे तुसीं अपनी मैचिंग ग्रांट तां की पाउणी सी, साडे दित्ते हुए पैसे भी तुसीं नगर निगमां नूं ते नगर कौंसलां नूं समें सिर नहीं भेजे, तो कई थाई भेजे ने होर पासे वरत लै जी। हुण मैचिंग ग्रांट का मसला यह कि केंद्र सरकार ने बहुतियां योजनावां इस तरीके शुरू कीतियां सी कि रुपया 100 लगेगा एक प्रोजेक्ट से, 70-80 जो 90 असीं देंगे, 10-20 जां 30 जिन्ने बाकी बचदे आ सूबे की सरकार पाऊ, वो योजना सी भी चंगी क्योंकि जो सारे के सारे पैसे केंद्र सरकार दिंदी सी तां कई बार सूबे दीआं सरकारां नजरसानी नहीं सी करदीआं कि कम चल रहा कि नहीं चल रहा, ठीक चल रहा कि गलत चल रहा जी। तो जे सूबे की सरकार पल्लियों थोड़े बहुत पैसे पाउंदी है तां सुखनैर जी फिर उम्मीद वधदी हुंदी है कि भाई उह नजरसानी करनगे, थोड़ी बहुत परचोल करनगे, मुलांकण करनगे कि कम चंगा चल रहा कि नहीं चल रहा जी। तो हुण केंद्र सरकार ने पैसे भेजे, पंजाब की सरकार के उत्ते चिट्ठी लिख के उन्होंने दोष लाता कि तुसीं ठीक तरीके नाल पैसे नहीं वरते, इथों तक उन्होंने कहता कि जिहड़ी ई गवर्निंग दा गवर्नेंस दा काम असीं कहा सी कि शहरां दे विच तुसीं चलाओ अमृत योजना दे तहत, तुसीं उहदे विच बहुत ढिल्ले हो, असीं बुरी तरह तुहाडे तों नाराज़ हां, ते उन्होंने सूबा सरकार इस मुद्दे ते खिंची बहुत जी। पर चिट्ठी मिली, चिट्ठी मिलण तों बाद एक ढंग इह हो सकदा सी कि पंजाब की सरकार वापस चिट्ठी लिख दिंदी कि आह कारण ने, पर कैप्टन अमरिंदर सिंह होरां ने नाल ही जहाज फड़िया चंडीगढ़ तों सीधे दिल्ली जाके उतरे, उत्थे जाकर उन्होंने एम वेंकैया नायडू होरां तों समां लिया कि भाई तुसीं चिट्ठी लिखी सानू मिल गई है, तुहाडा धन्नवाद, मैं पंजाब सूबे का पक्ष रखना चाहुंदा जी। उन्होंने फिर जाके कहा कहिंदे तुसीं जिहड़ियां गल्लां चिट्ठी च लिखियां बिल्कुल ठीक ने, असीं तुहाडे नाल सहमत, पर कहिंदे उह काम असीं नहीं कीते क्योंकि सानू अजे सिर्फ 2 महीने हुए ने पंजाब सरकार बनाया, ते पिछली जिहड़ी बादल साहब दी सरकार सी जिहदे विच अकाली भी सन ते तुहाडी भारतीय जनता पार्टी दे नुमाइंदे भी सी, उन्होंने यह सारिया टोपियां सज्जे खब्बे घुमाईया जी। इस करके तुसीं सानू थोड़ा जिहा समां दिओ, असीं आने वाले समें दे विच तुहाडे तों होर प्रोजेक्टां दे लई पैसे भी लैना चाहुंदे हां, ते असीं इह भी चाहुंदे हां कि जिहड़े पुराने प्रोजेक्ट चल रहे ने उहनां नूं असीं वेले सिर निपरे विचारीए, भरोसा भी दवा तां कहिंदे असीं तुहाडे पुराने प्रोजेक्ट भी अगे तोरांगे, ते नाल दी नाल रीयल एस्टेट का जिहड़ा तुसीं एक्ट बनाया उहनूं भी पंजाब दे विच इन बिन लागू करांगे, तुसीं चिंता बहुती नहीं करनी। हुण जदों इन्ना वड्डा भरोसा दित्ता ਤਾਂ ਐਮ ਵੈਂਕਈਆ ਨਾਇਡੂ ਹੋਰਾਂ ਨੇ ਕਿਹਾ ਕਿ ਠੀਕ ਹੈ ਤੁਸੀਂ ਗੱਲ ਕਹਿੰਦੇ ਹੋ, ਮੈਂ ਮੰਨਣ ਨੂੰ ਤਿਆਰ ਹਾਂ, ਪਰ ਮੈਂ ਤੁਹਾਨੂੰ 1.5 ਮਹੀਨੇ ਦਾ ਸਮਾਂ ਦਿੰਦਾ, ਜੁਲਾਈ ਮਹੀਨੇ ਦੇ ਵਿੱਚ ਐਮ ਵੈਂਕਈਆ ਨਾਇਡੂ ਆਪ ਪੰਜਾਬ ਚ ਆਉਣਗੇ, ਜਿਹੜੇ ਜਿਹੜੇ ਪ੍ਰੋਜੈਕਟਾਂ ਦੇ ਲਈ ਉਹਨਾਂ ਨੇ ਪੈਸੇ ਕੇਂਦਰ ਸਰਕਾਰ ਵੱਲੋਂ ਭੇਜੇ ਨੇ ਉਹ ਪ੍ਰੋਜੈਕਟ ਕਹਿੰਦੇ ਅੱਗੇ ਨੂੰ ਤੁਰੇ ਹੋਣੇ ਚਾਹੀਦੇ ਆ, ਮੈਂ ਆ ਕੇ ਵੇਖੂੰਗਾ, ਅਗਲੀਆਂ ਕਿਸ਼ਤਾਂ ਆਉਣਗੀਆਂ ਫੇਰ ਮਿਲਣੀਆਂ ਜੀ। ਠੀਕ ਹੈ, ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਗੱਲ ਕਹੀ, ਉਹਨਾਂ ਨੇ ਮੰਨ ਲਈ। ਦੂਸਰੇ ਪਾਸੇ ਇਧਰੋਂ ਕੈਪਟਨ ਅਮਰਿੰਦਰ ਸਿੰਘ ਨੇ ਚੰਡੀਗੜ੍ਹੋਂ ਜਹਾਜ਼ ਦਿੱਲੀ ਲਈ ਫੜਿਆ ਸੀ, ਉਧਰੋਂ ਨਵਜੋਤ ਸਿੰਘ ਸਿੱਧੂ ਨੇ
ਅੰਮ੍ਰਿਤਸਰੋਂ ਆਪਣੇ ਡਰਾਈਵਰ ਨੂੰ ਕਿਹਾ ਖਿੱਚਦੇ ਗੱਡੀ ਚੰਡੀਗੜ੍ਹ ਭਾਈ, ਅੱਜ ਨੀ ਰੁਕਦੇ। ਉਹ ਫਿਰ ਉਹ ਕੈਪਟਨ ਅਮਰਿੰਦਰ ਸਿੰਘ ਦਿੱਲੀ ਜਾ ਕੇ ਐਮ ਵੈਂਕਈਆ ਨਾਇਡੂ ਦੇ ਸਾਹਮਣੇ ਕੁਰਸੀ ਤੇ ਬੈਠੇ, ਹੱਥ ਮਿਲਾ ਕੇ ਭਾਈ ਆਪਣਾ ਪੱਖ ਰੱਖੀਏ। ਇਧਰੋਂ ਨਵਜੋਤ ਸਿੰਘ ਸਿੱਧੂ ਨੇ ਚੰਡੀਗੜ੍ਹ ਪ੍ਰੈਸ ਕਲੱਬ ਦੇ ਵਿੱਚ ਜਾ ਕੇ ਕੁਰਸੀ ਮੰਨ ਲਈ, ਪੱਤਰਕਾਰ ਭਾਈਚਾਰਾ ਮੂਹਰੇ ਖੜਾ ਬੈਠਾ ਤੇ ਨਵਜੋਤ ਸਿੰਘ ਸਿੱਧੂ ਨੇ ਉੱਥੇ ਕਹਿਣਾ ਸ਼ੁਰੂ ਕਰਤਾ, ਕਹਿੰਦੇ ਆਹ ਵੇਖੋ ਫੋਟੋ ਸਟੇਟ, ਕੇਂਦਰ ਸਰਕਾਰ ਨੇ ਚਿੱਠੀ ਭੇਜੀ ਹੈ, ਉਹਦੇ ਵਿੱਚ ਪੰਜ ਪੁੱਛੇ ਸਵਾਲ। ਪੰਜ ਸਵਾਲ ਪੁੱਛੇ, ਉਹ ਕਹਿੰਦੇ ਕਿ ਸਾਰੇ ਸਵਾਲ ਇਹ ਨਾ ਤੁਸੀਂ ਦੇਖੋ ਤੇ ਸਾਨੂੰ ਪੁੱਛੇ ਨੇ, ਬਿਲਕੁਲ ਨੀ ਪੁੱਛੇ, ਇਹ ਝਾੜ ਸਾਨੂੰ ਵੀ ਪਈ ਹੈ, ਪਿਛਲੀ ਬਾਦਲ ਸਰਕਾਰ ਨੂੰ ਪਈ ਹੈ, ਸੁਖਬੀਰ ਸਿੰਘ ਬਾਦਲ ਜਵਾਬ ਦੇਣ, ਇਹਨਾਂ ਪੰਜਾਂ ਸਵਾਲਾਂ ਦਾ ਜ਼ਿੰਮੇਵਾਰੀ ਉਹਨਾਂ ਦੀ ਬਣਦੀ ਹੈ। ਚੈਲੰਜ ਕਰਤਾ ਉਹਨਾਂ ਨੇ, ਕਹਿੰਦੇ ਦੋਵੇਂ ਬਾਦਲ ਪਿਓ ਪੁੱਤ ਜਿਹੜੇ ਨੇ ਇਹਨਾਂ ਸਵਾਲਾਂ ਦਾ ਜਵਾਬ ਦੇਣ, ਨਹੀਂ ਤਾਂ ਪੰਜਾਬ ਦੇ ਲੋਕਾਂ ਦੀ ਕਚਹਿਰੀ ਚ ਝੂਠੇ ਸਾਬਿਤ ਹੋਣਗੇ। ਨਵਜੋਤ ਸਿੰਘ ਸਿੱਧੂ ਨੇ ਵੀ ਆਖ ਦਿੱਤਾ, ਉਹ ਕਹਿੰਦੇ ਕਿ ਚਾਰ ਦਿਨ ਪਹਿਲਾਂ ਮੈਂ ਲੁਧਿਆਣੇ ਗਿਆ ਸੀ ਜਿੱਥੇ ਸਮਾਰਟ ਸਿਟੀ ਪ੍ਰੋਜੈਕਟ ਸ਼ੁਰੂ ਹੈ, ਤੇ ਮੈਂ ਤੁਹਾਡੇ ਵਰਗੇ ਪੱਤਰਕਾਰ ਭਰਾਵਾਂ ਦੇ ਸਾਹਮਣੇ ਜਾ ਕੇ ਆਖ ਕੇ ਆਇਆ ਸੀ ਕਿ ਸੈਂਕੜੇ ਕਰੋੜ ਰੁਪਈਆ ਕੇਂਦਰ ਸਰਕਾਰ ਨੇ ਲੁਧਿਆਣੇ ਸ਼ਹਿਰ ਦੇ ਲਈ ਭੇਜਿਆ, ਪਰ ਬਾਦਲ ਸਰਕਾਰ ਨੇ ਉਹਨਾਂ ਦੇ ਵਿੱਚੋਂ ਲੁਧਿਆਣੇ ਚ ਕੱਖ ਨੀ ਲਾਇਆ, ਸੱਜੇ ਖੱਬੇ ਪੈਸੇ ਖਰਚ ਲਏ, ਇਸੇ ਕਰਕੇ ਲੁਧਿਆਣੇ ਦਾ ਬੁਰਾ ਹਾਲ ਹੈ। ਉਹ ਕਹਿੰਦੇ 4 ਦਿਨਾਂ ਦੇ ਵਿੱਚ ਮੇਰੇ ਕੀਤੇ ਗਏ ਉਸ ਦਾਅਵੇ ਦੀ ਪੁਸ਼ਟੀ ਇਹਨਾਂ ਦੀ ਆਪਣੀ ਕੇਂਦਰ ਸਰਕਾਰ ਨੇ ਕਰਤੀ ਹੈ, ਹੁਣ ਦੱਸੋ ਗਲਤ ਕੌਣ ਹੈ ਤੇ ਸਹੀ ਕੌਣ ਹੈ। ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਹਿ ਦਿੱਤਾ, ਕਹਿੰਦੇ ਬਜਟ ਸੈਸ਼ਨ ਦੇ ਵਿੱਚ 3 ਹਫ਼ਤੇ ਰਹਿ ਗਏ, ਅਸੀਂ ਬਜਟ ਸੈਸ਼ਨ ਦੇ ਵਿੱਚ ਪਿਛਲੀ ਬਾਦਲ ਸਰਕਾਰ ਦੇ ਘਪਲੇ ਜਿਹੜੇ ਨੇ ਉਹਨਾਂ ਦਾ ਬਿਲਕੁਲ ਖੁੱਲ੍ਹ ਕੇ ਜ਼ਿਕਰ ਕਰਾਂਗੇ, ਲੋਕਾਂ ਦੀ ਕਚਹਿਰੀ ਦੇ ਵਿੱਚ MLAs ਦੇ ਸਾਹਮਣੇ ਸਾਰਾ ਕੁਝ ਰੱਖਾਂਗੇ, ਤੇ ਪਿਛਲੇ 10 ਵਰ੍ਹਿਆਂ ਦੇ ਵਿੱਚ ਇਹਨਾਂ ਨੇ ਪੰਜਾਬ 'ਚ ਵਿੱਤੀ ਤੌਰ ਤੇ ਘਪਲੇ ਕਰਕੇ ਪੰਜਾਬ ਨੂੰ ਕਿੰਨਾ ਕੱਖੋਂ ਹੌਲਾ ਕਰ ਦਿੱਤਾ। ਹੁਣ ਇਹ ਵੀ ਉਹਨਾਂ ਨੇ ਕਹਿ ਦਿੱਤਾ, ਉਹ ਕਹਿੰਦੇ ਕਿ ਬਿਜਲੀ ਅਧਿਕਾਰੀਆਂ ਨੂੰ ਵੀ ਮੈਂ ਚਿੱਠੀਆਂ ਕਰਤੀਆਂ ਕਿ ਤੁਸੀਂ 10 ਸਾਲ ਕਿਸੇ ਤੋਂ ਬਿੱਲ ਨਹੀਂ ਸੀ ਮੰਗਿਆ, ਮਾਰਚ ਮਹੀਨੇ ਦੇ ਵਿੱਚ ਆ ਕੇ ਸਾਡੀ ਸਰਕਾਰ ਨੂੰ ਬਦਨਾਮ ਕਰਨ ਦੇ ਲਈ ਤੁਸੀਂ ਬਿੱਲ ਤੇ ਬਿੱਲ ਥਾਹ ਬਿੱਲ ਜਿਹੜਾ ਉਹ ਮੰਗਣਾ ਸ਼ੁਰੂ ਕਰ ਦਿੱਤਾ, ਤੁਹਾਨੂੰ ਪਹਿਲਾਂ ਕਿਹਨੇ ਰੋਕਿਆ ਸੀ ਤੇ ਹੁਣ ਤੁਹਾਨੂੰ ਹੁਕਮ ਕਿਹਨੇ ਦਿੱਤਾ, ਤੁਹਾਨੂੰ ਲਿਖਤੀ ਜਵਾਬ ਦੇਣਾ ਪਊਗਾ, ਨਹੀਂ ਤਾਂ ਮਹਿਕਮੇ ਤੋਂ ਬਾਹਰ। ਸੋ ਦੇਖਦੇ ਹੋ ਸਤਨਾਰ ਜੀ, ਸਿੱਧੇ ਤੌਰ ਦੇ ਉੱਤੇ ਬਾਦਲਾਂ ਨੂੰ ਵੀ ਚੁਣੌਤੀ ਦਿੱਤੀ ਹੈ, ਤੇ ਦੂਸਰੇ ਪਾਸੇ ਕੈਪਟਨ ਅਮਰਿੰਦਰ ਸਿੰਘ ਆਖ ਕੇ ਤਾਂ ਆ ਗਏ ਨੇ ਐਮ ਵੈਂਕਈਆ ਨਾਇਡੂ ਨੂੰ ਕਿ ਅਸੀਂ ਪੈਸੇ ਵਾਪਸ ਪੰਜਾਬ ਦੇ ਖਜ਼ਾਨੇ ਚ ਮੰਗਵਾ ਕੇ ਜਿੱਧਰਲੇ ਪਾਸੇ ਤੁਸੀਂ ਕਹੇ ਨੇ ਉਧਰਲੇ ਪਾਸੇ ਖਰਚਾਂਗੇ, ਬਹੁਤ ਵੱਡਾ ਪ੍ਰੋਜੈਕਟ ਹੈ, ਪੈਸੇ ਤੇ ਅੱਗੇ ਸਰਕਾਰ ਦੇ ਕੋਲ ਹੈ ਨੀ। ਐਮ ਵੈਂਕਈਆ ਨਾਇਡੂ ਹੋਰਾਂ ਨੇ ਜੁਲਾਈ ਦੇ ਵਿੱਚ ਆ ਜਾਣਾ, ਹਲਕਾ ਹਲਕਾ ਮੀਂਹ ਪੈਣਾ ਅਜੇ ਤੱਕ ਸ਼ੁਰੂ ਹੋ ਜਾਣਾ, ਕੀ ਕੈਪਟਨ ਅਮਰਿੰਦਰ ਸਿੰਘ ਦਾ ਸਲਾਹਵਾ ਜਿਹੜਾ ਦਾਅਵਾ ਉਸ ਲਾਭਿਆ ਜਾਏਗਾ, ਜਾਂ ਫਿਰ ਬਿਲਕੁਲ ਠੀਕ ਤਰੀਕੇ ਦੇ ਨਾਲ ਉਹ ਆਪਣੀ ਕਹਿਣੀ ਤੇ ਕਰਨੀ ਦੇ ਪੂਰੇ ਹੋ ਕੇ ਉਤਰਨਗੇ ਜੁਲਾਈ ਮਹੀਨਾ ਦੱਸੀ। ਕੀ ਪਤਾ ਜੀ ਪਹਾੜਾਂ ਤੇ ਲੈ ਜਾਣ ਕੈਪਟਨ ਸਾਹਿਬ, ਉਹਨਾਂ ਨੂੰ ਮਸਲਾ ਹੋਰ ਪਾਸੇ ਨੂੰ ਤੁਰ ਜਾਵੇ, ਵੱਡੇ ਲੋਕ ਆ ਜੀ, ਵੱਡੀਆਂ ਗੱਲਾਂ ਹੁੰਦੀਆਂ। ਤੇ ਦੂਸਰੀ ਗੱਲ ਵਾਟ ਸਾਹਿਬ, ਜੇ ਦੇਖੀ ਜਾਵੇ ਤਾਂ ਕਹਿੰਦੇ ਜੇ ਵਰਸ ਜੇ ਜੇਠਮਲਾਨੀ ਤੇ ਅਰੁਣ ਜੇਤਲੀ ਇੱਕ ਦੂਜੇ ਦੇ ਆਹਮਣੇ ਸਾਹਮਣੇ ਹੋ ਗਿਆ ਜੀ। ਸੁਖਨਾਥ ਜੀ, ਜੇਤਲੀ ਸਾਹਿਬ ਨੂੰ ਇਸ ਗੱਲ ਦਾ ਮਾਣ ਹੈ ਕਿ ਮੇਰੇ ਕੋਲ ਦੇਸ਼ ਦਾ ਖਜ਼ਾਨਾ ਸਾਂਭਿਆ ਪਿਆ, ਮੈਂ ਵਿੱਤ ਮੰਤਰੀ ਹਾਂ। ਉਹਨਾਂ ਨੂੰ ਇਸ ਗੱਲ ਦਾ ਵੀ ਮਾਣ ਹੈ ਕਿ ਦੇਸ਼ ਦੀ ਰੱਖਿਆ ਵੀ ਮੈਂ ਕਰਦਾ ਕਿਉਂਕਿ ਰੱਖਿਆ ਮੰਤਰੀ ਵੀ ਨੇ। ਉਹਨਾਂ ਨੂੰ ਇਸ ਗੱਲ ਦਾ ਵੀ ਥੋੜਾ ਬਹੁਤ ਮਾਣ ਜ਼ਰੂਰ ਹੋਏਗਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਤੋਂ ਬਾਅਦ ਤੇ ਅਮਿਤ ਸ਼ਾਹ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਦੇ ਵਿੱਚ ਤੇ ਕੇਂਦਰ ਦੀ ਸਰਕਾਰ ਦੇ ਵਿੱਚ ਜੇ ਕਿਸੇ ਬੰਦੇ ਦੀ ਸਭ ਤੋਂ ਵੱਧ ਚੱਲਦੀ ਹੈ ਉਹ ਵੀ ਮੈਂ ਹਾਂ। ਪਰ ਦੂਜੇ ਪਾਸੇ ਰਾਮ ਜੇਠਮਲਾਨੀ ਜਿਹੜੇ ਆ ਉਹ ਕਹਿੰਦੇ ਕਿ ਮੈਂ ਵੀ 80 ਤੋਂ ਪਾਰ ਹੋ ਗਿਆ, 40-45 ਸਾਲ ਹੋ ਗਿਆ ਵਕਾਲਤ ਕਰਦੇ ਨੂੰ, ਬਥੇਰੇ ਕੇਸ ਵੇਖੇ ਆ, ਵੱਡੀਆਂ ਵੱਡੀਆਂ ਅਦਾਲਤਾਂ ਦੇ ਵਿੱਚ ਜਾ ਕੇ ਮੈਂ ਆਪਣੀਆਂ ਦਲੀਲਾਂ ਦੇ ਨਾਲ ਬਹੁਤ ਸਾਰੇ ਕਹਿੰਦੇ ਕਹਾਉਂਦੇ ਬੰਦਿਆਂ ਨੂੰ ਕਾਟ ਮਾਰ ਦਿੱਤਾ, ਇਸ ਕਰਕੇ ਮੇਰੇ ਸਾਹਮਣੇ ਭਾਵੇਂ ਜੇਤਲੀ ਹੋਵੇ ਭਾਵੇਂ ਕੋਈ ਹੋਵੇ ਤੂੰ ਮੈਂ ਚਿੱਤ ਕਰਕੇ ਰਹਿਣਾ। ਹੁਣ ਭਾਵੇਂ ਜੇ ਵਰਸਸ ਜੇ ਹੈ, ਜੇਤਲੀ ਵਰਸਸ ਜੇਠਮਲਾਨੀ ਹੈ, ਪਰ ਅਸਲ ਦੇ ਵਿੱਚ ਰੌਲਾ ਇੱਥੇ ਅਰਵਿੰਦ ਕੇਜਰੀਵਾਲ ਦਾ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਅਰੁਣ ਜੇਤਲੀ ਦਿੱਲੀ ਡਿਸਟ੍ਰਿਕਟ ਕ੍ਰਿਕਟ ਐਸੋਸੀਏਸ਼ਨ ਦੇ ਪ੍ਰਧਾਨ ਹੁੰਦੇ ਸੀ, ਉਸ ਵੇਲੇ ਪਤਾ ਨੀ ਉਹਨੇ ਕੁਝ ਕੀਤਾ ਕਿ ਨਹੀਂ ਕੀਤਾ, ਆਪਣੇ ਨਿੱਜੀ ਖਜ਼ਾਨੇ ਦੇ ਵਿੱਚ ਉਸ ਖਜ਼ਾਨੇ ਚ ਯੋਗਦਾਨ ਪਾਇਆ ਕਿ ਨਹੀਂ ਪਾਇਆ, ਪਰ ਜਿਹੜੇ ਅਰਵਿੰਦ ਕੇਜਰੀਵਾਲ ਨੇ ਉਹਨਾਂ ਨੇ ਪਿਛਲੇ ਸਮੇਂ ਦੇ ਵਿੱਚ 3 ਪ੍ਰੈਸ ਕਾਨਫਰੰਸਾਂ ਲੜੀਵਾਰ ਕਰਕੇ ਦੋਸ਼ ਲਾਇਆ ਸੀ ਕਿ ਜਦੋਂ ਅਰੁਣ ਜੇਤਲੀ ਦਿੱਲੀ ਕ੍ਰਿਕਟ ਡਿਸਟ੍ਰਿਕਟ ਐਸੋਸੀਏਸ਼ਨ ਦੇ ਪ੍ਰਧਾਨ ਹੁੰਦੇ ਸੀ ਤਾਂ ਉਸ ਵੇਲੇ ਇਹਨਾਂ ਨੇ ਬਹੁਤ ਵੱਡੀ ਪੱਧਰ ਦੇ ਉੱਤੇ ਫਰਜ਼ੀਵਾੜੇ ਕੀਤੇ ਤੇ ਘਪਲੇ ਕੀਤੇ, ਸਾਡੇ ਕੋਲ ਸਬੂਤ ਹੈਗੇ ਆ। ਇਹਨਾਂ ਨੇ ਕੀਰਤੀ ਆਜ਼ਾਦ ਵਰਗੇ ਕੁਝ ਇੱਕ ਬੀਜੇਪੀ ਦੇ ਪੁਰਾਣੇ ਲੀਡਰਾਂ ਦੇ ਬਿਆਨਾਂ ਦਾ ਹਵਾਲਾ ਵੀ ਦਿੱਤਾ। ਅਰੁਣ ਜੇਤਲੀ ਹੋਰਾਂ ਨੇ ਕਿਹਾ ਸੀ ਕਿ ਮੈਂ ਏਡਾ ਵੱਡਾ ਬੰਦਾ ਤੇ ਏਡੇ ਵੱਡੇ ਬੰਦਿਆਂ ਦੇ ਉੱਤੇ ਇਸ ਤਰੀਕੇ ਦੇ ਪਬਲਿਕ ਦੇ ਵਿੱਚ ਆ ਕੇ ਦੋਸ਼ ਲਾ ਦੇਣੇ, ਉਹਦੀ ਬਿਨਾਂ ਸਬੂਤ ਤੋਂ ਮੇਰੀ ਮਾਣਹਾਨੀ ਹੋਈ ਆ, ਰੁਪਈਆ 10 ਕਰੋੜ ਅਰਵਿੰਦ ਕੇਜਰੀਵਾਲ ਮੈਨੂੰ ਦੇਵੇ, ਮਾੜਾ ਮੋਟਾ ਘਾਟਾ ਫਿਰ ਪੂਰਾ ਹੁੰਦਾ। ਉਧਰੋਂ ਅਰੁਣ ਜੇਤਲੀ ਨੇ ਆਪਣੇ ਵਕੀਲਾਂ ਦਾ ਪੈਨਲ ਬਿਠਾ ਲਿਆ ਤੇ ਇਧਰੋਂ ਅਰਵਿੰਦ ਕੇਜਰੀਵਾਲ ਨੇ ਰਾਮ ਜੇਠਮਲਾਨੀ ਹੋਰਾਂ ਨੂੰ ਕਿਹਾ ਕਿ ਭਾਈ ਮੇਰੇ ਲਈ ਤਾਂ 1-1 ਲੱਖ ਖੜ ਗਿਆ, ਤੁਸੀਂ ਜਾ ਕੇ ਕੇਸ ਲੜ ਲੈ। ਹੁਣ ਜੇਠਮਲਾਨੀ ਹੋਰੀ ਵੀ ਮੰਨ ਗਿਆ, ਉਹ ਕਹਿੰਦੇ ਕੋਈ ਗੱਲ ਨੀ, ਇਹ ਕੇਸ ਉਹੀ ਹੈ ਜਿਸ ਕੇਸ ਦੇ ਵਿੱਚ ਕਰੋੜਾਂ ਰੁਪਈਏ ਦੀ ਫੀਸ ਬਣੀ ਹੋਈ ਸੀ ਤੇ ਕੇਜਰੀਵਾਲ ਸਾਹਿਬ ਨੇ ਦਿੱਲੀ ਸਰਕਾਰ ਵੱਲੋਂ ਫਾਈਲ ਭੇਜੀ ਸੀ ਕਿ ਭਾਈ ਮੈਂ ਫੀਸ ਦੇਣੀ ਹੈ ਵਕੀਲ ਦੀ ਤੇ ਸਰਕਾਰੀ ਖਜ਼ਾਨੇ ਚ ਦੇਣ ਦੀ ਆਗਿਆ ਦਿੱਤੀ ਜਾਵੇ, ਤੇ ਕੇਂਦਰ ਸਰਕਾਰ ਤੇ ਉਪ ਰਾਜਪਾਲ ਨੇ ਕਿਹਾ ਸੀ ਬਿਲਕੁਲ ਦੱਸ ਗਿਆ ਤੇਰਾ ਨਿੱਜੀ ਕੰਮ ਹੈ ਤੇ ਪੈਸੇ ਕੋਲੋਂ ਦੇ,
जेठमलानी साहब ने कहता कि मैं पहला भी दुखरे मुफ्त केस लड़े है, नहीं हो गए पैसे तो मैं केजरीवाल का केस भी मुफ्त लड़ दू, कोई गल ही नहीं। हूं इसे बहस के दौरान राम जेठमलानी ने कुछ तिखे सवाल कर दते, कुछ तिखे शब्द बोल दते जेतली साहब वालों से, जेतली साहब रंग गुस्सा आ गया। वो कहते भाई ठीक है तुम किसी बंदे नफरत करते हो गए, पर नफरत करने की भी कोई हद होंगी है, तुम तो सारे दमने पार करी जाने। इसी गल भी कह दी जेठमलानी साहब ने, कहते जो तुम कपड़े करते होंगे, मैं एक आर्टिकल लिखा कपड़िया बारे, मैं जिन्हें रसाले में छपन लिए भेजा उसे अपनी पहुंच दर्शा के उस रसाले के मेरा आर्टिकल छपन नहीं दिता। जेतली साहब फिर फिल्म ला गया, वो कहते देखो जी केस मेरा अरविंद केजरीवाल का, इस केस में जेठमलानी साहब मेरा जेठमलानी का केस कदों बनाई जाते हैं। हालांकि जज साहब ने भी कहा कि कोई गल नहीं है, सवाल थोड़ा सज्जे खबे लगता जेठमलानी साहब ना करो, पर अगले ने तो जी गल कहनी कह के हटे। ये जेठमलानी और अगली गल कहती क्योंकि वो भी बहुत पेतली साहब ने, जेठमलानी हो रही कहते कि थोड़े खिलाफ अपराध है साबित हो जाने सबूत साडे को, अपराधा कबूलन की जगह दूजिया के उत्ते दोष कदों लाई जाने। फिर जेतली साहब कहें कि जो कुछ तुम अरविंद केजरीवाल सवेरे घरों कह के तोड़ गया तुम उही सवाल सारे इतने करी जाते हो, इनी नफरत ना करो, चंगी नहीं होंगी लोकतंत्र च। पर कुल मिला के इस सारी बहस के सीधे तौर के उत्ते दोवें धिर जो काफी तलख नजर आईया। अरुण जेतली शायद उन्होंने केस तो इस करके किया होगा कि मैं अरविंद केजरीवाल को एक बार का जकर के लिया लेना, पर जो उन्होंने सवाल जवाब राम जेठमलानी वर्गा उदा वकील करता, भावें कई तरह के विवाद भी उन्होंने जुड़े हुए हैं, पर उस वेले अरुण जेतली काफी असहज जरा महसूस करते हैं। सो वेखते हैं कि आने वाले दिनों के केस किधरले पासे नूं जांदा, पर हाल की कड़ी जेठमलानी होर ने जिस तरीके इस केस के निजी दिलचस्पी लैके जेतली साहब नूं पुरजा अड़के लिया शुरू किया, लगता कि लोगों की दिलचस्पी इस केस वधी रहनी है। जी आ केड़ी लाई का मामला चल पाया जी, कहिंदे जी दाढ़ी रंगण का मामला अकाल तख्त दे उत्ते पुज गया। चेते रखना चाहिए लीडर से, कई बार साइड इफेक्ट भी हो जाते हैं, स्किन में प्रॉब्लम आ जाती है, माड़ा मोटा हिसाब हिसाब जहां ला के रखना। वैसे तो वधिया कंपनी की ही वर्कडे हो पैसा ढेला चंगा होंगे अजकल मैंबरिया मुंबरिया वाले बंद को। हम दिल्ली सिख गुरुद्वारा प्रबंधक कमेटी बड़ी चर्चा के क्योंकि पिछले समय के इस कमेटी की चोण भी हुई है, इलेक्शन भी हुई है, उस चोण के श्रोमणी अकाली दल बादल ने जित प्राप्त की है। हालांकि दोवों बादलों ने कहा कि सत श्रीकाल है जी तुम साडे लीडर हो पर दिल्ली ना आए, आपे जित के तुहाडी जित झोली पा देंगे। हुण उस दिल्ली सिख गुरुद्वारा प्रबंधक कमेटी के सुखनैब जी जिहड़े नवे मैंबर चुने गए आ जी, उन्हां दे विचों कुछ एक मैंबरां दे उत्ते दोष लगा कि यह दाढ़ी रंगदे ने, दोष जिहड़ा उह श्री अकाल तख्त साहब पुज गया। श्रोमणी अकाली दल बादल से श्रोमणी अकाली दल दिल्ली सरना भरावां वाली पार्टी, यह दो ही वड्डियां धिरां ने, भावें कह दी तीन होर धिरां ने भी किस्मत अजमाई थी दिल्ली कमेटी दीआं चोणां दे विच, पर एक बार फिर वोटरां ने साबित कर दिता, सिख संगत ने साबित कर दिता कि नहीं भाई दो ही खिडारी ने इस अखाड़े दे विच, बाकी बंदे तो बस धोरम पूरा करन वाले ने। ते उहनां दे विचों श्रोमणी अकाली दल दिल्ली दे जनरल सकत्तर ने भजन सिंह वालिया, जदों सरना भरा किते इधर उधर गए होंदे आ ते उदों भजन सिंह वालिया ही उहनां वल्लों मीडिया दे विच पार्टी दा पक्ष रखदे आ, कहिंदा भावें कि महत्वपूर्ण लीडर ने उन्होंने। वालिया साहब आप श्री अकाल तख्त साहब के सैक्रेटरीएट पुजे, एक चिट्ठी एक शिकायत आके उन्होंने सौंप दिती, कहिंदे दिल्ली सिख गुरुद्वारा प्रबंधक कमेटी के जिहड़े कुछ एक मैंबर ने उह दाढ़ी रंगदे ने ते दाढ़ी रंगना मर्यादा के उल्ट है, इस करके उन्होंने खिलाफ बनदी कार्रवाई जथेदार साहब कर। जथेदार साहब आप तो है नहीं, सिर्फ निजी सकत्तर भुपिंदर सिंह होरी मौजूद थी, चिट्ठी उन्होंने फड़ाती। 21 ਮੈਂਬਰਾਂ ਦਾ ਜ਼ਿਕਰ ਸੁਖਨੈਬ ਜੀ ਇਸ ਚਿੱਠੀ ਦੇ ਵਿੱਚ ਇਸ ਸ਼ਿਕਾਇਤਨਾਮੇ ਦੇ ਵਿੱਚ ਕੀਤਾ ਗਿਆ ਜੀ। ਸਾਰਿਆਂ ਦੇ ਉੱਤੇ ਦੋਸ਼ ਲੱਗਾ ਕਿ ਉਹ ਦਾੜੀ ਰੰਗਦੇ ਆ। ਇੱਥੋਂ ਤੱਕ ਵੀ ਚਿੱਠੀ ਦੇ ਵਿੱਚ ਲਿਖਿਆ ਗਿਆ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੌਜੂਦਾ ਤੇ ਪਿਛਲੀ ਵਾਰ ਦੇ ਪ੍ਰਧਾਨ ਮਨਜੀਤ ਸਿੰਘ ਗ੍ਰੇਟਰ ਕਲਾਸ, ਇਹਨਾਂ ਨੂੰ ਮਨਜੀਤ ਸਿੰਘ ਜੀ ਕੇ ਆਖਿਆ ਜਾਂਦਾ, ਕਹਿੰਦੇ ਉਹਨਾਂ ਨੇ ਇੱਕ ਟੀਵੀ ਇੰਟਰਵਿਊ ਦੇ ਵਿੱਚ ਪ੍ਰਧਾਨ ਬਣਨ ਤੋਂ ਬਾਅਦ ਆਪ ਮੰਨਿਆ ਕਿ ਸਾਡੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੁਝ ਇੱਕ ਮੈਂਬਰ ਦਾੜੀ ਰੰਗਦੇ ਆ। ਉਹ ਕਹਿੰਦੇ ਕੱਲਾ ਮੰਨੇ ਨਹੀਂ, ਉਹਨਾਂ ਨੇ ਦਾੜੀ ਰੰਗਣ ਵਾਲੇ ਮੈਂਬਰਾਂ ਦਾ ਪੱਖ ਪੂਰਿਆ, ਇਸ ਕਰਕੇ ਮਨਜੀਤ ਸਿੰਘ ਜੀ ਕੇ ਨੂੰ ਵੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣੇ ਰਹਿਣ ਦਾ ਕੋਈ ਹੱਕ ਨਹੀਂ ਜੀ। ਹੁਣ ਗੱਲ ਉਹਨਾਂ ਨੇ ਕਹਿਤੀ। ਦੂਸਰੇ ਪਾਸੇ ਕੁਝ ਇੱਕ ਹੋਰ ਮਸਲੇ ਸਾਹਮਣੇ ਲੈਣ ਦੇ, ਉਹ ਕਹਿੰਦੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੋਟਿਵ ਕੀ ਹੈ, ਜ਼ਿੰਮੇਵਾਰੀ ਕੀ ਹੈ? ਜ਼ਿੰਮੇਵਾਰੀ ਕਹਿੰਦੀ ਹੈ ਕਿ ਸਿੱਖ ਰਹਿਤ ਮਰਿਆਦਾ ਦੀ ਪਾਲਣਾ ਕਰਾਉਣੀ ਹੈ, ਪੰਥਕ ਰਵਾਇਤਾਂ ਨੂੰ ਮਜ਼ਬੂਤ ਕਰਨਾ ਹੈ। ਪਰ ਉਹ ਕਹਿੰਦੇ ਸਿੱਖ ਰਹਿਤ ਮਰਿਆਦਾ ਤੇ ਪੰਥਕ ਰਵਾਇਤਾਂ ਨੂੰ ਮਜ਼ਬੂਤ ਤੇ ਦਾੜੀਆਂ ਨੂੰ ਰੰਗ ਤੇ ਕਰ ਰਹੇ ਨੇ, ਇਹਨੇ ਤਾਂ ਕਹਿੰਦੇ ਘਾਣ ਕਰ ਦਿੱਤਾ ਨਿੱਜੀ ਲਾਲਸਾਵਾਂ ਦੇ ਲਈ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮਿਆਰ ਬਹੁਤ ਹੇਠਾਂ ਲੈ ਜਾਂਦਾ। ਹੁਣ ਜਿਹੜੇ 21 ਮੈਂਬਰਾਂ ਦੇ ਉੱਤੇ ਸੁਖਨੈਬ ਜੀ ਦੋਸ਼ ਲੱਗੇ ਨੇ,
ਉਹਨਾਂ ਦੇ ਵਿੱਚੋਂ 17 ਮੈਂਬਰ ਦਿੱਲੀ ਦੀ ਸਿੱਖ ਸੰਗਤ ਨੇ ਚੁਣੇ ਨੇ, 2 ਮੈਂਬਰ ਨੋਮੀਨੇਟ ਹੋਏ ਆ ਤੇ 2 ਮੈਂਬਰ ਦਿੱਲੀ ਦੀਆਂ ਸਿੰਘ ਸਭਾਵਾਂ ਨੇ ਭੇਜੇ ਨੇ ਆਪਣੇ ਨੁਮਾਇੰਦਿਆਂ ਦੇ ਤੌਰ ਤੇ। ਇੱਥੋਂ ਤੱਕ ਦੀ ਚਿੱਠੀ ਦੇ ਦੋਸ਼ ਲਾਤਾ, ਕਹਿੰਦੇ ਦਾੜੀ ਰੰਗਣਾ ਹੀ ਇਕੱਲਾ ਦੋਸ਼ ਨੇ। ਉਹ ਕਹਿੰਦੇ ਇਹਨਾਂ ਦੇ ਵਿੱਚੋਂ ਕਈ ਮੈਂਬਰ ਜਿਹੜੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵਰਗੀ ਬਹੁਤ ਮਹੱਤਵਪੂਰਨ ਸਿੱਖ ਸੰਸਥਾ ਦੇ ਪ੍ਰਤੀਨਿਧ ਨੇ, ਉਹ ਕਹਿੰਦੇ ਮੰਦਰਾਂ ਦੇ ਵਿੱਚ ਜਾ ਕੇ ਟਿੱਕੇ ਲਵਾਉਂਦੇ ਆ, ਸਾਡੇ ਕੋਲ ਸਬੂਤ ਨੇ। ਉਹ ਮੰਦਰਾਂ ਦੇ ਵਿੱਚ ਜਾ ਕੇ ਚੁੰਨੀਆਂ ਗਲ ਦੇ ਵਿੱਚ ਪਾਉਂਦੇ ਆ, ਸਾਡੇ ਕੋਲ ਸਬੂਤ ਨੇ। ਇੱਥੋਂ ਤੱਕ ਵੀ ਇਸ ਚਿੱਠੀ ਦੇ ਵਿੱਚ ਲਿਖ ਦਿੱਤਾ ਗਿਆ ਕਿ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਅੰਦਰ ਸ਼ਰਾਬ ਦੀਆਂ ਪੇਟੀਆਂ ਤੱਕ ਰੱਖਣ ਦੇ ਸਾਡੇ ਕੋਲ ਸਬੂਤ ਮੌਜੂਦ ਨੇ। ਹੁਣ ਵੇਖੋ ਸੁਖਮੈਰ ਜੀ, ਜਦੋਂ ਏਡੇ ਵੱਡੇ ਦੋਸ਼ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ 21 ਮੈਂਬਰਾਂ ਦੇ ਉੱਤੇ ਅਕਾਲੀ ਦਲ ਦਿੱਲੀ ਦੇ ਪ੍ਰਤੀਨਿਧ ਨੇ ਲਾ ਪਿਆ, ਤੇ ਜਥੇਦਾਰ ਸਾਹਿਬ ਜਾਂਚ ਕਦੋਂ ਕਰਾਉਂਦੇ ਆ, ਜਾਂਚ ਕਿੰਨੇ ਸਮੇਂ ਦੇ ਵਿੱਚ ਮੁਕੰਮਲ ਹੁੰਦੀ ਹੈ, ਜਾਂਚ ਦੇ ਵਿੱਚੋਂ ਨਤੀਜਾ ਕੀ ਨਿਕਲਦਾ, ਨਤੀਜੇ ਤੋਂ ਬਾਅਦ ਕਾਰਵਾਈ ਕੀ ਕੀਤੀ ਜਾਂਦੀ ਹੈ, ਇਹਦੇ ਉੱਤੇ ਨਜ਼ਰਾਂ ਜਿਹੜੀਆਂ ਟਿੱਕੀਆਂ ਰਹਿਣਗੀਆਂ। ਤੇ ਉਧਰ ਸ਼੍ਰੋਮਣੀ ਕਮੇਟੀ ਦੀ ਪੂਰਕ ਗੱਲ ਕਰ ਲਈਏ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਟੀਮ ਭੇਜੀ ਸੀ ਅੰਡੇਮਾਨ ਨਿਕੋਬਾਰ ਕਾਲੇ ਪਾਣੀ ਸੈਲੂਲਰ ਜੇਲ, ਕਿਉਂਕਿ ਰੌਲਾ ਰੱਪਾ ਉੱਥੇ ਪੈ ਗਿਆ ਸੀ ਕਿ ਸਿੱਖਾਂ ਨੇ ਉੱਥੇ ਕੁਰਬਾਨੀਆਂ ਬਹੁਤ ਦਿੱਤੀਆਂ, ਤੁਸੀਂ ਬਹੁਤ ਸਹੀ ਨੇ ਦੇਸ਼ ਦੀ ਆਜ਼ਾਦੀ ਦੇ ਸੰਘਰਸ਼ ਦੇ ਦੌਰਾਨ। ਪਰ ਹੁਣ ਜਦੋਂ ਉੱਥੇ ਸਾਰੇ ਕੁਝ ਨੂੰ ਦਰਸਾਇਆ ਜਾ ਰਿਹਾ, ਸੈਲਾਨੀਆਂ ਦੇ ਸਾਹਮਣੇ ਰੱਖਿਆ ਜਾ ਰਿਹਾ, ਲੋਕਾਂ ਦੇ ਸਾਹਮਣੇ ਪੇਸ਼ ਤੇ ਪ੍ਰੈਜੈਂਟ ਕੀਤਾ ਜਾ ਰਿਹਾ, ਉਸ ਵੇਲੇ ਕਹਿੰਦੇ ਸਿੱਖਾਂ ਦੀਆਂ ਤੇ ਪੰਜਾਬੀਆਂ ਦੀਆਂ ਕੁਰਬਾਨੀਆਂ ਨੂੰ ਖੂੰਜੇ ਲਾ ਦਿੱਤਾ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲ ਗੱਲ ਪੁੱਜੀ, ਉਹਨਾਂ ਨੇ ਇੱਕ ਕਮੇਟੀ ਜਿਹੜੀ ਆ ਜਿਹੜੇ ਜਨਰਲ ਸਕੱਤਰ ਨੇ ਅਮਰਜੀਤ ਸਿੰਘ ਚਾਵਲਾ ਉਹਨਾਂ ਦੀ ਅਗਵਾਈ ਚ ਭੇਜੀ, ਤੇ ਉਹ ਕਮੇਟੀ ਨੇ ਹੁਣ ਆ ਕੇ ਰਿਪੋਰਟ ਜਿਹੜੀ ਆ ਬਡੂੰਗਰ ਸਾਹਿਬ ਨੂੰ ਦੇਤੀ, ਤੇ ਵੇਖਦੇ ਆ ਕਿ ਭਾਰਤ ਦੇ ਰਾਸ਼ਟਰਪਤੀ ਨੂੰ ਮਿਲਦੇ ਆ ਜਾਂ ਕਿਸੇ ਹੋਰ ਮੰਤਰੀ ਨੂੰ ਮਿਲਦੇ ਆ। ਪਰ ਇਸ ਮੁੱਦੇ ਦੇ ਉੱਤੇ ਕਮੇਟੀ ਦੀ ਰਿਪੋਰਟ ਦੇ ਵਿੱਚ ਗੱਲ ਸਾਫ਼ ਹੋ ਗਈ ਹੈ ਕਿ ਉੱਥੇ ਸਿੱਖ ਭਾਈਚਾਰੇ ਦੇ ਪੰਜਾਬੀ ਭਾਈਚਾਰੇ ਦੇ ਯੋਗਦਾਨ ਨੂੰ ਅਣਗੌਲਿਆ ਕੀਤਾ ਜਾ ਰਿਹਾ। ਸੋ SCPC ਉਹ ਵੇਖਦੇ ਆ ਕਿ ਮੰਗ ਪੱਤਰ ਦੇਣ ਦੇ ਨਾਲ ਨਾਲ ਕਿੰਨਾ ਕੁ ਜ਼ਮੀਨੀ ਪੱਧਰ ਦੇ ਉੱਤੇ ਇਸ ਮੁੱਦੇ ਨੂੰ ਅੱਗੇ ਲਿਜਾਣ ਦੇ ਵਿੱਚ ਸਫਲ ਹੁੰਦੀ ਹੈ। ਉਧਰ ਦੂਸਰੇ ਪਾਸੇ ਆਪਾਂ ਧੁਰਕ ਗੱਲ ਜਰਮਨੀ ਦੇ ਫ੍ਰੈਂਕਫਰਟ ਦੀ ਵੀ ਕਰ ਲਈਏ। ਹੁਣ ਜਰਮਨੀ ਦੇ ਫ੍ਰੈਂਕਫਰਟ ਦੇ ਗੁਰੂ ਘਰ ਦੇ ਵਿੱਚ ਜਿਹੜੀ ਘਟਨਾ ਪਿਛਲੇ ਸਮੇਂ ਦੇ ਵਿੱਚ ਸੁਣਿਆ ਜੀ ਵਾਪਰੀ ਸੀ, ਭਾਈ ਪੰਥਪ੍ਰੀਤ ਸਿੰਘ ਹੋਰਾਂ ਦੇ ਦੀਵਾਨ ਦੇ ਦੌਰਾਨ ਜੋ 2 ਧੜੇ ਸਿੱਖਾਂ ਦੇ ਆਪਸ ਦੇ ਵਿੱਚ ਭਿੜੇ ਸੀ, ਗ੍ਰਿਫਤਾਰਾਂ ਡਿੱਗੀਆਂ ਸੀ ਥੱਲੇ, ਉਸ ਸੰਬੰਧੀ ਹੁਣ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਿੰਘ ਸਭ ਗਿਆਨੀ ਗੁਰਬਚਨ ਸਿੰਘ ਹੋਰਾਂ ਨੇ UK ਦੀ ਜਿਹੜੀ ਸਿੱਖ ਕੌਂਸਲ ਹੈ ਉਹਨੂੰ ਅਧਿਕਾਰ ਦੇ ਦਿੱਤੇ ਕਿ ਤੁਸੀਂ ਸਾਡੇ ਪ੍ਰਤੀਨਿਧ ਦੇ ਤੌਰ ਦੇ ਉੱਤੇ ਜਰਮਨੀ ਜਾਓਗੇ, ਫ੍ਰੈਂਕਫਰਟ ਜਾਓਗੇ, ਉੱਥੇ ਜਾ ਕੇ ਸਾਰੀ ਘਟਨਾ ਦੀ ਜਾਂਚ ਕਰਕੇ 30 ਦਿਨਾਂ ਦੇ ਅੰਦਰ ਅੰਦਰ ਸਾਨੂੰ ਰਿਪੋਰਟ ਦਿਓ, ਤੇ ਤੁਹਾਡੀ ਰਿਪੋਰਟ ਦੇ ਆਧਾਰ ਦੇ ਉੱਤੇ ਅਸੀਂ ਫਿਰ ਕਾਰਵਾਈ ਕਰਾਂਗੇ, ਤੁਹਾਡੀ ਰਿਪੋਰਟ ਦੇ ਆਧਾਰ ਦੇ ਉੱਤੇ ਅਸੀਂ ਮੰਨਾਂਗੇ ਕਿ ਕਿਹੜੀ ਫਿਰ ਉੱਥੇ ਦੋਸ਼ੀ ਸੀ ਤੇ ਕਿਹੜੀ ਨਹੀਂ। ਦੂਜੇ ਪਾਸੇ ਫ੍ਰੈਂਕਫਰਟ ਗੁਰੂ ਘਰ ਜਿੱਥੇ ਘਟਨਾ ਵਾਪਰੀ ਉੱਥੋਂ ਦੀ ਜਿਹੜੀ ਪ੍ਰਬੰਧਕ ਕਮੇਟੀ ਹੈ ਸੁਖਰੈਬ ਜੀ, ਉਹਨਾਂ ਨੇ ਇੱਕ ਵਾਰ ਫਿਰ ਸੰਗਤ ਦਾ ਇਕੱਠ ਸੱਦਿਆ ਇਸ ਘਟਨਾ ਤੋਂ ਬਾਅਦ, ਤੇ ਉਸ ਇਕੱਠ ਦੇ ਵਿੱਚ ਉਸ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਨੇ ਫੈਸਲਾ ਲੈ ਲਿਆ ਕਿ ਜਿਨ੍ਹਾਂ ਨੇ ਭਾਈ ਪੰਥਪ੍ਰੀਤ ਸਿੰਘ ਹੋਰਾਂ ਦੇ ਇਸ ਦੀਵਾਨ ਦਾ ਵਿਰੋਧ ਕੀਤਾ ਉੱਥੇ ਆ ਕੇ ਇਸ ਤਰ੍ਹਾਂ ਦੀ ਹਿੰਸਾ ਕੀਤੀ ਹੈ, ਉਹਨਾਂ ਦਾ ਮੁਕੰਮਲ ਧਾਰਮਿਕ ਬਾਈਕਾਟ ਜਿਹੜਾ ਉਹ ਕੀਤਾ ਜਾਏਗਾ, ਤੇ ਉਹਨਾਂ ਸਾਰੀਆਂ ਕਾਰਵਾਈਆਂ ਤੋਂ ਲੱਗਦਾ ਹੈ ਕਿ ਹਾਲ ਦੀ ਘੜੀ ਮਸਲਾ ਜਿਹੜਾ ਉਹ ਸੁਲਝੇਗਾ, ਗਰਮ ਹੋਏਗਾ, ਚਮਕੇਗਾ। ਪਰ ਉਮੀਦ ਕਰਨੀ ਚਾਹੀਦੀ ਹੈ ਕਿ ਅੰਤ ਸੁਖਦ ਹੋਵੇ, ਭਵਿੱਖ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਨਾ ਘਟਣ। ਜੀ ਬਿਲਕੁਲ ਜੀ, ਉਮੀਦ ਤਾਂ ਇਹੀ ਕੀਤੀ ਜਾਣੀ ਚਾਹੀਦੀ, ਪਰ ਉਮੀਦਾਂ ਦੇ ਉੱਤੇ ਖਰਾ ਕੌਣ ਉਤਰਦਾ, ਇਹ ਵੀ ਸਵਾਲ ਹੈ। KPS ਗਿੱਲ ਦੇ ਉੱਤੇ ਪੰਜਾਬ ਸਰਕਾਰ ਕਾਫੀ ਮਿਹਰਬਾਨ ਹੋਈ ਹੈ ਜੀ, ਕਈ ਦਿਨ ਹੋ ਗਏ ਉਦੋਂ ਵੀ ਜਦੋਂ ਸਰਕਾਰ ਬਣੀ ਹੈ। ਕੈਪਟਨ ਅਮਰਿੰਦਰ ਸਿੰਘ ਫੁੱਲਾਂ ਦਾ ਗੁਲਦਸਤਾ ਲੈ ਕੇ ਪਹੁੰਚੇ ਸੀ KPS ਗਿੱਲ ਹੋਰਾਂ ਦੇ ਕੋਲੇ, ਤੇ ਹੁਣ ਕੀ ਮਿਹਰਬਾਨੀ ਕਰਤੀ ਜੀ? ਕੁਮਾਰ ਜੀ, 2 ਵਾਰੀ ਪੰਜਾਬ ਦੇ DGP ਰਹੇ ਨੇ, KPS ਗਿੱਲ ਹਾਕੀ ਫੈਡਰੇਸ਼ਨ ਦੇ ਪ੍ਰਧਾਨ ਵੀ ਰਹੇ ਨੇ, ਵਿਵਾਦ ਵੀ ਸੁਖਨਾ ਜੀ ਵਿਵਾਦ ਵੀ ਸੁਖਨਾ ਲੋੜੇ ਵੀ ਨੇ, ਕਿਉਂਕਿ ਜੇ ਆਪਾਂ ਰੂਪਨ ਦਿਓਲ ਬਜਾਜ ਵਾਲੇ ਕੇਸ ਨੂੰ ਛੱਡ ਵੀ ਲਈਏ ਤਾਂ ਇਹਦੇ ਤੋਂ ਇਲਾਵਾ ਵੀ ਪੰਜਾਬ ਦੇ ਆਮ ਲੋਕ KPS ਗਿੱਲ ਹੋਰਾਂ ਦੇ ਬਾਰੇ ਕਿਸ ਤਰੀਕੇ ਦੀਆਂ ਭਾਵਨਾਵਾਂ ਰੱਖਦੇ ਨੇ, ਕਿਸ ਤਰ੍ਹਾਂ ਦੀ ਇਮੇਜ ਉਹਨਾਂ ਦੀ ਬਣੀ ਹੋਈ ਹੈ, ਉਹਦੇ ਬਾਰੇ ਕੋਈ ਬਹੁਤੀ ਵਿਸਥਾਰ ਚ ਚਰਚਾ ਕਰਨ ਦੀ ਲੋੜ ਨਹੀਂ, ਗੱਲਾਂ ਜੱਗ ਜ਼ਾਹਿਰ ਨੇ। ਸੇਵਾ ਮੁਕਤੀ ਤੋਂ ਬਾਅਦ KPS ਗਿੱਲ ਹੋਰੀ ਦਿੱਲੀ ਰਹਿ ਰਹੇ ਨੇ, ਦੱਸਿਆ ਜਾ ਰਿਹਾ ਕਿ ਹੁਣ ਕੁਝ ਕਿਤਾਬਾਂ ਲਿਖਣ ਤੋਂ ਬਾਅਦ ਉਹਨਾਂ ਦੀ ਸਿਹਤ ਬਹੁਤੀ ਠੀਕ ਨਹੀਂ, ਤੇ ਦਿੱਲੀ ਰਹਿ ਰਿਹਾ KPS ਗਿੱਲ ਹੋਰਾਂ ਦੇ ਉੱਤੇ ਪੰਜਾਬ ਸਰਕਾਰ ਜਿਹੜੀ ਮਿਹਰਬਾਨ ਹੋਈ ਪਈ ਹੈ ਤੇ ਬਹੁਤ ਵੱਡੇ ਢੰਗ ਦੇ ਨਾਲ ਮਿਹਰਬਾਨ ਹੋਈ ਹੈ, ਪੰਜਾਬ ਦੇ ਬਹੁਤੇ ਲੋਕ ਹੈਰਾਨ ਨੇ। ਇੱਥੋਂ ਤੱਕ ਕਿ ਪੰਜਾਬ ਦੀ ਸਰਕਾਰ ਨੇ ਦਿੱਲੀ ਦੇ ਵਿੱਚ ਰਹਿ ਰਿਹਾ KPS ਗਿੱਲ ਦੀ ਸੇਵਾ ਦੇ ਵਿੱਚ ਆਪਣੀਆਂ ਸਰਕਾਰੀ ਐਂਬੂਲੈਂਸ ਵੀ ਭੇਜੀਆਂ ਹੋਈਆਂ ਤੇ ਸਰਕਾਰੀ ਡਾਕਟਰਾਂ ਦੀ ਟੀਮ ਵੀ ਉਹਨਾਂ ਦੀ ਸਿਹਤ ਨੂੰ ਚੈੱਕ ਕਰਨ ਦੇ ਲਈ ਉੱਥੇ ਤੈਨਾਤ ਕੀਤੀ ਹੋਈ ਹੈ। ਪਰ ਪੰਜਾਬ ਸਰਕਾਰ ਨੇ ਜਿਹੜੀ ਇੱਕ ਐਂਬੂਲੈਂਸ ਭੇਜੀ ਹੈ ਉਹ ਬਹੁਤ ਆਧੁਨਿਕ ਹੈ, ਮਾਡਰਨ ਜਿਹੜੀਆਂ ਫੈਸਿਲਿਟੀ ਹੋਣੀਆਂ ਚਾਹੀਦੀਆਂ ਇੱਕ ਐਂਬੂਲੈਂਸ ਦੇ ਵਿੱਚ, ਉਹ ਭੇਜੀ। ਫੈਸਲਾ ਕਰਤਾ ਸੀ ਕਿ ਭਾਈ ਭੇਜਣੀ, ਪਰ ਜਿਹੜੀ ਐਂਬੂਲੈਂਸ ਭੇਜੀ ਹੈ ਸੁਖਨੈਬ ਜੀ, ਉਹ ਕਿਸ ਖਾਤੇ ਦੇ ਵਿੱਚੋਂ ਖਰੀਦੀ ਗਈ, ਕਾਹਦੇ ਲਈ ਖਰੀਦੀ ਗਈ,
जिस थां ते चक के उह भेजी गई उथों दे लोकां दी एम्बुलेंस जिहड़ी आपां जिक्र पहिलां इहदा करना जी। हुण फाजिलका दा सिविल हॉस्पिटल है जिहड़ा, उस सिविल हॉस्पिटल दे लई इह नवीं एम्बुलेंस खरीदी गई सी जिहड़ी हुण चक के दिल्ली भेज गई। 15 अगस्त 2016 दा दिन लोग बड़े खुश फाजिलका दे कि भाई हुण तां वधिया एम्बुलेंस मिल गई है, जे कि खुदा ना खासा कोई बीमार थमार का दरदा जी हो जू कि सड़क हादसा हो जू तो साडे बंदे जिहड़े है हुण एम्बुलेंस को नहीं लगेंगे, हुण तां इन्हां नूं सरकार बचा लू। रुपया लगा 24 लाख, 24 लाख रुपया खर्चा गया बॉर्डर एरिया डिवेलपमेंट फंड दे विचों, ते एक ऐसा सरकार का फंड है जिस फंड की वरतों केवल से केवल सरहदी लोगों नूं सहूलत देने लई की जा सकती है, होर किसी बंदे नूं उहदे विचों रुपये का भी फंड नहीं मिल सकता। हुण रुपया 24 लाख इस फंड दे विचों खर्चता, पर 24 लाख खर्चन ते उह अजे साल भी नहीं होया ते उह एम्बुलेंस जिहड़ी चक के फाजिलका दे लोकां दी जगह केपीएस गिल होरां दी सेहत दा ख्याल रखण दे लई भेजी कि भाई जे किते रात रात ते लोड़ पैंदी है ते इह एम्बुलेंस उहनां दा साथ देवेगी जी। सवाल यह पैदा हुंदा है कि उस फंड दे विचों खरीदी गई एम्बुलेंस उधर भेज किवें दित्ती। दूसरी गल, चलो तुसीं भेज भी दित्ती, जिहड़े काम दे लई उह खरीदी गई सी पैसे खर्चे गए सी, कि उत्थों दे लोकां दे लई तुसीं कोई बदलवा प्रबंध कीता? हुण लखां लोग फाजिलका इलाके दे विच रहिंदे होणगे, किसे वेले भी कोई समस्या आ सकती है, ਕੀ ਉਹ ਸਰਹੱਦੀ ਲੋਕਾਂ ਨੂੰ ਆਪਣੇ ਹਾਲ ਦੇ ਉੱਤੇ ਛੱਡ ਦਿੱਤਾ ਗਿਆ ਜਾਂ ਉਹਨਾਂ ਦੇ ਲਈ ਕੋਈ ਬਦਲਵਾਂ ਪ੍ਰਬੰਧ ਕੀਤਾ? ਇਹਦੇ ਸਬੰਧੀ ਅਜੇ ਤੱਕ ਅਧਿਕਾਰੀ ਤੇ ਸਰਕਾਰ ਦੇ ਨੁਮਾਇੰਦੇ ਸਾਰੇ ਚੁੱਪ ਨੇ। ਇਹਦੇ ਤੋਂ ਅਗਲੀ ਗੱਲ, ਇੱਕ ਐਂਬੂਲੈਂਸ ਉੱਥੇ ਬਠਿੰਡੇ ਦੇ ਹਾਸਪਿਟਲ ਤੋਂ ਪਹਿਲਾਂ ਭੇਜੀ ਹੋਈ ਹੈ, 2 ਐਂਬੂਲੈਂਸ ਹੋ ਗਈਆਂ, ਬੰਦਾ ਇੱਕ ਹੈ ਬਿਮਾਰ। ਅਜੇ ਤੱਕ ਇਹ ਵੀ ਨੀ ਪਤਾ ਕਿ ਕੇਪੀਐਸ ਗਿੱਲ ਹੋਰਾਂ ਨੂੰ ਸਮੱਸਿਆ ਸਿਹਤ ਸਬੰਧੀ ਕੀ ਹੈ। ਉਸ ਤੋਂ ਅਗਲੀ ਗੱਲ ਜੀ, ਹੁਣ ਸੁਖਨੈਬ ਜੀ ਮਸਲਾ ਇੱਥੇ ਵੀ ਖੜਾ ਹੋ ਗਿਆ ਕਿ ਐਂਬੂਲੈਂਸਾਂ ਆਪਣੀ ਤੁਰ ਕੇ ਨਹੀਂ ਚਲੇ ਗਈਆਂ, ਉਹਨਾਂ ਦੇ ਨਾਲ ਐਂਬੂਲੈਂਸ ਨੂੰ ਚਲਾਉਣ ਵਾਲੇ ਇੱਕ ਇੱਕ ਬੰਦਾ ਨਾਲ ਉੱਥੇ ਕਰਮਚਾਰੀ ਵੀ ਪੰਜਾਬ ਸਰਕਾਰ ਦਾ ਭੇਜਿਆ ਗਿਆ ਕਿ ਭਾਈ ਤੁਸੀਂ ਜਾ ਕੇ ਉੱਥੇ ਡਿਊਟੀਆਂ ਨਿਭਾਉਣੀਆਂ, ਤੇ ਉਹਨਾਂ ਨੂੰ ਪੰਜਾਬ ਭਵਨ ਦਿੱਲੀ ਦੇ ਵਿੱਚ ਠਹਿਰਾਇਆ ਗਿਆ, ਇੱਕ ਦਾ ਕਮਰਾ ਉੱਥੇ ਵੀ ਕਾਟ ਮਾਰਿਆ ਹੋਊਗਾ ਜ਼ਰੂਰ। ਇਹਦੇ ਤੋਂ ਇਲਾਵਾ ਪੰਜਾਬ ਸਰਕਾਰ ਨੇ ਆਪਣੇ ਸਰਕਾਰੀ ਡਾਕਟਰ ਵੀ ਉੱਥੇ ਭੇਜੇ ਹੋਏ ਨੇ ਤੇ ਉਹ ਡਾਕਟਰ ਰੋਜ਼ CRPF ਦੇ ਅਧਿਕਾਰੀਆਂ ਦੀ ਨਿਗਰਾਨੀ ਹੇਠ KPS ਗਿੱਲ ਦੀ ਸਿਹਤ ਦੀ ਚੈੱਕਅਪ ਕਰਨ ਜਾਂਦੇ ਆ, ਕਹਿੰਦੇ ਉਹ ਵੀ ਪੰਜਾਬ ਭਵਨ ਨੇ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ 2 ਸਾਲ ਹੋ ਗਏ ਆਪਾਂ ਲਗਾਤਾਰ ਰੇਡੀਓ ਚੰਨ ਪ੍ਰਦੇਸੀ ਦੇ ਸਰੋਤਿਆਂ ਨਾਲ ਵਾਰ ਵਾਰ ਸਾਂਝ ਪਾਉਂਦੇ ਹਾਂ ਵੱਖ ਵੱਖ ਪ੍ਰੋਗਰਾਮਾਂ ਦੇ ਵਿੱਚ ਕਿ ਪੰਜਾਬ ਦੇ ਵਿੱਚ ਸਰਕਾਰੀ ਡਾਕਟਰਾਂ ਦੀ ਬੜੀ ਕਮੀ ਹੈ, ਸਰਕਾਰੀ ਹਾਸਪਿਟਲ ਬਣੇ ਹੋਏ ਨੇ, ਬਿਲਡਿੰਗਾਂ ਬਣੀਆਂ ਹੋਈਆਂ, ਪਰ ਉੱਥੇ ਡਾਕਟਰ ਨਹੀਂ ਲੱਭਦਾ, ਲੋਕਾਂ ਦੀਆਂ ਲੰਬੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ। ਜੇ ਸਰਕਾਰੀ ਡਾਕਟਰ ਠੀਕ ਗਿਣਤੀ ਦੇ ਵਿੱਚ ਭਰਤੀ ਕੀਤੇ ਜਾਣ ਤਾਂ ਪੰਜਾਬ ਦੇ ਲੋਕਾਂ ਦੀਆਂ ਸਿਹਤ ਸਬੰਧੀ ਬਹੁਤੀਆਂ ਸਮੱਸਿਆਵਾਂ ਠੀਕ ਹੱਲ ਹੋ ਜਾਣ, ਲੋਕਾਂ ਨੂੰ ਪ੍ਰਾਈਵੇਟ ਹਸਪਤਾਲ ਦੇ ਵਿੱਚ ਜਾ ਕੇ ਆਪਣੀ ਜੇਬ ਦੇ ਵਿੱਚ ਆਰਥਿਕ ਤੌਰ ਤੇ ਡਾਕਟਰ ਨਾ ਮਰਵਾਉਣਾ ਪਵੇ। ਪਰ ਗਿਆਨੀ ਸਾਹਿਬ ਤਾਂ ਕਹਿੰਦੇ ਸੀ ਕਿ ਅਸੀਂ ਡਾਕਟਰ ਰੱਖੇ ਵੀ 15,600 ਰੁਪਇਆ ਮਹੀਨੇ ਤੇ ਹੈ, ਪਰ 15,600 ਰੁਪਇਆ ਮਹੀਨੇ ਤੇ ਕੋਈ ਡਾਕਟਰ ਆਇਆ ਨੀ, ਡਾਕਟਰਾਂ ਦੀ ਬਹੁਤ ਵੱਡੀ ਗਿਣਤੀ ਚ ਕਮੀ ਆ, ਪਰ ਇਹਦੇ ਬਾਵਜੂਦ ਵੀ ਪੰਜਾਬ ਸਰਕਾਰ ਨੇ ਪੰਜਾਬ ਦੇ ਲੋਕਾਂ ਨੂੰ ਸਰਕਾਰੀ ਡਾਕਟਰ ਦੇਣ ਦੀ ਜਗ੍ਹਾ ਜਿਹੜਾ KPS ਗਿੱਲ ਹੋਰਾਂ ਦੇ ਕੋਲ ਡਾਕਟਰ ਭੇਜਿਆ ਆਪਣੇ ਆਪ ਦੇ ਵਿੱਚ ਸਵਾਲ ਖੜੇ ਕਰਦਾ। ਹੁਣ ਪਿਛਲੇ ਦਿਨਾਂ ਦੇ ਵਿੱਚ ਇਹ ਗੱਲਾਂ ਵੀ ਜਨਤਕ ਹੋਈਆਂ ਸੀ ਕਿ ਇੱਕ ਸਰਕਾਰੀ ਡਾਕਟਰ ਜਿਹੜੀ ਡਿਊਟੀ ਲਾਤੀ ਸੀ ਇਹ VIP ਤੇ ਪਾਈ, ਤੁਸੀਂ ਪੰਜਾਬ ਭਵਨ ਦਿੱਲੀ ਚ ਰਹਿਣਾ ਹੈ, ਰੋਜ਼ਾਨਾ KPS ਗਿੱਲ ਹੋਰਾਂ ਦੀ ਚੈੱਕਅਪ ਕਰਨੀ ਹੈ। ਉਹ ਬੰਦਾ ਕਹਿੰਦਾ ਸੀ ਕਿ ਨਹੀਂ ਮੈਂ ਪੰਜਾਬ ਦੇ ਵਿੱਚ ਰਹਿਣਾ, ਪੰਜਾਬ ਦੇ ਵਿੱਚ ਕੰਮ ਕਰੂੰਗਾ, ਲੋਕਾਂ ਦੀ ਸੇਵਾ ਕਰੂੰਗਾ, ਪਰ ਜਦੋਂ ਉਹਦੀ ਬਦਲੀ ਪੰਜਾਬ ਦੀ ਨਹੀਂ ਸੀ ਕੀਤੀ ਗਈ ਤਾਂ ਉਹ ਅਸਤੀਫਾ ਦੇ ਗਿਆ ਸੀ। ਹੁਣ ਇੱਕ ਤਾਂ ਡਾਕਟਰ ਪਹਿਲਾਂ ਘੱਟ ਨੇ, ਦੂਜਾ ਆਪਾਂ ਅਸਤੀਫਾ ਦੇ ਕੇ ਇੱਕ ਡਾਕਟਰ ਗਵਾ ਲਿਆ, ਤੀਸਰਾ ਇੱਕ ਹੋਰ ਡਾਕਟਰ ਉਸ ਅਸਤੀਫਾ ਦੇਣ ਵਾਲੇ ਡਾਕਟਰ ਦੀ ਜਗ੍ਹਾ ਪੰਜਾਬ ਦੇ ਲੋਕਾਂ ਦੀ ਸੇਵਾ ਦੇ ਵਿੱਚ ਚੱਕ ਕੇ ਦਿੱਲੀ ਭੇਜਦਾ ਕਿ ਭਾਈ ਤੂੰ ਜਾ ਕੇ ਕੰਮ ਕਰ। ਸੋ ਕਿਤੇ ਨਾ ਕਿਤੇ ਬਹੁਤ ਸਾਰੇ ਸਵਾਲ ਜਿਹੜੇ ਆ ਇਸ ਮੁੱਦੇ ਤੇ ਖੜੇ ਹੁੰਦੇ ਆ, ਪਰ ਅਜੇ ਤੱਕ ਵੀ ਪੰਜਾਬ ਸਰਕਾਰ ਵੱਲੋਂ ਕਿਸੇ ਨੁਮਾਇੰਦੇ ਨੇ ਕਿਸੇ ਅਧਿਕਾਰੀ ਨੇ ਇਸ ਮੁੱਦੇ ਦੇ ਉੱਤੇ ਬਿਲਕੁਲ ਤੇ ਨਹੀਂ ਗੱਲ ਦੱਸੀ ਕਿ ਉਹ KPS ਗਿੱਲ ਦੇ ਪ੍ਰਤੀ ਇੰਨਾ ਮਿਹਰਬਾਨ ਕਿਉਂ ਆ ਕਿ VIP ਟ੍ਰੀਟਮੈਂਟ ਪੰਜਾਬ ਦੇ ਲੋਕਾਂ ਦੇ ਟੈਕਸ ਦੇ ਪੈਸੇ ਦਾ ਦਿੱਤਾ ਕਿਉਂ ਜਾ ਰਿਹਾ ਜੀ। ਸਵਾਲ ਬਹੁਤ ਵੱਡਾ ਜੀ ਸਰ, ਪਰ ਆਉਣ ਵਾਲੇ ਦਿਨਾਂ ਚ ਸਪਸ਼ਟ ਹੋਵੇ ਤਾਂ ਚੰਗੀ ਗੱਲ ਰਹੂ। ਸਿਆਸੀ ਸੰਕਟ ਦੇ ਵਿੱਚ ਕਹਿੰਦੇ ਜੀ ਪੰਜਾਬ ਦੇ ਕਈ ਲੀਡਰ ਫਸ ਗਏ, ਇਹ ਕਿਹੜਾ ਸੰਕਟ ਆ ਗਿਆ ਜੀ? ਸੁਖਨੈਬ ਜੀ, ਹੌਲੀ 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 ਚੱਲੀ ਜਾਂਦਾ ਸੰਕਟ ਤੇ ਲੀਡਰ ਹਾਸ਼ੀਏ ਤੇ ਜਾ ਪੁੱਜੇ। ਹੁਣ ਲੰਘੀਆਂ ਵਿਧਾਨ ਸਭਾ ਚੋਣਾਂ ਜਿਹੜੀਆਂ ਜੀ, ਉਹਨਾਂ ਚੋਣਾਂ ਦੇ ਵਿੱਚ ਬੜਾ ਕੁਝ ਉਲਟ ਪੁਲਟ ਕੇ ਰੱਖ ਦਿੱਤਾ ਗਿਆ। ਕਈ ਲੀਡਰਾਂ ਨੂੰ ਉਮੀਦ ਵੀ ਨਹੀਂ ਸੀ ਕਿ ਏਡੀ ਵੱਡੀ ਸਾਨੂੰ ਸਫਲਤਾ ਮਿਲ ਜੂਗੀ, ਅਗਲੇ ਵਿਧਾਨ ਸਭਾ ਚ ਪਹੁੰਚ ਗਏ, ਕੈਬਨਿਟ ਦੇ ਵਿੱਚ ਮਿਨਿਸਟਰ ਤੱਕ ਬਣ ਗਏ, ਤੇ ਕਈਆਂ ਜਿਹਨਾਂ ਨੂੰ ਉਮੀਦ ਸੀ ਕਿ ਭਾਈ ਸਾਡੀ ਗੁੱਡੀ ਤਾਂ ਅਸਮਾਨੇ ਚੜ ਜਾਣੀ ਹੈ, ਉਹ ਅਸਮਾਨ ਵਾਲੇ ਤੱਕ ਗਿਆ ਤਾਂ ਗੁੱਡੀ ਹੋਣੀ ਜ਼ਮੀਨ ਤੇ ਪੈ। ਹੁਣ ਇਹ ਗੱਲ ਵੀ ਆਪਣੇ ਆਪ ਦੇ ਵਿੱਚ ਸੱਚਾਈ ਹੈ ਕਿ ਪੰਜਾਬ ਦੇ ਬਹੁਤੇ ਲੀਡਰਾਂ ਨੂੰ ਸੇਵਾ ਮੁਕਤੀ ਲੈਣੀ ਨਹੀਂ ਆਉਂਦੀ, ਉਹ ਤਾਂ ਹਰ ਵਾਰੀ ਇਹੀ ਕਹੀ ਜਾਂਦੇ ਆ ਕਿ ਭਾਈ ਇੱਦਾਂ ਦੀ ਕਾਫੀ ਹੈ, ਨਾ ਮੂੰਹ ਦੇ ਵਿੱਚੋਂ ਰਸ ਖਤਮ ਹੁੰਦਾ, ਨਾ ਇਸ ਨੂੰ ਹਟੀਏ ਤੇ ਨਾ ਸੁੱਟੀਏ, ਹਮੇਸ਼ਾ ਹੀ ਇਸ ਗੱਲ ਦੀ ਲਾਲਸਾ ਜੀ ਰਹਿੰਦੀ ਹੈ ਕਿ ਹੁਣ ਵੀ ਮੁਕੀ ਹੁਣ ਵੀ ਮੁਕੀ, ਪਰ ਇਹ ਗੱਲ ਮੁੱਕਦੀ ਨਹੀਂ।
ਸਾਡੇ ਵੱਡੇ ਤੋਂ ਵੱਡੇ ਤੇ ਛੋਟੇ ਤੋਂ ਛੋਟੇ ਲੀਡਰ ਜਿਹੜੇ ਮੂੰਹ ਦੇ ਵਿੱਚ ਦੰਦ ਭਾਵੇਂ ਰਹਿਣ ਨਾ ਰਹਿਣ ਪਰ ਹੇਠਾਂ ਕੁਰਸੀ ਰਹਿਣੀ ਚਾਹੀਦੀ ਹੈ ਉਹ ਵੀ ਸਰਕਾਰੀ। ਹੁਣ ਨਵੇਂ ਲੀਡਰ ਕਈ ਆ ਰਹੇ ਨੇ ਉਹਨਾਂ ਦੇ ਲਈ ਥਾਂ ਵੀ ਖਾਲੀ ਕਰਨੀ ਪੈਣੀ ਹੈ ਪਰ ਕੋਈ ਕਰਨ ਨੂੰ ਤਿਆਰ ਨਹੀਂ। ਨਵੇਂ ਲੀਡਰਾਂ ਨੇ ਫਿਰ ਉਹਨਾਂ ਨੂੰ ਹੌਲੀ ਹੌਲੀ ਪਿਛਾਂਹ ਧੱਕਣਾ ਸ਼ੁਰੂ ਕਰ ਦਿੱਤਾ। ਇੱਕ ਪ੍ਰਕਿਰਿਆ ਚੱਲ ਰਹੀ ਹੈ, ਪ੍ਰੋਸੈਸ ਚੱਲ ਰਿਹਾ। ਹੁਣ ਲੰਘੀ ਵਿਧਾਨ ਸਭਾ ਦੀ ਚੋਣ ਤੋਂ ਬਾਅਦ ਇਸ ਵੇਲੇ ਪੰਜਾਬ ਦੇ ਕਈ ਲੀਡਰ ਨੇ ਜਿਹੜੇ ਸਿਆਸੀ ਤੌਰ ਤੇ ਹਾਸ਼ੀਏ ਤੇ ਉਹਨਾਂ ਦੇ ਵਿੱਚੋਂ ਕਿਸੇ ਵੀ ਲੀਡਰ ਦਾ ਦੁਬਾਰਾ ਪੰਜਾਬ ਦੇ ਵਿੱਚ ਉੱਭਰਨਾ ਬਹੁਤ ਔਖਾ ਲੱਗਦਾ। 2007 ਤੋਂ ਲੈ ਕੇ 2012 ਤੱਕ ਪੰਜਾਬ ਦੇ ਵਿੱਚ ਲੋਕਾਂ ਦੀ ਭਲਾਈ ਦੇ ਨਾਂ ਤੇ ਲੋਕ ਭਲਾਈ ਪਾਰਟੀ ਬਣਾ ਕੇ ਚੱਲਣ ਵਾਲੇ ਬਲਵੰਤ ਸਿੰਘ ਰਾਮੂ ਵਾਲੀ ਆ ਕੇਂਦਰ ਦੇ ਵਿੱਚ ਵੱਡੇ ਵੱਡੇ ਅਹੁਦਿਆਂ ਤੇ ਰਹੇ ਸੀ, ਜੁਗਾੜ ਲਾਉਣਾ ਵੀ ਆਉਂਦਾ ਸੀ। ਉਹਨਾਂ ਨੂੰ ਲੱਗਦਾ ਸੀ ਕਿ ਭਾਈ ਮੈਂ ਤੀਜੇ ਬਦਲ ਦਾ ਰੌਲਾ ਰੂਲਾ ਜਾ ਕੇ ਪਾਊਂਗਾ, ਮੁੱਖ ਮੰਤਰੀ ਦੀ ਕੁਰਸੀ ਪੰਜਾਬ ਦੀ ਆਪਣੇ ਆਪ ਮੇਰੇ ਹੇਠ ਆ ਜਾਣੀ ਹੈ, ਪਰ ਨਹੀਂ ਆਈ। ਫਿਰ ਅਕਾਲੀ ਦਲ ਚ ਆ ਗਿਆ। ਅਕਾਲੀ ਦਲ ਨੇ ਮੁਹਾਲੀ ਤੋਂ ਚੋਣ ਲੜਾ ਸੀ, ਉੱਥੋਂ ਗੱਲ ਨਹੀਂ ਬਣੀ ਕਿਉਂਕਿ 35-36 ਤਾਂ ਤੁਹਾਡੇ ਪਹਿਲਾਂ ਸੀ, ਰਾਮੂ ਵਾਲੀਆ ਸਾਹਿਬ ਨੇ ਨਵਾਂ ਬਣਾ ਲਿਆ। ਐਤਕੀ ਹੈਰਾਨੀ ਦੀ ਗੱਲ ਹੈ ਕਿ ਦੋ ਲਗਾਤਾਰ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸਰਗਰਮ ਰਹਿਣ ਵਾਲੇ ਬਲਵੰਤ ਸਿੰਘ ਰਾਮੂ ਵਾਲੀਆ 2017 ਦੀ ਲੰਘੀ ਚੋਣ ਦੇ ਵਿੱਚ ਨਾ ਆਪ ਖੜ ਕੇ ਪੂਰੀ ਤਰ੍ਹਾਂ ਗੈਰ ਹਾਜ਼ਰ ਰਹੇ, ਨਾ ਟੱਬਰ ਦਾ ਕੋਈ ਜੀ ਖੜਕਿਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਭਾਵੇਂ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਕਿ ਪੰਜਾਬੀ ਭਾਸ਼ਾ ਦੇ ਮੁੱਦੇ ਦੇ ਉੱਤੇ, ਪੰਜਾਬ ਦੇ ਮਹਿੰਗੇ ਹੁੰਦੇ ਜਾ ਰਹੇ ਵਿਆਹਾਂ ਦੇ ਮੁੱਦੇ ਦੇ ਉੱਤੇ ਸਰਗਰਮ ਕਰਕੇ ਮੈਂ ਹੌਲੀ ਹੌਲੀ ਪੰਜਾਬ ਦੀ ਸਿਆਸੀ ਕੰਨੀ ਫੜਾਂ। ਪਰ ਹੁਣ ਸੁਖਨੈਬ ਜੀ ਲੱਗਦਾ ਨੀ ਕਿ ਬਲਵੰਤ ਸਿੰਘ ਰਾਮੂ ਵਾਲੀਆ ਕਦੇ ਪੰਜਾਬ ਦੀ ਸਰਗਰਮ ਸਿਆਸਤ ਦੇ ਵਿੱਚ ਇੱਕ ਵਧੀਆ ਖਿਡਾਰੀ ਬਣ ਸਕਣਗੇ। ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਬਣੇ ਸੀ 2014 ਤੋਂ ਲੈ ਕੇ 2016 ਤੱਕ ਸੁੱਚਾ ਸਿੰਘ ਛੋਟੇ ਪਰ ਪੂਰੀ ਰਾਜਨੀਤੀ ਦਾ 1.5 ਸਾਲ ਕੇਂਦਰ ਬਿੰਦੂ ਰਹੇ, ਕਿਉਂਕਿ ਮਿਹਨਤ ਵੀ ਕੀਤੀ, ਸਰਗਰਮੀ ਵੀ ਕੀਤੀ। ਦੋਸ਼ ਲੱਗੇ ਆ ਸੱਚੇ ਆ ਝੂਠੇ ਆ ਪਾਰਟੀ ਜਾਣਦੀ ਜਾਂ ਛੋਟੇਪੁਰ ਸਾਹਿਬ ਜਾਣਦੇ ਆ। ਪਰ ਉਹਦੇ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਸੂਬਾ ਕਨਵੀਨਰ ਦੇ ਅਹੁਦੇ ਤੋਂ ਲਿੱਥੇ, ਆਪਣੀ ਆਪਣਾ ਪੰਜਾਬ ਪਾਰਟੀ ਬਣਾਈ, ਉਮੀਦਵਾਰ ਖੜੇ ਕੀਤੇ, ਆਪ ਵੀ ਹਰ ਗਿਆ ਜਮਾਨਤ, ਆਪਣੀ ਵੀ ਜ਼ਬਤ, ਸਾਰੇ ਉਮੀਦਵਾਰਾਂ ਦੀ ਵੀ ਜ਼ਬਤ। ਤੇ ਹੁਣ ਛੋਟੇਪੁਰ ਸਾਹਿਬ ਦਾ ਸਿਆਸੀ ਭਵਿੱਖ ਵੀ ਖਤਰੇ ਚ ਹੈ। ਕਿਸੇ ਪਾਰਟੀ ਦੇ ਵਿੱਚ ਜੇ ਤਾਂ ਸ਼ਾਮਿਲ ਹੋ ਜਾਣਗੇ, ਕੈਪਟਨ ਅਮਰਿੰਦਰ ਸਿੰਘ ਹੋਰਾਂ ਨੂੰ ਪੁਰਾਣਾ ਰਿਸ਼ਤਾ ਚੇਤੇ ਆਜੂਗਾ ਤਾਂ ਗੱਲ ਵੱਖਰੀ ਹੈ, ਨਹੀਂ ਤਾਂ ਜੇ ਆਪਣੀ ਪਾਰਟੀ ਬਣਾ ਕੇ ਰੱਖਣਗੇ ਤਾਂ ਸਿਆਸੀ ਤੌਰ ਤੇ ਸੂਰਜ ਅਸਤ ਹੀ ਸਮਝ। ਇਸੇ ਤਰ੍ਹਾਂ ਜਗਮੀਤ ਸਿੰਘ ਬਰਾੜ, ਕਈ ਪਾਸੇ ਛਾਲਾਂ ਮਾਰੀਆਂ, 1.5 ਸਾਲ ਦੇ ਵਿੱਚ ਗੱਲ ਨੀ ਬਣੀ, ਆਖਿਰਕਾਰ ਤ੍ਰਿਣਮੂਲ ਕਾਂਗਰਸ ਦੇ ਸੂਬਾ ਪ੍ਰਧਾਨ ਬਣ ਗਿਆ। ਪਤਾ ਸੀ ਕੀ ਹੋਣਾ, ਆਪ ਖੜੇ ਨੀ ਹੋਏ, ਦੰਦੇ ਆਪਣੇ ਖੜੇ ਕਰਨ, ਜਮਾਨਤਾਂ ਸਾਰਿਆਂ ਦੀਆਂ ਜ਼ਬਤ। ਤੇ ਹੁਣ ਭਾਵੇਂ ਢਾਂਚਾ ਬਣਾਉਣ ਦਾ ਕਦੇ ਐਲਾਨ ਕਰਦੇ ਆ, ਕਦੇ ਕਿਸੇ ਗੱਲ ਦੀ ਗੱਲ ਕਰਦੇ ਆ, ਕਦੇ ਕਿਸੇ ਦੀ ਆਲੋਚਨਾ ਕਰਦੇ ਆ, ਪਰ ਇੱਕ ਗੱਲ ਪੱਕੀ ਹੈ ਕਿ ਕਿਸੇ ਵੀ ਪਾਰਟੀ ਦੇ ਵਿੱਚ ਕਿਸੇ ਵੀ ਥਾਂ ਦੇ ਉੱਤੇ ਟਿਕ ਕੇ ਨਾ ਬੈਠਣ ਦੀ ਆਦਤ ਨੇ ਜਗਮੀਤ ਸਿੰਘ ਬਰਾੜ ਦਾ ਸਿਆਸੀ ਤੌਰ ਦੇ ਉੱਤੇ ਨੁਕਸਾਨ ਬਹੁਤ ਕੀਤਾ। ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਉਭਾਰ ਦੀ ਕੋਈ ਜਿਹੜੀ ਸੰਭਾਵਨਾ ਬਾਕੀ ਨਹੀਂ ਬਚੀ। ਇਸੇ ਤਰੀਕੇ ਵੀਰ ਦਵਿੰਦਰ ਸਿੰਘ, ਵੀਰ ਦਵਿੰਦਰ ਸਿੰਘ ਬਹੁਤ ਵਧੀਆ ਭਾਸ਼ਣ ਦਿੰਦੇ ਆ, ਸ਼ਬਦਾਂ ਦਾ ਤਕੜਾ ਭੰਡਾਰ ਉਹਨਾਂ ਦੇ ਕੋਲ, ਪੰਜਾਬੀ ਭਾਸ਼ਾ ਦੇ ਉੱਤੇ ਉਹਨਾਂ ਦੀ ਚੰਗੀ ਪਕੜ ਹੈ, ਇਤਿਹਾਸ ਦੇ ਉੱਤੇ ਵੀ ਉਹ ਚੰਗੀ ਪਕੜ ਆਪਣੀ ਰੱਖਦੇ ਆ। ਇਹਦੇ ਤੋਂ ਇਲਾਵਾ ਜਦੋਂ ਗੱਲ ਕਰਦੇ ਨੇ, ਭਾਵੇਂ ਰੇਡੀਓ ਤੇ ਕਰਨ, ਟੀਵੀ ਤੇ ਕਰਨ, ਭਾਸ਼ਣ ਦੇਣ, ਪ੍ਰੈਸ ਕਾਨਫਰੰਸ ਹੋਵੇ, ਉਹਨਾਂ ਨੂੰ ਕਿਸੇ ਘਟਨਾ ਨੂੰ ਤਰਤੀਬ ਬਾਰ ਦੱਸਣਾ ਆਉਂਦਾ, ਸ਼ਬਦ ਕਿਹੜੇ ਯੋਗ ਪ੍ਰਯੋਗ ਕਰਨੇ ਆ, ਕਿਹੜੇ ਪੱਧਰ ਦੇ ਉੱਤੇ ਲੋਕ ਬੈਠੇ ਆ, ਉਹ ਸਾਰੀ ਚੀਜ਼ ਉਹਨਾਂ ਨੂੰ ਆਉਂਦੀ ਆ। ਵਿੱਚ ਵਿੱਚ ਸ਼ਾਇਰੀ ਦੇ ਰਾਹੀਂ ਉਸ ਚੀਜ਼ ਨੂੰ, ਉਸ ਘਟਨਾ ਨੂੰ, ਉਸ ਬਿਰਤਾਂਤ ਨੂੰ ਰੌਚਕ ਕਿਵੇਂ ਬਣਾਉਣਾ, ਇਹ ਕਲਾ ਵੀ ਵੀਰ ਦਵਿੰਦਰ ਸਿੰਘ ਦੇ ਕੋਲ ਹੈਗੀ ਆ। ਉਹਦੇ ਤੋਂ ਅਗਲੀ ਗੱਲ ਕਿ ਕਲਮ ਵੀ ਚੰਗੀ ਚਲਾ ਲੈਂਦੀ ਆ, ਕੁਝ ਕੁ ਮੁੱਦਿਆਂ ਦੇ ਉੱਤੇ ਲੇਖ ਵੀ ਲਿਖ ਲੈਂਦੇ ਆ, ਉਸ ਪੱਖੋਂ ਵੀ ਠੀਕ ਹੈ। ਪਰ ਜ਼ਰੂਰੀ ਨਹੀਂ ਕਿ ਜੇ ਤੁਹਾਡੀ ਕਿਸੇ ਭਾਸ਼ਾ ਤੇ ਪਕੜ ਹੈ, ਜੇ ਤੁਹਾਡੇ ਇਤਿਹਾਸ ਤੇ ਪਕੜ ਹੈ, ਜੇ ਤੁਸੀਂ ਕਿਸੇ ਗੱਲ ਨੂੰ ਚੰਗੀ ਤਰ੍ਹਾਂ ਸਮਝਾ ਸਕਦੇ ਹੋ, ਜੇ ਤੁਸੀਂ ਚੰਗੇ ਤਰੀਕੇ ਲਿਖ ਸਕਦੇ ਹੋ, ਤਾਂ ਤੁਸੀਂ ਪੰਜਾਬ ਦੇ ਵਿੱਚ ਇੱਕ ਚੰਗੇ ਸਫਲ ਸਿਆਸੀ ਲੀਡਰ ਵੀ ਬਣ ਜਾਓ, ਤੇ ਕੋਈ ਚਾਰੇ ਪੰਜੇ ਖੂਬੀਆਂ ਜਿਹੜੀਆਂ ਉਸ ਗੱਲ ਦੀ ਸ਼ਰਤੀਆ ਇਲਾਜ ਨਹੀਂ ਹੋ ਸਕਦਾ। ਤੇ ਇਸ ਗੱਲ ਦਾ ਪ੍ਰਮਾਣ ਸਾਨੂੰ ਵੀਰ ਦਵਿੰਦਰ ਸਿੰਘ ਤੋਂ ਮਿਲਦਾ। ਕਦੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਉਪ ਸਪੀਕਰ ਰਹੇ ਸੀ, ਪਰ ਐਤਕੀ ਕਾਂਗਰਸ ਸਮੇਤ ਕਿਸੇ ਪਾਰਟੀ ਨੇ ਟਿਕਟ ਨਹੀਂ ਦਿੱਤੀ। ਐਲਾਨ ਪਹਿਲਾਂ ਇਹ ਕਰਤਾ ਸੀ ਕਿ 3 ਹਲਕੇ ਨੇ, 3 ਦੇ ਵਿੱਚੋਂ ਕਿਸੇ 1 ਹਲਕੇ ਤੋਂ ਆਜ਼ਾਦ ਚੋਣ ਲੜੂੰਗਾ। ਫਿਰ ਲੋਕਾਂ ਤੋਂ ਭਾਫ ਨਹੀਂ ਲਈ, ਨਾ ਚੋਣ ਲੜੀ, ਨਾ ਕਿਸੇ ਪਾਰਟੀ ਜਾਂ ਕਿਸੇ ਉਮੀਦਵਾਰ ਨੇ ਪ੍ਰਚਾਰ ਲਈ ਸੱਦਿਆ। ਤੇ ਇਸ ਵੇਲੇ ਵੀਰ ਦਵਿੰਦਰ ਸਿੰਘ ਜਿਹੜੀ ਕੋਸ਼ਿਸ਼ ਕਰ ਰਹੇ ਆ ਤੇ ਕੁਝ ਅਖਬਾਰਾਂ ਦੇ ਵਿੱਚ ਮਹੀਨੇ ਚ 2-3 ਲੇਖ ਲਿਖ ਕੇ ਪੰਜਾਬ ਦੇ ਲੋਕਾਂ ਦੇ ਵਿੱਚ ਆਪਣੀ ਪ੍ਰਸੰਗਿਕਤਾ ਕਿਸੇ ਨਾ ਕਿਸੇ ਤਰੀਕੇ ਬਣਾ ਕੇ ਰੱਖਾਂ। ਪਰ ਲੱਗਦਾ ਨੀ ਕਲਮ ਧੋਕਰ ਉੱਠ ਕੇ ਉਹ ਕਿਸੇ ਵੀ ਤਰੀਕੇ ਉਹ ਸਿਆਸੀ ਤੌਰ ਤੇ ਸਰਗਰਮ ਆਉਣ ਵਾਲੇ ਸਮੇਂ ਚ ਹੋ ਸਕਣਗੇ। ਇਹਦੇ ਨਾਲ ਨਾਲ ਗੁਰਪ੍ਰੀਤ ਸਿੰਘ ਘੁੱਗੀ ਬ੍ਰਾਂਚ, ਜ਼ਿਕਰ ਉਹਨਾਂ ਦਾ ਕਰਨਾ ਵੀ ਬੜਾ ਜ਼ਰੂਰੀ ਹੈ। ਹਾਲ ਦੀ ਘੜੀ ਭਾਵੇਂ ਪਤਾ ਨੀ ਕਿ 15 ਮਹੀਨੇ ਦੇ ਸਿਆਸੀ ਸਫ਼ਰ ਤੋਂ ਬਾਅਦ ਉਹ ਪੰਜਾਬ ਦੀ ਸਿਆਸਤ ਦੇ ਵਿੱਚ ਸਰਗਰਮ ਹੋਣਗੇ ਜਾਂ ਕਿਨਾਰਾਕਸ਼ੀ ਕਰਕੇ ਦੁਬਾਰਾ ਆਪਣੇ ਅਦਾਕਾਰੀ ਦੇ ਖੇਤਰ ਦੇ ਵੱਲ ਜਾਣਗੇ। ਪਰ ਉਹਨਾਂ ਨੇ ਇੱਕ ਗੱਲ ਜਿਹੜੀ ਆ ਸਾਫ਼ ਤੇ ਸਪਸ਼ਟ ਕਰ ਦਿੱਤੀ ਹੈ ਕਿ ਆਮ ਆਦਮੀ ਪਾਰਟੀ ਦੇ ਵਿੱਚ ਹੁਣ ਉਹ ਕਦੇ ਨਹੀਂ ਵਾਪਸ ਆਉਣਗੇ। ਪਰ ਇਹ ਵੀ ਗੱਲ ਸਾਫ਼ ਤੇ ਸਪਸ਼ਟ ਹੈ ਕਿ ਆਮ ਆਦਮੀ ਪਾਰਟੀ ਦੇ ਵਿੱਚ ਜਿੰਨਾ ਵੱਡਾ ਅਹੁਦਾ ਗੁਰਪ੍ਰੀਤ ਸਿੰਘ ਘੁੱਗੀ ਬ੍ਰਾਂਚ ਨੂੰ ਮਿਲਿਆ ਸੀ, ਭਾਵੇਂ ਹੁਣ ਕਿਸੇ ਪਾਰਟੀ ਜਾ ਕੇ 10-15 ਸਾਲ ਦਾ ਸਮਾਂ ਵੀ ਬਤੀਤ ਕਰ ਲੈਣ, ਸ਼ਾਇਦ ਇਸ ਮੰਜ਼ਿਲ ਤੱਕ ਉਹਨਾਂ ਦੇ ਲਈ ਪਹੁੰਚਣਾ ਮੁਮਕਿਨ ਨਹੀਂ ਹੋਏਗਾ।
ਤੇ ਜੇ ਕਿਤੇ ਗੁਰਪ੍ਰੀਤ ਸਿੰਘ ਘੁੱਗੀ ਬ੍ਰਾਂਚ ਕਿਸੇ ਪਾਸੇ ਨੂੰ ਜਾਂਦੇ ਨੇ ਤਾਂ ਨਵਜੋਤ ਸਿੰਘ ਸਿੱਧੂ ਉਹਨਾਂ ਦੇ ਸਾਥੀ ਨੇ ਪੁਰਾਣੇ ਤੇ ਹੋ ਸਕਦਾ ਫਿਰ ਉਧਰਲੇ ਪਾਸੇ ਨੂੰ ਚੁਕਾ ਰੱਖਣ ਪਰ ਹਾਲ ਦੀ ਕੜੀ ਗੁਰਪ੍ਰੀਤ ਸਿੰਘ ਘੁੱਗੀ ਬ੍ਰਾਂਚ ਨੇ ਆਪਣੇ ਵੱਲੋਂ ਇਸ ਗੱਲ ਦਾ ਸੰਕੇਤ ਕੋਈ ਨੀ ਦਿੱਤਾ। ਇਹਦੇ ਨਾਲ ਨਾਲ ਦੋ ਚਾਰ ਬੰਦੇ ਹੋਰ ਵੀ ਨੇ ਜਿਨ੍ਹਾਂ ਦੇ ਵਿੱਚ ਅਕਾਲੀ ਦਲ ਵੱਲੋਂ ਵਿਧਾਇਕ ਰਹਿ ਚੁੱਕੇ ਜ਼ਿਲ੍ਹਾ ਪ੍ਰਧਾਨ ਰਹੇ ਉਜਾਗਰ ਸਿੰਘ ਬਡਾਲੀ ਨਾ ਪਾਰਟੀ ਨੇ ਟਿਕਟ ਦਿੱਤੀ ਪਾਰਟੀ ਦੇ ਉਮੀਦਵਾਰ ਦੀ ਵਿਰੋਧਤਾ ਕਰ ਬੈਠੇ ਪਾਰਟੀ ਨੇ ਪਾਰਟੀ ਚੋਂ ਵੀ ਸਾਰਾ ਟੱਬਰ ਚੱਕ ਕੇ ਬਾਹਰ ਮਾਰਿਆ। ਅਵਤਾਰ ਸਿੰਘ ਕਰੀਮਪੁਰੀ ਪਿਛਲੀਆਂ ਚੋਣਾਂ ਵਾਂਗ ਐਤਕੀ ਵੀ ਹਾਰ ਗਿਆ ਪਾਰਟੀ ਵੀ ਹਾਰ ਗਈ ਤੇ ਬਹੁਜਨ ਸਮਾਜ ਪਾਰਟੀ ਵਾਲਿਆਂ ਨੇ ਹੱਥ ਜੋੜ ਕੇ ਕਿਸਾਈ ਮੱਥਾ ਟੇਕਿਆ ਹਿਮਾਚਲ ਚਲੇ ਜਾਓ ਪੰਜਾਬ ਵਾਲਿਆਂ ਨੂੰ ਆਪਣੇ ਹਾਲ ਤੇ ਛੱਡ ਦਿਓ ਅਸੀਂ ਪਾਰਟੀ ਤੇ ਅਸਰ ਕਰ ਲਾਂਗੇ। ਇਹਦੇ ਨਾਲ ਨਾਲ ਜਰਨੈਲ ਸਿੰਘ ਹੋਰੀ ਚੰਗੇ ਭਲੇ ਐਮਐਲਏ ਸੀ ਦਿੱਲੀ ਦੇ ਵਿੱਚ ਪਤਾ ਨੀ ਆਪ ਵਾਲੇ ਪਤਾ ਨੀ ਪਾਰਟੀ ਨੇ ਲਿਆਂਦੇ ਪਰ ਇੱਕ ਪਾਸੇ ਤਾਂ ਆਪ ਵੀ ਹਾਰ ਗਿਆ ਬਹੁਤ ਚੰਗੀਆਂ ਵੋਟਾਂ ਦੇ ਨਾਲ ਹਾਰ ਗਿਆ ਤੇ ਦੂਜੇ ਪਾਸੇ ਦਿੱਲੀ ਦੀ ਵਿਧਾਇਕੀ ਵੀ ਜਾਂਦੀ ਰਹੀ ਕਹਿਣ ਦਾ ਭਾਵ ਤੇ ਬਹੁਤਾ ਆਉਂਦਾ ਆਉਂਦਾ ਥੋੜੇ ਤੋਂ ਵੀ ਉਹ ਜਾਂਦੇ ਰਹੇ। ਹੋਰ ਵੀ ਕਈ ਲੀਡਰ ਹੋਣਗੇ ਪਰ ਇਹ ਜਿਹਨਾਂ ਲੀਡਰਾਂ ਦਾ ਆਪਾਂ ਜ਼ਿਕਰ ਕੀਤਾ ਸੁਖਨਾ ਜੀ ਇਸ ਵੇਲੇ ਪੰਜਾਬ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਸਿਆਸੀ ਤੌਰ ਦੇ ਉੱਤੇ ਦਿੱਲੀ ਦੇ ਨਾਲ ਚੰਗੇ ਹੋਏ ਨੇ ਵੇਖਦੇ ਹਾਂ ਕਿ ਕਿਹੜਾ ਲੀਡਰ ਸਾਹ ਲੈਂਦਾ ਰਹੇਗਾ ਤੇ ਕਿਹੜਾ ਅਤੀਤ ਦਾ ਬਣੇਗਾ ਹਿੱਸਾ। ਜੀ ਕਾਂਗਰਸ ਦੇ ਲੀਡਰ ਵੀ ਹੈ ਜਿਹੜੇ ਜੀ ਉਹ ਵੀ ਦੌੜ ਲਾਉਣ ਲੱਗੇ ਹੋਏ ਆ ਜੀ ਕਿਵੇਂ ਕੋਈ ਟੂਰਨਾਮੈਂਟ ਕਰਵਾ ਰਹੇ ਆ ਕੈਪਟਨ ਅਮਰਿੰਦਰ ਸਿੰਘ ਜੀ ਟੂਰਨਾਮੈਂਟ ਤਾਂ ਚੱਲਦਾ ਰਹਿੰਦਾ ਕਾਂਗਰਸ ਪਾਰਟੀ ਦੇ ਵਿੱਚ ਕਿਉਂਕਿ ਸਰਕਾਰ ਬਣ ਗਈ ਹੈ ਹੁਣ ਤਾਂ ਕੁਆਟਰ ਫਾਈਨਲ ਸੈਮੀ ਫਾਈਨਲ ਫਾਈਨਲ ਤੇ ਉਹਦੇ ਤੋਂ ਪਹਿਲਾਂ ਪਤਾ ਨੀ ਕਿਹੜੇ ਕਿਹੜੇ ਮੈਚ ਚੱਲਣਗੇ ਪਰ ਇਸ ਵੇਲੇ ਸਿਆਸੀ ਦੌੜ ਦੇ ਵਿੱਚ ਇਹ ਗੱਲ ਬਿਲਕੁਲ ਠੀਕ ਹੈ ਕਿ ਉਲਝੇ ਹੋਏ ਨੇ ਕਾਂਗਰਸ ਪਾਰਟੀ ਦੇ ਬਹੁਤ ਸਾਰੇ ਲੀਡਰ ਪੰਜਾਬ ਇਕਾਈ ਦੇ। ਇੱਕ ਤਾਂ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਆਪਣੀ ਵਿਚਾਰਾਂ ਦੇ ਵਿੱਚ ਵਾਧਾ ਕਰਨਾ ਉਹ ਇੱਕ ਬਹੁਤ ਵੱਡਾ ਟਾਰਗੇਟ ਹੈ ਜਿਹਨੂੰ ਸਾਰੇ ਅਚੀਵ ਕਰਨਾ ਚਾਹੁੰਦੇ ਆ ਉਸ ਟੀਚੇ ਨੂੰ ਹਾਸਲ ਕਰਨਾ ਚਾਹੁੰਦੇ ਆ ਪਰ ਮੰਤਰੀ ਤਾਂ ਬਣਨੇ ਨੇ ਵੱਧ ਤੋਂ ਵੱਧ ਅੱਠ ਜਿਸ ਤਰ੍ਹਾਂ ਵੀ ਉਹਨਾਂ ਨੇ ਲਾਤਾ ਵੈਸੇ ਲੱਗਦਾ ਕਿ 6 ਬਣਾ ਕੇ ਕੰਮ ਕਰ ਲੈਣਗੇ ਦੋ ਊਠ ਦੇ ਬੁੱਲ ਵਾਂਗੂ ਲਟਕਦੇ ਰੱਖ ਲੈਣੇ ਆ। ਹੁਣ ਮੰਤਰੀ ਮੰਡਲ ਦੇ ਵਿੱਚ ਵਿਸਥਾਰ ਹੋਣਾ ਤੇ ਬਹੁਤ ਸਾਰੇ ਕਾਂਗਰਸ ਪਾਰਟੀ ਦੇ ਵਿਧਾਇਕ ਉਸ ਵਿਸਥਾਰ ਦਾ ਹਿੱਸਾ ਬਣਨ ਦੇ ਲਈ ਕੋਸ਼ਿਸ਼ ਕਰ ਰਹੇ ਆ ਕੋਈ ਦਿੱਲੀ ਤੱਕ ਪਹੁੰਚ ਕਰ ਰਿਹਾ ਜਾ ਕੇ ਆਪਣਾ ਕੋਈ ਨਾ ਕੋਈ ਲੱਭਣ ਦੀ ਕੋਸ਼ਿਸ਼ ਕਰ ਰਿਹਾ ਸੋਰਸ ਜਿਹਦੇ ਰਾਹੀਂ ਦਿੱਲੀ ਤੋਂ ਫੈਕਸ ਕਰਾ ਕੇ ਕੋਈ ਈਮੇਲ ਕਰਾ ਕੇ ਕੋਈ SMS ਕਰਾ ਕੇ ਮੰਤਰੀ ਮੰਡਲ ਦੀ ਨਵੀਂ ਸੂਚੀ ਦੇ ਵਿੱਚ ਆਪਣਾ ਨਾਮ ਸ਼ਾਮਿਲ ਕਰਵਾ ਲਿਆ। ਇਸ ਦੇ ਦੌਰਾਨ ਕਈ ਲੀਡਰ ਜਿਹੜੇ ਵਿਧਾਇਕ ਨੇ ਉਹ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਸਿੱਧੀਆਂ ਮੁਲਾਕਾਤਾਂ ਦੀ ਕੋਸ਼ਿਸ਼ ਦੇ ਵਿੱਚ ਵੀ ਲੱਗੇ ਹੋਏ ਨੇ ਤੇ ਚਾਹ ਦਾ ਕੱਪ ਪੀਂਦੇ ਪੀਂਦੇ ਇਸ ਗੱਲ ਦਾ ਅਹਿਸਾਸ ਵੀ ਕਰਾ ਰਹੇ ਕਿ ਕੈਪਟਨ ਸਾਹਿਬ ਜਦੋਂ ਸੰਕਟ ਸੀ ਤੁਹਾਡੇ ਉੱਤੇ ਅਸੀਂ ਵੇਖ ਲਓ ਆਪਣਾ ਸਿਆਸੀ ਤੌਰ ਦੇ ਉੱਤੇ ਕਰੀਅਰ ਦਾਅਵੇ ਉੱਤੇ ਲਾ ਕੇ ਤੁਹਾਡੇ ਹੱਥ ਚ ਖੜੇ ਤੇ ਕੈਪਟਨ ਸਾਹਿਬ ਵੀ ਸਾਰਿਆਂ ਨੂੰ ਹਾਂ ਚ ਸਿਰ ਮਾਰ ਦਿਆ। ਦੂਜੇ ਪਾਸੇ ਕਾਂਗਰਸ ਪਾਰਟੀ ਦੇ ਕਈ ਸੀਨੀਅਰ ਲੀਡਰ ਜਿਨ੍ਹਾਂ ਦੇ ਵਿੱਚੋਂ ਕਈਆਂ ਨੇ ਵਿਧਾਨ ਸਭਾ ਚੋਣਾਂ ਵੱਖ ਵੱਖ ਕਾਰਨਾਂ ਕਰਕੇ ਲੜੀਆਂ ਨਹੀਂ ਸੀ ਤੇ ਕਈ ਜਿਨ੍ਹਾਂ ਨੇ ਲੜੀਆਂ ਸੀ ਉਹ ਚੋਣਾਂ ਹਾਰ ਗਏ ਸੀ ਉਹ ਹੁਣ ਕਾਂਗਰਸ ਪਾਰਟੀ ਦੇ ਰਾਸ਼ਟਰੀ ਪੱਧਰ ਦੇ ਉੱਤੇ ਅਕਤੂਬਰ ਮਹੀਨੇ ਤੱਕ ਜਿਹੜਾ ਢਾਂਚਾ ਤਬਦੀਲ ਹੋਣਾ ਉਹਦੇ ਵਿੱਚ ਥਾਂ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ ਕਿ ਭਾਈ ਜੇ ਇੱਕ ਅੱਧਾ ਸਕੱਤਰੀ ਸਕੁੱਤਰੀ ਵਾਲਾ ਹਿਸਾਬ ਕਿਤਾਬ ਸਾਨੂੰ ਮਿਲ ਜਾਏ ਕਾਂਗਰਸ ਪਾਰਟੀ ਦੀ ਕੌਮੀ ਇਕਾਈ ਦੇ ਵਿੱਚ ਹੋਰ ਨੀ ਕੁਛ ਤਾਂ ਦਿੱਲੀ ਵਾਲੇ ਜਿਹੜੇ ਕਾਂਗਰਸ ਪਾਰਟੀ ਦੇ ਲੀਡਰ ਨੇ ਉਹਨਾਂ ਦੇ ਨਾਲ ਮੇੜਤਾ ਹੀ ਬਣ ਜੂ ਆਪਣੇ ਸੈਲੀ ਕਾਇਮ ਕਰ ਲਾਂਗੇ ਅੱਗੋਂ ਲੋਕ ਸਭਾ ਦੀ ਚੋਣ ਆਈ ਖੜੀ ਹੈ 2022 ਦੇ ਵਿੱਚ ਵਿਧਾਨ ਸਭਾ ਦੀ ਚੋਣ ਵੀ ਹੋਣੀ ਹੈ ਰਾਜ ਸਭਾ ਦੀ ਮੈਂਬਰੀਆਂ ਵੀ ਮਿਲਣੀ ਹੈ ਕਿਤੇ ਨਾ ਕਿਤੇ ਦਾਅ ਲੱਗ ਜੂਗਾ ਪਹਿਲਾਂ ਦਿੱਲੀ ਵਾਲੇ ਨਾਲ ਸੰਪਰਕ ਸਥਾਪਿਤ ਕਰੀਏ। ਇਹਨਾਂ ਦੇ ਵਿੱਚ ਮਹਿੰਦਰ ਸਿੰਘ ਕੇਪੀ ਵੀ ਹੈ ਜਿਹੜੇ ਆਦਮਪੁਰ ਤੋਂ ਚੋਣ ਹਾਰ ਗਏ ਸੀ ਇਹਨਾਂ ਦੇ ਵਿੱਚ ਅਵਤਾਰ ਹੈਨਰੀ ਵੀ ਨੇ ਜਿਨ੍ਹਾਂ ਦਾ ਪੁੱਤ 32,000 ਵੋਟਾਂ ਲੈ ਕੇ ਜਲੰਧਰ ਉੱਤਰੀ ਹਲਕੇ ਤੋਂ ਜਿੱਤ ਗਿਆ ਤੇ ਅਵਤਾਰ ਹੈਨਰੀ ਹੋਰਾਂ ਦੇ ਬਾਰੇ ਕਿਹਾ ਗਿਆ ਸੀ ਕਿ ਉਹਨਾਂ ਦੇ ਦੋ ਪਾਸਪੋਰਟਾਂ ਦਾ ਮੁੱਦਾ ਤੇ ਉਹਨਾਂ ਦੀ ਵੋਟ ਨਹੀਂ ਬਣ ਰਹੀ ਕੋਸ਼ਿਸ਼ ਉਹ ਵੀ ਕਰ ਰਹੇ ਆ। ਇਹਦੇ ਨਾਲ ਨਾਲ ਲਾਲ ਸਿੰਘ ਹੋਰਾਂ ਨੂੰ ਭਾਵੇਂ ਮੰਡੀ ਬੋਰਡ ਦੀ ਚੇਅਰਮੈਨੀ ਦੇ ਦਿੱਤੀ ਗਈ ਹੈ ਪਰ ਫਿਰ ਵੀ ਉਹ ਆਪਣੇ ਸਿਆਸੀ ਕਦਮੁੱਤ ਦੇ ਕਰਕੇ ਕਾਂਗਰਸ ਪਾਰਟੀ ਦੀ ਹਾਈਕਮਾਂਡ ਤੋਂ ਉਮੀਦ ਰੱਖਦੇ ਆ ਕਿ ਉਹਨਾਂ ਨੂੰ ਪਾਰਟੀ ਦੇ ਉੱਪਰੀ ਢਾਂਚੇ ਦੇ ਵਿੱਚ ਵੀ ਕੋਈ ਨਾ ਕੋਈ ਥਾਂ ਜਿਹੜੀ ਦਿੱਤੀ ਜ਼ਰੂਰ ਜਾਏਗੀ। ਹੁਣ ਇਸੇ ਤਰੀਕੇ ਬਹੁਤ ਸਾਰੇ ਜਿਹੜੇ ਕਾਂਗਰਸ ਪਾਰਟੀ ਦੇ ਲੀਡਰ ਨੇ ਜਿਹੜੇ ਗੱਲ ਬਦਲ ਕੇ ਆਏ ਸੀ ਵਿਧਾਇਕ ਬਣ ਗਏ ਹੋਰਨਾਂ ਪਾਰਟੀਆਂ ਚੋਂ ਆਏ ਕਪਤਾਨ ਨੇ ਟਿਕਟਾਂ ਦਵਾਈਆਂ ਉਹਨਾਂ ਦੀ ਕੋਸ਼ਿਸ਼ ਹੈ ਕਿ ਜੇ ਕਿਤੇ ਕੈਪਟਨ ਅਮਰਿੰਦਰ ਸਿੰਘ ਮੁੱਖ ਸੰਸਦੀ ਸਕੱਤਰਾਂ ਵਾਲਾ ਮਤਾ ਵਿਧਾਨ ਸਭਾ ਦੇ ਵਿੱਚੋਂ ਪਾਸ ਕਰਾ ਲੈਣ ਤਾਂ ਸਾਨੂੰ ਐਤਕੀ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਮੁੱਖ ਸੰਸਦੀ ਸਕੱਤਰ ਬਣ ਕੇ ਕੰਮ ਕਰਨ ਦਾ ਮੌਕਾ ਮਿਲੇ ਅਗਲੀ ਵਾਰੀ ਫਿਰ ਕੈਬਨਿਟ ਮੰਤਰੀ ਬਣਨ ਦਾ ਦਾਅਵਾ ਪੇਸ਼ ਕਰ ਦਿਆਂਗੇ। ਇਸੇ ਤਰ੍ਹਾਂ ਕਾਂਗਰਸ ਪਾਰਟੀ ਦੇ ਕਈ ਵਿਧਾਇਕ ਜਿਹੜੇ ਪਹਿਲੀ ਵਾਰ ਵਿਧਾਇਕ ਬਣੇ ਨੇ ਉਹਨਾਂ ਦੀ ਵੀ ਕੋਸ਼ਿਸ਼ ਹੈ ਕਿ ਆਪਾਂ ਰਾਹੁਲ ਗਾਂਧੀ ਦੇ ਰਾਹੀਂ ਜਾਂ ਕਿਸੇ ਵੀ ਢੰਗ ਤਰੀਕੇ ਕੋਈ ਐਸਾ ਪਪਲੂ ਫਿੱਟ ਕਰੀਏ ਕਿ ਸਾਡਾ ਦਾਅ ਵੀ ਜਿਹੜਾ ਮੁੱਖ ਸੰਸਦੀ ਸਕੱਤਰ ਬਣਨ ਲੱਗ ਗਿਆ ਤਨਖਾਹ ਭੱਤੇ ਵਧਣ ਨਾ ਵਧਣ ਪਰ ਸਿਆਸੀ ਤੌਰ ਤੇ ਰੈਂਕ ਤਾਂ ਉੱਚਾ ਹੋ ਜੂ ਨਾ। ਇਹਦੇ ਨਾਲ ਨਾਲ ਪਤਾ ਇਹ ਵੀ ਲੱਗਿਆ ਕਿ ਆਲ ਇੰਡੀਆ ਯੂਥ ਕਾਂਗਰਸ ਦੇ ਜਿਹੜੇ ਪ੍ਰਧਾਨ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਗਿੱਦੜਵਾਹਾ ਤੋਂ ਲਗਾਤਾਰ ਦੂਸਰੀ ਵਾਰ ਵਿਧਾਇਕ ਬਣੇ ਨੇ। ਅਮਰਿੰਦਰ ਸਿੰਘ ਰਾਜਾ ਵੜਿੰਗ ਆਲ ਇੰਡੀਆ ਯੂਥ ਕਾਂਗਰਸ ਦੀ ਪ੍ਰਧਾਨਗੀ ਛੱਡ ਕੇ ਪੰਜਾਬ ਦੇ ਵਿੱਚ ਕੈਬਨਿਟ ਮੰਤਰੀ ਬਣਨਾ ਚਾਹੁੰਦੇ ਆ ਤੇ ਇਸੇ ਕਰਕੇ ਉਹਨਾਂ ਨੇ ਆਪਣੀ ਗੱਲ ਰਾਹੁਲ ਗਾਂਧੀ ਹੋਰਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਵੀ ਕੀਤੀ ਹੈ। ਦੂਜੇ ਪਾਸੇ ਇਹ ਵੀ ਪਤਾ ਲੱਗਿਆ ਕਿ ਰਾਹੁਲ ਗਾਂਧੀ ਹੋਰੀ ਚਾਹੁੰਦੇ ਆ ਕਿ ਜੇ ਅਕਤੂਬਰ ਦੇ ਵਿੱਚ ਮੇਰਾ ਰਾਸ਼ਟਰੀ ਪੱਧਰ ਦੇ ਉੱਤੇ ਪ੍ਰਧਾਨ ਬਣਨ ਦਾ ਰਸਤਾ ਸਾਫ਼ ਹੁੰਦਾ ਉਸ ਵੇਲੇ ਫਿਰ ਆਪਾਂ ਮਹਿਲਾ ਵਿੰਗ
पर राजा वड़िंग होरां नूं पता है कि जे तां जून दे पहले हफ्ते तक तब्दीली होगी, मंत्री बन गया नहीं तां पंज साल फिर सुते कटने पैणगे। ते दूसरे पासे अमरिंदर सिंह राजा वड़िंग दीआं कोशिशां नूं दूर पैंदा कि नहीं पैंदा? सुखलैर जी, इहदे उत्ते कांग्रेस पार्टी दे तीन नौजवान विधायकां दी किस्मत भी टिकी हुई है, क्योंकि एक तां कुलजीत सिंह नागरा ने, दूजे संगरूर वाले विजेंद्र सिंगला, तीसरे जिहड़े ने ਉਹ ਬੇਅੰਤ ਸਿੰਘ ਹੋਰਾਂ ਦੇ ਪਰਿਵਾਰ ਦੇ ਵਿੱਚੋਂ ਨੇ, ਗੁਰਕੀਰਤ ਚੋਟਲੀ। ਇਹ ਤਿੰਨੋਂ ਵਿਧਾਇਕ ਇਸ ਗੱਲ ਦੇ ਵੱਲ ਨਜ਼ਰ ਟਿਕਾ ਕੇ ਬੈਠੇ ਆ ਕਿ ਜੇ ਤਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਉਧਰਲੇ ਪਾਸੋਂ ਦਿੱਲੀਓਂ ਛੁਟਕਾਰਾ ਕਰਾ ਕੇ ਪੰਜਾਬ ਦੇ ਵਿੱਚ ਆ ਕੇ ਵਜ਼ੀਰ ਬਣ ਗਏ, ਫਿਰ ਤਾਂ ਨੀ ਸਾਡਾ ਨੰਬਰ ਲੱਗਣਾ। ਪਰ ਜੇ ਕਿਤੇ ਰਾਹੁਲ ਗਾਂਧੀ ਹੋਰਾਂ ਨੇ ਉਹਨਾਂ ਨੂੰ ਕਹਿਤਾ ਕਿ ਛੱਡ ਵਜ਼ੀਰ ਵਜ਼ੂਰੀ ਪਾ, ਨਾਲ ਹੀ ਕੰਮ ਕਰ, ਇੱਧਰ ਹੀ ਠੀਕ ਆ, ਆਪਾਂ ਚੰਗੇ ਤਰੀਕੇ ਕਾਂਗਰਸ ਤਕੜੀ ਕਰੀਏ, 2019 ਦੇ ਵਿੱਚ ਸਰਕਾਰ ਬਣਾਉਣੀ ਹੈ, ਫਿਰ ਇਹਨਾਂ ਤਿੰਨਾਂ ਨੂੰ ਪੂਰੀ ਆਸ ਹੈ ਕਿ ਭਾਈ ਅਸੀਂ ਮੰਤਰੀ ਬਣ ਜਾਂਗੇ ਯੂਥ ਦੇ ਕੋਟੇ ਦੇ ਵਿੱਚੋਂ। ਵਿਜੇਂਦਰ ਸਿੰਗਲਾ ਪਹਿਲੀ ਵਾਰੀ ਵਿਧਾਇਕ ਬਣੇ ਨੇ ਪਰ ਮੈਂਬਰ ਪਾਰਲੀਮੈਂਟ ਰਹਿ ਚੁੱਕਿਆ ਤੇ ਰਾਹੁਲ ਗਾਂਧੀ ਦੀ ਗੁੱਡਬੁੱਕ ਦੇ ਵਿੱਚ ਨੇ, ਇਹਨਾਂ ਨੂੰ ਉੱਥੋਂ ਆਸ ਹੈ। ਕੁਲਜੀਤ ਸਿੰਘ ਨਾਗਰਾ ਨੂੰ ਲੱਗਦਾ ਕਿ ਮੈਂ ਕਈ ਵਾਰ ਜਿੱਤ ਚੁੱਕਿਆ, ਮੈਂ ਵਿਦਿਆਰਥੀ ਸਿਆਸਤ ਦੇ ਵਿੱਚ ਉੱਪਰ ਉੱਠਿਆ, ਮੈਂ ਕੈਪਟਨ ਅਮਰਿੰਦਰ ਸਿੰਘ ਦਾ ਸਾਥ ਬਹੁਤ ਦਿੱਤਾ, ਵਿਜੇਂਦਰ ਸਿੰਗਲਾ ਦੇ ਨਾਲ ਉਹਨਾਂ ਦੇ ਵੱਧ ਨੇੜੇ ਆ, ਇਸ ਕਰਕੇ ਨੰਬਰ ਵਿਜੇਂਦਰ ਸਿੰਗਲਾ ਤੋਂ ਪਹਿਲਾਂ ਤਾਂ ਮੇਰਾ ਲੱਗ ਜੂਗਾ ਜੇ ਅਮਰਿੰਦਰ ਰਾਜਾ ਵੜਿੰਗ ਲਾਈਨ ਦੇ ਵਿੱਚ ਨਾ ਹੋਏ। ਤੀਸਰੇ ਪਾਸੇ ਜਿਹੜੇ ਨੇ ਗੁਰਕੀਰਤ ਕੋਟਲੀ, ਉਹਨਾਂ ਨੂੰ ਲੱਗਦਾ ਕਿ ਅਸੀਂ ਬੇਅੰਤ ਸਿੰਘ ਪਰਿਵਾਰ ਦੇ ਨਾਲ ਸੰਬੰਧਿਤ ਹਾਂ, ਇਸ ਕਰਕੇ ਇੱਕ ਮੰਤਰੀ ਦੇ ਅਹੁਦੇ ਦਾ ਕੋਟਾ ਤਾਂ ਸਾਡਾ ਬਣਦਾ, ਤੇ ਦਿੱਲੀ ਦੇ ਵਿੱਚ ਚੱਕਰ ਉਹਨਾਂ ਨੇ ਵੀ ਲਾਉਣੇ ਸ਼ੁਰੂ ਕਰਤੇ। ਤੇ ਵੇਖਦੇ ਹਾਂ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ, ਗੁਰਕੀਰਤ ਕੋਟਲੀ, ਕੁਲਜੀਤ ਸਿੰਘ ਨਾਗਰਾ ਤੇ ਵਿਜੇਂਦਰ ਸਿੰਗਲਾ, ਕਾਂਗਰਸ ਪਾਰਟੀ ਦੇ ਇਹਨਾਂ ਚਾਰ ਵਿਧਾਇਕਾਂ ਦੇ ਵਿਚਾਲੇ ਕੈਬਨਿਟ ਮੰਤਰੀ ਬਣਨ ਦੀ ਜਿਹੜੀ ਦੌੜ ਲੱਗੀ ਹੋਈ ਹੈ, ਉਹਦੇ ਵਿੱਚੋਂ ਜੇਤੂ ਕਿਹੜਾ ਰਹਿੰਦਾ? ਗੱਲ ਇੱਥੇ ਖਤਮ ਨਹੀਂ ਹੁੰਦੀ। ਹੁਣ ਕਈ ਜਿਹੜੇ ਕਾਂਗਰਸ ਪਾਰਟੀ ਦੇ ਲੀਡਰ ਨੇ, ਉਹਨਾਂ ਨੂੰ ਹੋਰ ਕੋਈ ਆਸ ਬਾਕੀ ਨਹੀਂ, ਤਾਂ ਉਹਨਾਂ ਨੇ ਸੁਨੀਲ ਜਾਖੜ ਦਾ ਜਾ ਕੇ ਦਰਖੜ ਪਾਉਣਾ ਸ਼ੁਰੂ ਕਰਤਾ, ਘਰ ਦੀਆਂ ਘੰਟੀਆਂ ਵਜਾਉਣੀਆਂ ਸ਼ੁਰੂ ਕਰਤੀਆਂ। ਉਹ ਇਸ ਕਰਕੇ ਦਰਖੜ ਕਰ ਰਹੇ ਨੇ ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਹੁਣ ਕਈ ਜਿਹੜੇ ਬੰਦੇ ਨੇ, ਜ਼ਿਲ੍ਹਾ ਪ੍ਰਧਾਨ ਸੀ, ਉਹ ਜਾਂ ਤਾਂ ਕਾਂਗਰਸ ਪਾਰਟੀ ਦੀ ਟਿਕਟ ਲੈ ਕੇ ਚੋਣ ਹਾਰ ਗਏ ਜਾਂ ਫਿਰ ਉਹ ਟਿਕਟ ਲੈ ਕੇ ਜਿੱਤ ਗਏ। ਪ੍ਰਧਾਨਗੀ ਉਹਨਾਂ ਨੂੰ ਲੱਗਦੀ ਹੈ ਕਿ ਖਾਲੀ ਹੋਣੀ ਹੈ ਤੇ ਹੋਰ ਨੀ ਕੁਛ, ਤਾਂ ਘੱਟੋ ਘੱਟ ਜ਼ਿਲ੍ਹੇ ਦੀ ਪ੍ਰਧਾਨਗੀ ਮਿਲ ਜਾਏ, ਆਪਾਂ ਜ਼ਿਲ੍ਹੇ ਦੇ ਵਿੱਚ ਤਾਂ ਆਪਣਾ ਆਚਰ ਸੂਕ ਬਣਾਉਣ ਵਾਲੇ ਬਣੀਏ ਤੇ ਕੱਲ੍ਹ ਫਿਰ ਟਿਕਟਾਂ ਲੈਣ ਦੇ ਲਈ ਮੂੰਹ ਮਾਰਾਂਗੇ। ਸੋ ਦੇਖਦੇ ਹਾਂ ਕਿ ਕਾਂਗਰਸ ਪਾਰਟੀ ਦੇ ਅੰਦਰ ਜਿਹੜੀਆਂ ਸਿਆਸੀ ਤੌਰ ਤੇ ਦੌੜਾਂ ਲੱਗੀਆਂ ਹੋਈਆਂ ਨੇ, ਉਹਦੇ ਵਿੱਚ ਕਿਹੜਾ ਖਿਡਾਰੀ ਰਹਿੰਦਾ ਜੇਤੂ ਤੇ ਕਿਹਨੂੰ ਅਜੇ ਤੱਕ ਵੀ ਹਾਰ ਮਿਲਦੀ ਹੈ? ਜੀ, ਦਲਿਤ ਵਿਦਿਆਰਥੀਆਂ ਦੇ ਸਾਹਮਣੇ ਕੋਈ ਵੱਡੀ ਚੁਣੌਤੀ ਖੜੀ ਹੋ ਰਹੀ ਹੈ ਜੀ? ਸੁਖਲੈਰ ਜੀ, ਪੰਜਾਬ ਦੇ ਵਿੱਚ ਵੈਸੇ ਤਾਂ ਹਰ ਵਰਗ ਦਾ ਜਿਹੜਾ ਵਿਦਿਆਰਥੀ ਹੈ ਉਹ ਚੁਣੌਤੀਆਂ ਦੇ ਨਾਲ ਦੋ ਹੱਥ ਕਰ ਰਿਹਾ ਲਗਾਤਾਰ, 7 ਦਿਨ 24 ਘੰਟੇ ਤੇ 12 ਮਹੀਨੇ। ਕਦੇ ਸਿੱਖਿਆ ਦੇ ਪੱਧਰ ਦੀ ਸਮੱਸਿਆ, ਕਦੇ ਅਧਿਆਪਕਾਂ ਦੀਆਂ ਖਾਲੀ ਅਸਾਮੀਆਂ ਦੀ ਸਮੱਸਿਆ, ਕਦੇ ਆਰਥਿਕ ਸੰਕਟ ਦੀ ਸਮੱਸਿਆ, ਕਦੇ ਪੇਪਰ ਲੀਕ ਹੋਣ ਦੀ ਸਮੱਸਿਆ, ਕਦੇ ਪੇਪਰਾਂ ਦੇ ਵਿੱਚੋਂ ਪਾਸ ਹੋ ਕੇ ਅੱਗੇ ਬੇਰੁਜ਼ਗਾਰੀ ਦੀ ਸਮੱਸਿਆ, 100 ਸਮੱਸਿਆਵਾਂ ਨੇ, ਹਰ ਇੱਕ ਬੋਝ ਥੱਲੇ ਹੈ। ਪਰ ਇਹ ਜਿਹੜੀ ਅੱਜ ਆਪਾਂ ਦਲਿਤ ਵਿਦਿਆਰਥੀਆਂ ਦੀ ਵਿਸ਼ੇਸ਼ ਤੌਰ ਤੇ ਗੱਲ ਕਰਨੀ ਹੈ, ਉਹਦੇ ਵਿੱਚ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਦਾ ਚਰਚਾ ਹੋ। ਇਹ ਉਹ ਸਕੀਮ ਹੈ ਜਿਹਦੇ ਰਾਹੀਂ ਭਾਰਤ ਸਰਕਾਰ ਸੂਬਾ ਸਰਕਾਰਾਂ ਦੇ ਥੋੜੇ ਜਿਹੇ ਸਹਿਯੋਗ ਦੇ ਨਾਲ 10ਵੀਂ ਜਮਾਤ ਤੋਂ ਬਾਅਦ ਕੋਈ ਵੀ ਦਲਿਤ ਵਿਦਿਆਰਥੀ ਭਾਵੇਂ ਨਿੱਜੀ ਕਾਲਜ ਯੂਨੀਵਰਸਿਟੀ ਦੇ ਵਿੱਚ ਪੜ੍ਹੇ ਤੇ ਭਾਵੇਂ ਸਰਕਾਰੀ ਕਾਲਜ ਜਾਂ ਯੂਨੀਵਰਸਿਟੀ ਦੇ ਵਿੱਚ, ਉਹਦੀ ਫੀਸ ਦਾ ਸਾਰਾ ਖਰਚਾ ਆਪ ਆਪਣੇ ਕੋਲ ਦਿੰਦੇ ਆ ਕਿ ਭਾਈ ਤੁਸੀਂ ਬਸ ਪੜ੍ਹਨਾ, ਪੜ੍ਹਨ ਵੱਲ ਧਿਆਨ ਰੱਖਣਾ, ਆਰਥਿਕ ਔਕੜ ਦਾ ਸਾਹਮਣਾ ਨਹੀਂ ਤੁਹਾਨੂੰ ਕਰਨ ਦਿੰਦੇ। ਪਰ ਪਿਛਲੇ ਸਮੇਂ ਦੇ ਵਿੱਚ ਜਦੋਂ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀ, ਪੰਜਾਬ ਸੂਬੇ ਦੇ ਵਿੱਚ ਠੋਕ ਵਜਾ ਕੇ ਰੌਲਾ ਪਿਆ ਕਿ ਬਹੁਤੇ ਕਾਲਜਾਂ ਨੇ ਉਹ ਜਿਹੜੀ ਸਕੀਮ ਹੈ ਪੂਰੀ ਤਰੀਕੇ ਨਾਲ ਲਾਗੂ ਨਹੀਂ ਕੀਤੀ। ਕਈ ਵਿਦਿਆਰਥੀਆਂ ਤੋਂ ਪੈਸੇ ਲੈ ਲਏ, ਕਾਲਜਾਂ ਦੇ ਖਾਤੇ ਦੇ ਵਿੱਚ ਸਰਕਾਰ ਦੇ ਵੀ ਪੈਸੇ ਆ ਗਏ, ਇੱਕ ਪਾਸੇ ਸਰਕਾਰ ਦੇ ਪੈਸੇ ਵੀ ਖਾ ਪੀ ਲਏ, ਦੂਜੇ ਪਾਸੇ ਵਿਦਿਆਰਥੀਆਂ ਤੋਂ ਫੀਸਾਂ ਵੀ ਲੈ ਲਈਆਂ, ਨਾਲੇ ਚੋਪੜੀਆਂ ਤੇ ਨਾਲੇ ਦੋ ਦੋ ਪੰਜਾਬ ਦੇ ਬਹੁਤੇ ਕਾਲਜਾਂ ਦੇ ਹਿੱਸੇ ਆ ਗਿਆ ਸੀ ਕੰਮ। ਉਹਦੇ ਤੋਂ ਬਾਅਦ ਜਾਂਚ ਵੀ ਚੱਲੀ, ਇੱਥੋਂ ਤੱਕ ਵੀ ਗੱਲਾਂ ਚੱਲੀਆਂ ਸੀ ਕਿ ਜਦੋਂ ਕਾਲਜ ਦੇ ਖਾਤੇ ਦੇ ਵਿੱਚ ਪੈਸੇ ਆਉਂਦੇ ਸੀ ਤੇ ਕਾਲਜ ਨੇ ਅੱਗੇ ਫਿਰ ਵਿਦਿਆਰਥੀ ਦੇ ਖਾਤੇ ਚ ਟ੍ਰਾਂਸਫਰ ਕਰਨੇ ਸੀ, ਵਿਦਿਆਰਥੀਆਂ ਤੋਂ ਐਡਮਿਸ਼ਨ ਲੈਣ ਦੇ ਸਮੇਂ ਖਾਲੀ ਚੈੱਕ ਦੇ ਉੱਤੇ ਦਸਤਖਤ ਕਰਵਾ ਲਏ ਜਾਂਦੇ ਸੀ, ਆਪਣੇ ਖਾਤੇ ਦੇ ਵਿੱਚੋਂ ਪੈਸੇ ਵਿਦਿਆਰਥੀ ਦੇ ਬੈਂਕ ਖਾਤੇ ਚ ਟ੍ਰਾਂਸਫਰ ਕਰਕੇ ਉਸ ਚੈੱਕ ਦੇ ਰਾਹੀਂ ਉਹ ਪੈਸੇ ਵਾਪਸ ਕਢਵਾ ਲੈਣੇ। ਬਹੁਤ ਵੱਡੀ ਪੱਧਰ ਤੇ ਫਰਜ਼ੀਵਾੜਾ ਚੱਲਿਆ। ਇਹਦੇ ਨਾਲ ਨਾਲ ਇੱਥੋਂ ਤੱਕ ਵੀ ਗੱਲਾਂ ਬਾਤਾਂ ਚੱਲੀਆਂ ਕਿ ਬਹੁਤ ਸਾਰੇ ਕਾਲਜ ਜਿਹੜੇ ਸੀ ਉਹ ਸੱਤਾਧਾਰੀ ਤੇ ਵਿਰੋਧੀ ਧਿਰ ਦੇ ਲੀਡਰਾਂ ਦੇ ਵੀ ਸੀ। ਉਹਨਾਂ ਕਾਲਜਾਂ ਦੇ ਬਾਰੇ ਵੀ ਪਤਾ ਲੱਗਾ ਕਿ ਪ੍ਰਬੰਧਕਾਂ ਨੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਦੇ ਪੈਸੇ ਰੱਜ ਕੇ ਖਾਧੇ। ਹੁਣ ਹਾਲਾਤ ਇਹ ਹੋਏ ਪਏ ਆ ਕਿ ਕੇਂਦਰ ਸਰਕਾਰ ਨੇ ਪੰਜਾਬ ਦੇ ਵਿੱਚ ਇਹਨਾਂ ਗੜਬੜੀਆਂ ਦੇ ਕਰਕੇ ਪੈਸੇ ਭੇਜਣੇ ਬੰਦ ਕਰ ਦਿੱਤੇ। ਹਾਲਾਂਕਿ ਵਿਜੇ ਸਾਂਪਲਾ ਸਾਡੇ ਪੰਜਾਬ ਦੇ MP ਨੇ, ਭਾਰਤੀ ਜਨਤਾ ਪਾਰਟੀ ਵੱਲੋਂ ਹੁਸ਼ਿਆਰਪੁਰ ਲੋਕ ਸਭਾ ਹਲਕੇ ਦੀ ਪ੍ਰਤੀਨਿਧਤਾ ਕਰਦੇ ਆ, ਉਹ ਇਸ ਵਿਭਾਗ ਦੇ ਮੰਤਰੀ ਵੀ ਨੇ ਭਾਵੇਂ ਰਾਜ ਮੰਤਰੀ ਨੇ, ਪਰ ਫਿਰ ਵੀ ਪੰਜਾਬ ਦੇ ਵਿੱਚ ਨਾ ਤਾਂ ਕੇਂਦਰ ਸਰਕਾਰ ਵੱਲੋਂ ਇਸ ਲਈ ਪੂਰਾ ਪੈਸਾ ਆ ਰਿਹਾ, ਨਾ ਪੰਜਾਬ ਸਰਕਾਰ ਆਪਣੇ ਹਿੱਸੇ ਦਾ ਪੂਰਾ ਪੈਸਾ ਪਾ ਰਹੀ ਹੈ,
ਇਸੇ ਗੱਲ ਤੋਂ ਖਫਾ ਹੋ ਕੇ ਪੰਜਾਬ ਦੇ ਜਿਹੜੇ ਪ੍ਰਾਈਵੇਟ ਕਾਲਜ ਨੇ ਉਹਨਾਂ ਦੇ ਪ੍ਰਬੰਧਕਾਂ ਨੇ ਆਪਣੀ ਜਥੇਬੰਦੀ ਦੀ ਚੰਡੀਗੜ੍ਹ ਦੇ ਵਿੱਚ ਮੀਟਿੰਗ ਬੁਲਾਈ ਤੇ ਫੈਸਲਾ ਕਰ ਲਿਆ ਕਿ ਹੁਣ ਜਿਹੜੇ ਅਸੀਂ ਨਵੇਂ ਦਾਖਲੇ ਕਰਨੇ ਆ ਕਿਸੇ ਵੀ ਵਿਦਿਆਰਥੀ ਨੂੰ ਬਿਨਾਂ ਫੀਸ ਲਈ ਦਾਖਲ ਨਹੀਂ ਕਰਨਾ, ਅਸੀਂ ਫੀਸ ਸਾਰਿਆਂ ਤੋਂ ਲੈਣੀ ਹੈ। ਕੱਲ ਨੂੰ ਸਰਕਾਰਾਂ ਪੈਸੇ ਭੇਜ ਦੇਣਗੀਆਂ, ਸਾਡਾ ਅਗਲਾ ਪਿਛਲਾ ਹਿਸਾਬ ਕਰ ਦੇਣਗੇ ਤਾਂ ਠੀਕ ਹੈ, ਨਹੀਂ ਤਾਂ ਅਸੀਂ ਠੋਕ ਵਜਾ ਕੇ ਕਹਿੰਦੇ ਹਾਂ ਕਿ ਅਸੀਂ ਕਿਸੇ ਵਿਦਿਆਰਥੀ ਨੂੰ ਭਾਵੇਂ ਉਹ ਕਿਸੇ ਵੀ ਕੈਟਾਗਰੀ ਦਾ ਬਿਨਾਂ ਫੀਸ ਲੈਣ ਦਾਖਲ ਕਰਾਂਗੇ ਨਹੀਂ, ਪੜ੍ਹਨ ਨਹੀਂ ਦਿਆਂਗੇ। ਹੁਣ ਹਾਲਾਤ ਇਹ ਨੇ, ਇੱਕ ਪਾਸੇ ਪੰਜਾਬ ਦੇ ਗੁਆਂਢੀ ਸੂਬੇ ਨੇ ਹਰਿਆਣਾ, ਹਿਮਾਚਲ ਤੇ ਦੂਰ ਦਾ ਸੂਬਾ ਬਿਹਾਰ। ਸੁਖਨੈਰ ਜੀ, ਇਹਨਾਂ ਤਿੰਨਾਂ ਸੂਬਿਆਂ ਨੇ ਇਸ ਸਾਲ ਦੇ ਜਿਹੜਾ ਆਉਣ ਵਾਲੇ ਸਮੇਂ ਚ ਸ਼ੁਰੂ ਹੋਣਾ ਵਿਦਿਅਕ ਵਰ੍ਹਾ, ਉਹਦੇ ਪੈਸੇ ਵੀ ਕਾਲਜਾਂ ਨੂੰ ਪ੍ਰਦਾਨ ਕਰਤੇ ਕਿ ਭਾਈ ਇੰਨੇ ਵਿਦਿਆਰਥੀ ਦਾਖਲ ਹੋਏ ਆ, ਉਹਨਾਂ ਦੇ ਪੈਸੇ ਕਿਸੇ ਤੋਂ ਫੀਸ ਨਾ ਲੈ ਲਿਓ। ਪਰ ਪੰਜਾਬ ਦੇ ਹਾਲ ਬਹੁਤ ਮਾੜੇ, ਅਸੀਂ ਇਸ ਸਾਲ ਦੇ ਪੈਸੇ ਤਾਂ ਵਿਦਿਆਰਥੀਆਂ ਨੂੰ ਕੀ ਦੇਣੇ ਆ। 2015-16 ਦਾ ਜਿਹੜਾ ਵਰ੍ਹਾ 440 ਕਰੋੜ ਰੁਪਈਏ ਉਦੋਂ ਦਾ ਬਕਾਇਆ ਖੜਾ, 2016-17 ਦਾ ਵਰ੍ਹਾ ਜਿਹੜਾ ਵਿਦਿਅਕ ਵਰ੍ਹਾ ਹੁਣੇ ਖਤਮ ਹੋਇਆ 780 ਕਰੋੜ ਰੁਪਈਆ ਉਦੋਂ ਦਾ ਬਕਾਇਆ ਖੜਾ। ਹਾਲਾਂਕਿ ਇਹਦੇ ਵਿੱਚੋਂ ਬਹੁਤੇ ਪੈਸੇ ਕੇਂਦਰ ਸਰਕਾਰ ਨੇ ਦੇਣੇ ਆ, ਪੰਜਾਬ ਸਰਕਾਰ ਨੇ ਕੇਵਲ 60 ਕਰੋੜ ਰੁਪਈਏ ਦੇਣੇ ਆ। ਪਰ ਜੇ ਕੇਂਦਰ ਸਰਕਾਰ ਨੇ ਵਿੱਤੀ ਗੜਬੜੀਆਂ ਦਾ ਹਵਾਲਾ ਦੇ ਕੇ ਪੰਜਾਬ ਨੂੰ ਹਾਲ ਦੀ ਘੜੀ ਪੈਸੇ ਦੇਣ ਤੋਂ ਨਾ ਕਰ ਦਿੱਤੀ ਤਾਂ ਦੋ ਤਰ੍ਹਾਂ ਦੀਆਂ ਸਮੱਸਿਆਵਾਂ ਸੁਖਨੈਰ ਜੀ ਸਾਹਮਣੇ ਆਉਣਗੀਆਂ ਦਲਿਤ ਵਿਦਿਆਰਥੀਆਂ ਦੇ ਸਾਹਮਣੇ। ਇੱਕ ਤਾਂ ਉਹ ਵਿਦਿਆਰਥੀ ਬਚ ਜਾਣਗੇ ਜਿਨ੍ਹਾਂ ਦੇ ਘਰ ਦੇ ਫਰਦੇ ਪੁੱਜਦੇ ਨੇ, ਉਹ 25-40-50 ਹਜ਼ਾਰ ਰੁਪਇਆ ਫੀਸ ਸਾਲ ਦੀ ਦੇ ਦੇਣਗੇ। ਪਰ ਬਹੁਤ ਸਾਰੇ ਲੋਕ ਅਜੇ ਵੀ ਐਸੇ ਨੇ ਜਿਹੜੇ ਦਿਹਾੜੀ ਗੱਪਾਂ ਕਰਦੇ, ਪਰਿਵਾਰ ਦੋ ਦੋ ਤਿੰਨ ਚਾਰ ਬੱਚੇ ਨੇ, ਦਵਾਦਾਰੀ ਦਾ ਕੰਮ ਅਸੀਂ ਚੱਲਦਾ, ਰੋਟੀ ਪਾਣੀ ਦਾ ਅਸੀਂ ਚੱਲਦਾ, ਵਿਦਿਆਰਥੀਆਂ ਨੂੰ ਪੜ੍ਹਾਉਣ ਦੇ ਲਈ ਪੈਸਾ ਤੇ ਨਾ ਕਿੱਥੇ। ਇਸ ਕਰਕੇ ਕੁਝ ਇੱਕ ਵਿਦਿਆਰਥੀ ਜਿਹੜੇ ਇਸ ਸਕੀਮ ਦੇ ਆਸਰੇ ਐਤਕੀ 10ਵੀਂ ਤੋਂ ਅੱਗੇ ਪੜ੍ਹਾਈ ਕਰਨ ਦਾ ਮਨ ਬਣਾਈ ਬੈਠੇ ਸੀ, ਉਹਨਾਂ ਦੀ ਪੜ੍ਹਾਈ ਦਾ ਬੂਟਾ ਲੱਗਣ ਤੋਂ ਪਹਿਲੇ ਸੁੱਕ ਸਕਦਾ। ਦੂਸਰੇ ਪਾਸੇ ਕਈ ਦਲਿਤ ਭਾਈਚਾਰੇ ਦੇ ਨਾਲ ਸੰਬੰਧਿਤ ਵਿਦਿਆਰਥੀ ਐਸੇ ਵੀ ਨੇ ਜਿਨ੍ਹਾਂ ਨੇ ਇਸ ਸਕੀਮ ਦੇ ਆਸਰੇ 10ਵੀਂ ਤੋਂ ਬਾਅਦ ਡਿਗਰੀਆਂ ਲੈਣ ਲਈ ਪੜ੍ਹਾਈ ਤਾਂ ਸ਼ੁਰੂ ਕਰਤੀ, ਕੰਮ ਅੱਧ ਵਿਚਾਲੇ ਵੀ ਪਹੁੰਚ ਗਿਆ, 2 ਸਾਲ ਲਾ ਲਿਆ, 2 ਸਾਲ ਰਹਿ ਗਏ। ਪਰ ਜੇ ਉਹਨਾਂ ਨੂੰ ਇਸ ਵਰੇ ਤੋਂ ਇਸ ਸਕੀਮ ਦੇ ਪੈਸੇ ਵੇਲੇ ਪਰ ਨਾ ਮਿਲੇ ਤਾਂ ਹੋ ਸਕਦਾ ਕਿ ਉਹਨਾਂ ਦੀ ਪੜ੍ਹਾਈ ਦਾ ਬੂਟਾ ਵੀ ਅੱਧ ਵਿਚਾਲੇ ਜਿਹੜਾ ਉਹ ਸੁੱਕ ਸੜ ਜਾਏ। ਬਿਲਕੁਲ ਉਸੇ ਤਰੀਕੇ ਜਿਵੇਂ ਕਿਸਾਨ ਕਈ ਵਾਰੀ ਕਣਕ ਜਾਂ ਝੋਨਾ ਵੱਢ ਕੇ ਉਹ ਬਾਅਦ ਵਿੱਚ ਖੇਤ ਨੂੰ ਅੱਗ ਲਾ ਦਿੰਦੇ ਆ ਤੇ ਜਿਹੜੇ ਮਿੱਤਰ ਕੀੜੇ ਹੁੰਦੇ ਉਹ ਵੀ ਉੱਤੇ ਸੜ ਜਾਂਦੇ ਆ। ਜੇ ਤਾਂ ਪੰਜਾਬ ਦੀ ਸਰਕਾਰ ਤੇ ਕੇਂਦਰ ਸਰਕਾਰ ਨੇ ਕੋਈ ਨਵਾਂ ਫਾਰਮੂਲਾ ਲਾਗੂ ਕਰਕੇ ਜਿਹਦੇ ਨਾਲ ਪੈਸਿਆਂ ਦੇ ਵਿੱਚ ਗੜਬੜੀ ਨਾ ਹੋਵੇ ਤੇ ਜਿਨ੍ਹਾਂ ਕਾਲਜਾਂ ਨੇ ਗੜਬੜੀ ਕੀਤੀ ਹੈ ਉਹਨਾਂ ਦੇ ਉੱਤੇ ਸਖਤੀ ਕਰਕੇ ਕੋਈ ਐਸਾ ਢੰਗ ਤਰੀਕਾ ਨਾ ਲੱਭਿਆ ਜਿਹਦੇ ਨਾਲ ਵਿਦਿਆਰਥੀ ਪਰੇਸ਼ਾਨ ਨਾ ਹੋਣ, ਤੇ ਫਿਰ ਹੋ ਸਕਦਾ ਕਿ ਪੰਜਾਬ ਦੇ ਦਲਿਤ ਭਾਈਚਾਰੇ ਨਾਲ ਸੰਬੰਧਿਤ ਜਿਹੜੇ ਲੱਖਾਂ ਵਿਦਿਆਰਥੀ ਨੇ ਕਿਸੇ ਜਥੇਬੰਦੀ ਦੇ ਹੇਠ ਬੈਨਰ ਹੇਠ ਆ ਕੇ ਉਹ ਸੜਕਾਂ ਤੇ ਵੀ ਉਤਰ ਸਕਦੇ ਆ। ਪਰ ਸਭ ਤੋਂ ਜਿਹੜੀ ਖਤਰਨਾਕ ਗੱਲ ਹੋਣੀ ਹੈ, ਸੁਖਨੈਰ ਜੀ, ਕਈ ਐਸੇ ਲੀਡਰ ਵੀ ਨੇ ਜਿਹੜੇ ਉਡੀਕਦੇ ਆ ਕਿ ਕੋਈ ਬੰਦਾ ਤੰਗ ਪਰੇਸ਼ਾਨ ਹੋਵੇ ਅਸੀਂ ਫੋਟੋਆਂ ਖਿਚਾਈਏ, ਅਸੀਂ ਲੀਡਰ ਬਣੀਏ, ਮੁੜ ਕੇ ਉਹਨਾਂ ਦੇ ਹਿੱਤ ਵੇਚੀਏ। ਜੇ ਕਿਤੇ ਇਸ ਤਰੀਕੇ ਦਾ ਸੰਭਾਵੀ ਸੰਘਰਸ਼ ਇਸ ਤਰ੍ਹਾਂ ਦੇ ਲੀਡਰਾਂ ਦੇ ਹੱਥੇ ਚੜ ਗਿਆ ਤਾਂ ਨੁਕਸਾਨ ਹੋ ਜੂ ਜੀ। ਬਾਟ ਸਾਹਿਬ ਜੀ, ਅਗਲੀ ਗੱਲ ਆਪਾਂ ਕਰੀਏ ਨਾਲ ਜਿਹੜੀ ਹੈ ਬੜੀ ਅਹਿਮ ਹੈ, ਉਹ ਸਿਆਸੀ ਜੱਫੇ ਤੋਂ ਕਹਿੰਦੇ ਕਬੱਡੀ ਦੇ ਖਿਡਾਰੀ ਡਰੇ ਨੇ। ਸੁਖਨੈਰ ਜੀ, ਇਹ ਗੱਲ ਬਿਲਕੁਲ ਤੁਹਾਡੀ ਠੀਕ ਹੈ। ਅਸਲ ਚ ਸਿਆਸੀ ਤੌਰ ਤੇ ਬੱਲੇ ਬੱਲੇ ਕਰਾਉਣ ਦੇ ਲਈ ਪੰਜਾਬ ਦੇ ਲੀਡਰ ਕਈ ਐਲਾਨ ਕਰ ਜਾਂਦੇ ਆ ਜਿਹੜੇ ਮੁੜ ਕੇ ਉਹਨਾਂ ਨੂੰ ਵੀ ਕਈ ਵਾਰ ਮਹਿੰਗੇ ਪੈਂਦੇ ਆ ਤੇ ਕਈ ਵਾਰੀ ਪੰਜਾਬ ਦੇ ਲੋਕਾਂ ਨੂੰ ਮਹਿੰਗੇ ਪੈ ਜਾਂਦੇ ਆ। ਹੁਣ ਪਿਛਲੇ ਸਮੇਂ ਵਿੱਚ ਵਾਹਵਾ ਖੱਟਣ ਦੇ ਐਲਾਨ ਤਾਂ ਕਰ ਦਿੱਤੇ ਜਾਂਦੇ ਆ, ਪਰ ਜਦੋਂ ਅਮਲ ਕਰਨਾ ਹੁੰਦਾ ਤੇ ਸਿਆਸੀ ਘੁੰਮਣ ਘੇਰੀਆਂ ਦੇ ਵਿੱਚ ਸਭ ਕੁਝ ਫਸ ਕੇ ਰਹਿ ਜਾਂਦਾ। ਵਿਧਾਨ ਸਭਾ ਦੀਆਂ ਚੋਣਾਂ ਦੇ ਲਈ ਜ਼ਾਬਤਾ ਲੱਗਣ ਤੋਂ ਪਹਿਲਾਂ ਪੰਜਾਬ ਸਰਕਾਰ ਨੇ 6ਵਾਂ ਵਿਸ਼ਵ ਕਬੱਡੀ ਕੱਪ ਕਰਾਇਆ ਜੀ। ਕਬੱਡੀ ਕੱਪ ਕਰਾਤਾ, ਕਬੱਡੀ ਪ੍ਰੇਮੀਆਂ ਨੂੰ ਨਾਲ ਜੋੜਨ ਦੇ ਲਈ ਹੰਭਲਾ ਸੀ ਕਿ ਭਾਈ ਹੁਣ ਤਾਂ ਵੋਟਾਂ ਆਉਣ ਵਾਲੀਆਂ ਆ, ਬਹੁਤ ਸਾਰੇ ਲੋਕ ਮਾਂ ਖੇਡ ਕਬੱਡੀ ਨੂੰ ਪਿਆਰ ਕਰਦੇ ਆ, ਆਪਣੇ ਕੰਮ ਧੰਦਿਆਂ ਨੂੰ ਸਮੇਟ ਕੇ ਦੇਖਣ ਆਉਂਦੇ ਆ ਤੇ ਜੇ ਅਸੀਂ ਵਿਸ਼ਵ ਕਬੱਡੀ ਕੱਪ ਕਰਾਵਾਂਗੇ ਤਾਂ ਅਸੀਂ ਨਾਲ ਜੁੜਨਗੇ ਜੁੜਨਗੇ। ਪਰ ਹੈਰਾਨੀ ਦੀ ਗੱਲ ਹੈ ਕਿ ਉਸ ਵਿਸ਼ਵ ਕੱਪ ਨੂੰ ਹੋਇਆ 7 ਮਹੀਨੇ ਤੋਂ ਉੱਪਰ ਦਾ ਸਮਾਂ ਬੀਤ ਗਿਆ, ਪਰ ਅਜੇ ਤੱਕ ਇਸ ਵਿਸ਼ਵ ਕਬੱਡੀ ਕੱਪ ਦੇ ਜੇਤੂ ਜਿਹੜੇ ਖਿਡਾਰੀ ਨੇ ਉਹਨਾਂ ਨੂੰ ਕਿਸੇ ਵੀ ਤਰੀਕੇ ਦਾ ਕੋਈ ਇਨਾਮ ਸ਼ਨਾਮ ਜਿਹੜਾ ਦਿੱਤਾ ਹੀ ਨਹੀਂ ਗਿਆ। ਜਿਹੜੇ ਆਰਥਿਕ ਤੌਰ ਤੇ ਉਹਨਾਂ ਨੂੰ ਪੈਸੇ ਦੇਣ ਦਾ ਵਾਅਦਾ ਕੀਤਾ ਗਿਆ ਸੀ ਤੇ ਵੱਡੇ ਵੱਡੇ ਇਸ਼ਤਿਹਾਰ ਮਹੀਨਾ ਪਹਿਲਾਂ ਆਉਣ ਲੱਗ ਪਏ ਸੀ ਜੀ, ਕਰੋੜ ਰੁਪਏ ਦਾ ਨਾਮ, 2 ਕਰੋੜ ਰੁਪਏ ਦਾ ਨਾਮ, ਪੰਜਾਬ ਸਰਕਾਰ ਨੇ ਇੰਨਾ ਵੱਡਾ ਉਪਰਾਲਾ ਕੀਤਾ। ਹੁਣ ਤਕਰੀਬਨ 3.5 ਕਰੋੜ ਰੁਪਇਆ ਬਣਦਾ ਜਿਹੜਾ ਜੇਤੂ ਟੀਮਾਂ ਨੂੰ ਦੇਣਾ। ਇਹਦੇ ਵਿੱਚ ਭਾਰਤ ਦੀਆਂ ਟੀਮਾਂ ਵੀ ਨੇ, ਇੰਗਲੈਂਡ ਵੀ ਹੈ, ਅਮਰੀਕਾ ਵੀ ਹੈ। ਹੁਣ ਸਮਾਪਤੀ ਸਮਾਰੋਹ ਜਦੋਂ ਹੋਇਆ ਸੀ ਬਹੁਤ ਸਾਰੇ ਲੋਕਾਂ ਨੇ ਵੀਡੀਓ ਵੇਖਿਆ ਹੋਣਗੀਆਂ, ਲਾਈਵ ਵੇਖਿਆ ਹੋਏਗਾ, ਕੁਝ ਇੱਕ ਨੇ ਗਰਾਊਂਡ ਦੇ ਵਿੱਚ ਜਾ ਕੇ ਵੀ ਵੇਖਿਆ ਹੋਏਗਾ। ਉਸ ਵੇਲੇ ਸੁਖਨੈਰ ਜੀ ਕਈ ਲੀਡਰ ਛਾਤੀਆਂ ਚੌੜੀਆਂ ਕਰ ਕਰਕੇ ਖਿਡਾਰੀਆਂ ਨਾਲ ਹੱਥ ਮਲਾਈ ਜਾਂਦੇ ਸੀ ਤੇ ਜਦੋਂ ਫਿਰ ਉਹਨਾਂ ਨੂੰ ਕਿਹਾ ਜਾਂਦਾ ਸੀ ਵੀ 4 ਸ਼ਬਦ ਵੀ ਬੋਲੋ, ਸੰਬੋਧਨ ਵੀ ਕਰੋ, ਤੁਹਾਡੇ ਤੋਂ ਬਿਨਾਂ ਤਾਂ ਗੱਡਾ ਹੀ ਖੜ ਜਾਂਦਾ ਸਾਡਾ, ਨਹੀਂ ਸਰਦਾ। ਉਸ ਵੇਲੇ ਉਹ ਸੰਬੋਧਨ ਕਰਦੇ ਪਤਾ ਨੀ ਕਹਿੰਦੇ ਸੀ ਕਬੱਡੀ ਨੂੰ ਕਿੱਥੇ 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 ਪਹੁੰਚਾ ਦੇਣਾ ਸੀ, ਉਹ ਪਤਾ ਨੀ ਓਲੰਪਿਕ ਤੋਂ ਵੀ ਅੱਗੇ ਲੈ ਗਿਆ ਸੀ ਕਿਤੇ ਵੱਡਾ ਮੁਕਾਬਲਾ, ਸ਼ਾਇਦ ਇਹਨਾਂ ਨੂੰ ਕੋਈ ਹੋਰ ਲੱਗਦਾ ਹੋਵੇ। ਪਰ ਓਲੰਪਿਕ ਤੱਕ ਕਬੱਡੀ ਨੂੰ ਪਹੁੰਚਾਉਣ ਦਾ
वादा ते दावा करने वाले उन्हां लीडरां नूं खिडारियां नूं आर्थिक आराम देने का चेता इत लग्या। इहदे तों इलावा उस वेले एक लीडर ने भी कह दिता सी कि जिहड़े जेतू खिडारी होणगे असीं उन्हां नूं सरकारी नौकरियां देवांगे। उह भाई पहिलां पैसे तां दे लो, सरकारी नौकरियां तुसीं बाद विच देओगे। इहदे नाल नाल जिहड़े होटलां दे विच इहनां खिडारियां नूं प्रबंधकां नूं कोचां नूं ठहराया गया सी, रैफरियां नूं ठहराया गया सी, उह होटल मालक भी बिल्लां दीआं फोटोस्टेट कापियां फड़ के खेड विभाग के चक्कर मारते फिरते हैं कि भाई थोड़े दे दिओ, दाने लेने हैं, ड्रम च पाने हैं, बच्चों दी फीसां देनियां, बजुर्गों की बीमारी के खर्चा होगा। पर अजे तक लगता नहीं कि इस तरह के जिहड़े उह पैसे ढेले बड़ी जल्द मिलणगे। वैसे भी हुण सरकार बदल गई है, लगता नहीं कि नवीं सरकार ने कबड्डी का विश्व कप कराउणा। सो मौके के लिहाज नाल तो लगता है कि कबड्डी के इन्हां जेतू खिडारियों के करोड़ों रुपए के इनामों नूं सियासी तौर पर कैंची वज गई है। जी सुभाष साहब एक ब्रेक लैने जी, तो ब्रेक तो बाद स्रोतियां दे नाल जुड़ांगे। स्रोतियां नूं बेनती है जी कि तुसी अपने सवाल रेडी रखो, 15 मिंट दे विच असी गलबात जिहड़ी 15 मिंट सिर्फ गलबात व्हाट्सएप दे नाल करांगे तुहाडियां कालां दे जरिए। सुनदे रहो जी रेडियो चन प्रदेशी।